ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ 17ਵੀਂ ਅਤੇ ਜਿਹੜੀ 18ਵੀਂ ਪੌੜੀ ਹੈ ਉਹਦੇ ਵਿੱਚ ਬੜੇ ਕਮਾਲ ਦੇ ਅਤੇ ਗਹਿਰੇ ਬਚਨ ਜੋ ਹਨ ਉਹ ਕੀਤੇ ਹਨ। ਕਈ ਵਾਰੀ ਸਾਡੇ ਮਨ ਵਿੱਚ ਵੀ ਸਵਾਲ ਆਇਆ ਹੋਵੇਗਾ ਬਈ ਦੁਨੀਆ ਦੇ ਵਿੱਚ ਇਸ ਧਰਤੀ 'ਤੇ ਚੰਗੇ ਲੋਕਾਂ ਦੀ ਗਿਣਤੀ ਜ਼ਿਆਦਾ ਹੈ ਜਾਂ ਮਾੜੇ ਲੋਕਾਂ ਦੀ ਗਿਣਤੀ ਜ਼ਿਆਦਾ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਨੇ ਆਪਣੀਆਂ ਇਹਨਾਂ ਦੋਨੋਂ ਪੌੜੀਆਂ ਦੇ ਵਿੱਚ ਚੰਗੇ ਲੋਕਾਂ ਦੀ ਗਿਣਤੀ ਦਾ ਵੀ ਜ਼ਿਕਰ ਕੀਤਾ ਅਤੇ ਮਾੜੇ ਲੋਕਾਂ ਦੀ ਗਿਣਤੀ ਦਾ ਵੀ ਜ਼ਿਕਰ ਕੀਤਾ ਹੈ। ਇਸ ਤੋਂ ਬਾਅਦ ਜਿਹੜੀਆਂ ਹੋਰ ਅੱਗੇ ਪੌੜੀਆਂ ਨੇ, ਜੇ ਅਸੀਂ 19ਵੀਂ ਅਤੇ 20ਵੀਂ ਪੌੜੀ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬ੍ਰਹਿਮੰਡ ਦੇ ਬਾਰੇ ਬੜੇ ਡੂੰਘੇ ਬਚਨ ਕੀਤੇ ਹਨ ਔਰ ਅਸੀਂ ਆਪਣੇ ਮਨ ਨੂੰ, ਆਪਣੀ ਬੁੱਧ ਨੂੰ ਪਾਪਾਂ ਤੋਂ ਕਿਵੇਂ ਮੁਕਤ ਕਰ ਸਕਦੇ ਹਾਂ, ਆਪਣੇ ਅੰਦਰ ਨੂੰ ਨਾਮ ਦੇ ਰੰਗ ਨਾਲ ਕਿਵੇਂ ਰੰਗ ਸਕਦੇ ਹਾਂ ਔਰ ਜੀਵਨ ਦੇ ਵਿੱਚ ਕਿਵੇਂ ਸੁੱਖ ਲਿਆ ਸਕਦੇ ਹਾਂ, ਉਹਦੇ ਬਾਰੇ ਵੀ ਗੁਰੂ ਨਾਨਕ ਦੇਵ ਸਾਹਿਬ ਜੀ ਬਖਸ਼ਿਸ਼ ਕਰਦੇ ਹਨ। ਸੋ ਇਹਨਾਂ ਪੌੜੀਆਂ ਦੀ ਵਿਚਾਰ ਨਾਲ, ਇਸ ਕਥਾ ਨਾਲ ਐਂਡ ਤੱਕ ਜੁੜੇ ਰਹੋ। 17ਵੀਂ, 18ਵੀਂ, 19ਵੀਂ ਅਤੇ 20ਵੀਂ ਪੌੜੀ, ਇਹਨਾਂ 4 ਪੌੜੀਆਂ ਦੀ ਵਿਆਖਿਆ ਅਸੀਂ ਅੱਜ ਸਰਵਣ ਕਰਾਂਗੇ। ਬਹੁਤ ਕੁਝ ਤੁਹਾਨੂੰ ਨਵਾਂ ਸੁਣਨ ਵਾਸਤੇ ਮਿਲੇਗਾ, ਸਮਝਣ ਵਾਸਤੇ ਮਿਲੇਗਾ ਔਰ ਅੰਤ ਤੱਕ ਇਸ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ ਜੀ। ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੀ 17ਵੀਂ ਪੌੜੀ ਜੋ ਜਪਜੀ ਸਾਹਿਬ ਦੀ ਇਹ ਮਹਾਨ ਬਾਣੀ ਹੈ ਉਹਦੇ ਵਿੱਚ ਬਖਸ਼ਿਸ਼ ਕਰ ਰਹੇ ਹਨ। ਅਸੰਖ ਜਪ ਅਸੰਖ ਭਾਓ, ਅਸੰਖ ਪੂਜਾ ਅਸੰਖ ਤਪ ਤਾਓ। ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਓ। ਤੁਸੀਂ ਵੀ ਰੋਜ਼ ਜਪਜੀ ਸਾਹਿਬ ਦਾ ਪਾਠ ਸੁਣਦੇ ਹੋਵੋਗੇ ਜਾਂ ਪਾਠ ਅੰਮ੍ਰਿਤ ਵੇਲੇ ਕਰਦੇ ਹੋਵੋਗੇ ਅਤੇ ਕਦੇ ਮਨ ਵਿੱਚ ਇਹ ਸਵਾਲ ਜ਼ਰੂਰ ਆਇਆ ਹੋਣਾ ਬਈ ਇਹ ਜਿਹੜਾ ਅਸੰਖ ਸ਼ਬਦ ਆਇਆ ਅਤੇ ਇਹ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕਿਉਂ ਉਚਾਰਨ ਕੀਤਾ? ਕਿਉਂਕਿ ਇਹ ਸ਼ਬਦ ਅਸੰਖ 17ਵੀਂ ਪੌੜੀ 'ਚ ਵੀ ਬਾਰ-ਬਾਰ ਆਇਆ, 18ਵੀਂ ਪੌੜੀ 'ਚ ਵੀ ਆਇਆ, ਫਿਰ ਅੱਗੇ 19ਵੀਂ ਪੌੜੀ ਵਿੱਚ ਵੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਇਸ ਸ਼ਬਦ ਦਾ ਉਚਾਰਨ ਜੋ ਹੈ ਉਹ ਕੀਤਾ ਹੈ। ਅਸੰਖ ਦਾ ਭਾਵ ਹੈ ਜੋ ਸੰਖਿਆ ਤੋਂ ਰਹਿਤ ਹੈ। ਵਿਦਵਾਨ ਕਹਿੰਦੇ ਨੇ ਜਿਹੜਾ ਸੰਖ ਸ਼ਬਦ ਹੈ ਨਾ ਉਹ ਸੰਸਕ੍ਰਿਤ ਦਾ ਸ਼ਬਦ ਹੈ ਜਿਹਦਾ ਭਾਵ ਹੁੰਦਾ ਸੰਖਿਆ, ਗਿਣਤੀ। ਅਸੀਂ ਕਿਸੇ ਵੀ ਚੀਜ਼ ਦੀ ਗਿਣਤੀ ਕਰਦੇ ਹਾਂ। ਧਰਤੀ ਦੇ ਉੱਤੇ ਹਰ ਇੱਕ ਚੀਜ਼ ਦੀ ਗਿਣਤੀ ਕੀਤੀ ਜਾਂਦੀ ਹੈ। ਮਨੁੱਖ ਕਿੰਨੇ ਨੇ, ਪਸ਼ੂ ਕਿੰਨੇ ਨੇ, ਪੰਛੀ ਕਿੰਨੇ ਨੇ, ਜਾਂ ਸਾਡੇ ਘਰ ਵਿੱਚ ਪਦਾਰਥ ਹੁੰਦੇ ਨੇ ਉਹਦੀ ਗਿਣਤੀ ਕਰਦੇ ਹਾਂ, ਜਾਂ ਫਿਰ ਪੈਸੇ ਦਾ ਲੈਣ ਦੇਣ ਕਰਦੇ ਹਾਂ, ਉੱਥੇ ਵੀ ਅਨੇਕਾਂ ਤਰ੍ਹਾਂ ਦੀ ਗਿਣਤੀ ਅਸੀਂ ਹਰ ਰੋਜ਼ ਕਰਦੇ ਹਾਂ। ਕੋਈ ਵਸਤੂ ਖਰੀਦਦੇ ਹਾਂ, ਵੇਚਦੇ ਹਾਂ, ਉੱਥੇ ਵੀ ਗਿਣਤੀ ਕਰਦੇ ਹਾਂ। ਸਤਿਗੁਰੂ ਜੀ ਨੇ ਸੰਖ ਦੇ ਅੱਗੇ ਐੜਾ ਲਾ ਦਿੱਤਾ ਬਈ ਜੋ ਸੰਖਿਆ ਤੋਂ ਰਹਿਤ ਹੈ, ਜੋ ਗਿਣਤੀ ਤੋਂ ਰਹਿਤ ਹੈ, ਜਿੱਥੇ ਗਿਣਤੀ ਹੋ ਹੀ ਨਹੀਂ ਸਕਦੀ। ਜਪਜੀ ਸਾਹਿਬ ਦਾ ਪਾਠ ਤੁਸੀਂ ਵੀ ਰੋਜ਼ ਕਰਦੇ ਹੋਵੋਗੇ, ਸੁਣਦੇ ਹੋਵੋਗੇ, ਪਰ ਕਦੇ ਇਹ ਚੀਜ਼ ਸੋਚੀ ਨਹੀਂ ਹੋਣੀ। ਬਹੁਤ ਘੱਟ ਗੁਰਮੁਖ ਪਿਆਰਿਆਂ ਨੇ ਕਦੇ ਇਸ ਚੀਜ਼ ਬਾਰੇ ਸੋਚਿਆ ਹੋਣਾ ਹੈ ਵੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਨਾ ਜਿਹੜੀਆਂ ਇਹ 2 ਪੌੜੀਆਂ ਨੇ ਨਾ 17ਵੀਂ ਅਤੇ 18ਵੀਂ, ਇਹਨਾਂ 'ਚ ਵੇਖੋ ਕਿਵੇਂ ਕਮਾਲ ਦੇ ਬਚਨ ਕੀਤੇ ਨੇ। ਜੇ ਤੁਸੀਂ 17ਵੀਂ ਪੌੜੀ ਨੂੰ ਬੜੇ ਪਿਆਰ ਨਾਲ ਪੜ੍ਹੋਗੇ, ਸਮਝੋਗੇ, ਇਹਦੇ 'ਚ ਸਤਿਗੁਰੂ ਨੇ ਚੰਗੇ ਚੰਗੇ ਲੋਕਾਂ ਦਾ ਜ਼ਿਕਰ ਕੀਤਾ। ਮਤਲਬ ਜਿਹੜਾ ਪੋਜ਼ੀਟਿਵ ਪੱਖ ਹੈ ਧਰਤੀ 'ਤੇ, ਜਿਹੜੇ ਚੰਗੇ ਲੋਕ ਨੇ ਉਹਦਾ ਵਰਣਨ ਕੀਤਾ। ਚੰਗੇ ਗੁਣ ਜਿਨ੍ਹਾਂ ਦੇ ਅੰਦਰ ਹੁੰਦੇ ਨੇ ਉਹਨਾਂ ਦਾ ਜ਼ਿਕਰ ਕੀਤਾ। ਜਦੋਂ ਤੁਸੀਂ ਨਾਲ ਲੱਗਦੀ ਇਹਦੀ ਅਗਲੀ ਪੌੜੀ ਪੜ੍ਹੋਗੇ 18ਵੀਂ, ਔਰ ਕਦੇ ਇਹਨਾਂ ਪੌੜੀਆਂ ਨੂੰ ਧਿਆਨ ਨਾਲ ਪੜ੍ਹਿਓ। ਜਦੋਂ ਕੱਲ੍ਹ ਤੋਂ ਤੁਸੀਂ ਜਪਜੀ ਸਾਹਿਬ ਦਾ ਪਾਠ ਕਰੋਗੇ ਨਾ ਜਾਂ ਸੁਣੋਗੇ ਅਤੇ ਇਹਨਾਂ ਪੌੜੀਆਂ 'ਤੇ ਖਾਸ ਕਰਕੇ ਧਿਆਨ ਦਿਓ, ਇਹਨਾਂ ਦੇ ਅਰਥਾਂ ਵੱਲ, 17ਵੀਂ ਪੌੜੀ ਵੱਲ ਅਤੇ 18ਵੀਂ ਪੌੜੀ ਵੱਲ। 17ਵੀਂ 'ਚ ਸਾਰੇ ਚੰਗੇ ਚੰਗੇ ਲੋਕਾਂ ਦਾ, ਗੁਣਾਂ ਦਾ ਜ਼ਿਕਰ ਹੈ। ਜਿਹੜੀ 18ਵੀਂ ਪੌੜੀ ਹੈ ਉਹਦੇ 'ਚ ਜਿੰਨੇ ਵੀ ਮਾੜੇ ਤੋਂ ਮਾੜੇ ਗੁਣ ਹੋ ਸਕਦੇ ਨੇ, ਉਹ ਨਿੰਦਿਆ ਹੋਵੇ, ਚੁਗਲੀ ਹੋਵੇ, ਠੱਗੀ ਹੋਵੇ, ਬੇਈਮਾਨੀ ਹੋਵੇ, ਝੂਠ ਹੋਵੇ, ਪਾਪ ਹੋਵੇ, ਸਾਰੇ ਮਾੜੇ ਔਗਣਾਂ ਦਾ ਜ਼ਿਕਰ ਮਹਾਰਾਜ ਨੇ 18ਵੀਂ ਪੌੜੀ ਦੇ ਵਿੱਚ ਜਿਹੜਾ ਜ਼ਿਕਰ ਹੈ ਉਹ ਕੀਤਾ। ਪਹਿਲਾਂ 17ਵੀਂ 'ਚ ਚੰਗੇ ਲੋਕਾਂ ਦਾ ਜ਼ਿਕਰ, 18ਵੀਂ 'ਚ ਮਾੜੇ ਤੋਂ ਮਾੜੇ ਲੋਕ ਜਾਂ ਮਾੜੇ ਤੋਂ ਮਾੜੇ ਜਿਹੜੇ ਔਗਣ ਨੇ ਉਹਨਾਂ ਦਾ ਜ਼ਿਕਰ ਕੀਤਾ।
ਵੈਸੇ ਵੀ ਜੇ ਅਸੀਂ ਧਰਤੀ 'ਤੇ ਧਿਆਨ ਮਾਰੀਏ ਤੇ ਦੋਵੇਂ ਚੀਜ਼ਾਂ ਜਿਹੜੀਆਂ ਨੇ ਉਹ ਬਰਾਬਰ ਹੀ ਚੱਲਦੀਆਂ ਨੇ। ਕਈ ਵਾਰੀ ਅੱਜ ਅਸੀਂ ਕਹਿ ਦਿੰਦੇ ਹਾਂ ਬਈ ਧਰਤੀ ਦੇ ਉੱਤੇ ਬਹੁਤ ਜ਼ਿਆਦਾ ਲੋਕ ਪਾਪੀ ਹੋ ਗਏ ਨੇ, ਬੇਈਮਾਨ ਹੋ ਗਏ ਨੇ, ਝੂਠੇ ਹੋ ਗਏ ਨੇ। ਮਤਲਬ ਪਹਿਲਾਂ ਜਿਹੜਾ ਉਹ ਸਮਾਂ ਜ਼ਿਆਦਾ ਚੰਗਾ ਹੁੰਦਾ ਸੀ, ਅੱਜ ਤੋਂ 1 ਸਦੀ 2 ਸਦੀ ਪਹਿਲਾਂ ਬੜਾ ਫਰਕ ਹੁੰਦਾ ਸੀ, ਅੱਜ ਬਹੁਤ ਫਰਕ ਪੈ ਗਿਆ। ਨਹੀਂ ਪਿਆਰਿਓ, ਜੇ ਗੁਰੂ ਸਾਹਿਬ ਦੇ ਸਮੇਂ ਵੀ ਸਾਰੇ ਹੀ ਚੰਗੇ ਲੋਕ ਹੁੰਦੇ ਤੇ ਗੁਰੂ ਨਾਨਕ ਦੇਵ ਸਾਹਿਬ ਫਿਰ ਜਪਜੀ ਸਾਹਿਬ ਦੀ 18ਵੀਂ ਪੌੜੀ 'ਚ ਜ਼ਿਕਰ ਕਿਉਂ ਕਰਦੇ ਵੀ ਅਸੰਖ ਮੂਰਖ ਅੰਧ ਘੋਰ, ਸੰਖ ਚੋਰ ਹਰਾਮ ਖੋਰ। ਜਿੰਨੇ ਵੀ ਮਾੜੇ ਤੋਂ ਮਾੜੇ ਔਗਣ ਨੇ, ਮਾੜੇ ਤੋਂ ਮਾੜੇ ਜਿਹੜੇ ਲੋਕ ਹੁੰਦੇ ਨੇ, ਉਹਨਾਂ ਦਾ ਜ਼ਿਕਰ ਮਹਾਰਾਜ ਕਿਉਂ ਕਰਦੇ? ਇਹਦਾ ਮਤਲਬ ਉਸ ਟਾਈਮ ਵੀ ਇਸ ਤਰ੍ਹਾਂ ਦੇ ਲੋਕ ਸੀ। ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਵੀ ਲੋਕ ਸੀ। ਸੁਕਰਾਤ ਨੂੰ ਵੀ ਤੇ ਕੁਝ ਲੋਕਾਂ ਨੇ ਜ਼ਹਿਰ ਦਾ ਪਿਆਲਾ ਦਿੱਤਾ ਹੀ ਨਾ, ਅੱਜ ਤੋਂ 2500 ਸਾਲ ਪਹਿਲਾਂ। ਮਤਲਬ ਉਦੋਂ ਵੀ ਮਾੜੇ ਲੋਕ ਸੀ। ਅਸੀਂ ਹਜ਼ਾਰਾਂ ਸਾਲ ਪਿੱਛੇ ਦਾ ਇਤਿਹਾਸ ਪੜ੍ਹ ਕੇ ਵੇਖ ਲਈਏ ਜਾਂ ਪੁਰਾਣੇ ਗ੍ਰੰਥ ਪੜ੍ਹੀਏ ਤੇ ਉਹਨਾਂ 'ਚ ਵੀ ਜ਼ਿਕਰ ਮਿਲਦਾ ਹੈ ਚੋਰੀਆਂ ਦਾ, ਠੱਗੀਆਂ ਦਾ, ਬੇਈਮਾਨੀਆਂ ਦਾ, ਝੂਠ ਦਾ। ਠੀਕ ਹੈ, ਅੱਜ ਤਰੀਕੇ ਬਦਲ ਗਏ ਨੇ, ਅੱਜ ਰੂਪ ਬਦਲ ਗਿਆ ਹੈ ਚੋਰੀ ਕਰਨ ਦਾ, ਝੂਠ ਬੋਲਣ ਦਾ, ਇਹਨਾਂ ਸਾਰੀਆਂ ਚੀਜ਼ਾਂ ਦਾ, ਪਰ ਇਹ ਹਮੇਸ਼ਾ ਤੋਂ ਹੀ ਨਾਲ ਚੱਲਦੀਆਂ ਆਈਆਂ ਨੇ। ਕਿਉਂਕਿ ਜਿਵੇਂ ਇੱਕ ਸਿੱਕੇ ਦੇ 2 ਪਹਿਲੂ ਹੁੰਦੇ ਨੇ ਨਾ, ਜਿਵੇਂ ਪ੍ਰਮਾਤਮਾ ਨੇ ਧਰਤੀ ਬਣਾਈ, ਹੁਣ ਅਸੀਂ ਧਰਤੀ 'ਤੇ ਵੇਖਦੇ ਹਾਂ ਜਿੱਥੇ ਦਿਨ ਹੈ ਉੱਥੇ ਰਾਤ ਵੀ ਹੈ। ਰਾਤ ਜਿਹੜੀ ਉਹ ਦਿਨ ਦੀ ਵਿਰੋਧੀ ਹੋ ਗਈ। ਜਿੱਥੇ ਪ੍ਰਕਾਸ਼ ਹੈ ਉੱਥੇ ਹਨੇਰਾ ਹੈ। ਜਿੱਥੇ ਫੁੱਲ ਹੈ ਉੱਥੇ ਨਾਲ ਕੰਡਾ ਵੀ ਹੈ। ਜਿੱਥੇ ਸੁੱਖ ਹੈ ਉੱਥੇ ਦੁੱਖ ਵੀ ਹੈ। ਜਿੱਥੇ ਨਿੰਦਿਆ ਹੈ ਉੱਥੇ ਉਸਤਤ ਵੀ ਹੈ। ਇੱਕ ਪਾਸੇ ਪੁੰਨਿਆਂ ਦੀ ਰਾਤ ਹੈ, ਪੂਰਨਮਾਸ਼ੀ ਦੀ, ਚਾਨਣੀ ਨਾਲ ਭਰੀ ਹੋਈ ਰਾਤ। ਇੱਕ ਪਾਸੇ ਮੱਸਿਆ ਦੀ ਕਾਲੀ ਬੋਲੀ ਰਾਤ ਹੈ। ਇੱਕ ਪਾਸੇ ਧਰਤੀ ਦੇ ਉੱਤੇ ਮਿੱਠੇ ਤੋਂ ਮਿੱਠੇ ਫਲ ਨੇ, ਦੂਜੇ ਪਾਸੇ ਕੌੜੀਆਂ ਤੋਂ ਕੌੜੀਆਂ ਚੀਜ਼ਾਂ ਵੀ ਪਰਮਾਤਮਾ ਨੇ ਧਰਤੀ ਦੇ ਉੱਤੇ ਪੈਦਾ ਕੀਤੀਆਂ ਨੇ। ਇਸ ਕਰਕੇ 2 ਜਿਹੜੀਆਂ ਚੀਜ਼ਾਂ ਨੇ ਉਹ ਹਮੇਸ਼ਾ ਇੱਕ ਦੂਜੇ ਦੇ ਬਰਾਬਰ ਚੱਲਦੀਆਂ ਨੇ। ਇਸੇ ਤਰ੍ਹਾਂ ਨੇਕੀ ਤੇ ਬਦੀ ਜਿਹੜੀ ਹੈ, ਸੱਚ ਤੇ ਝੂਠ, ਉਹ ਹਮੇਸ਼ਾ ਹੀ ਚੱਲਦਾ ਆਇਆ। ਇਹ ਸਿੱਕੇ ਦੇ 2 ਪਹਿਲੂ ਨੇ, ਇਹਨਾਂ ਨੂੰ ਅਲੱਗ ਨਹੀਂ ਕੀਤਾ ਜਾ ਸਕਦਾ। ਸਾਡੇ ਮਨ 'ਚ ਵੀ ਕਈ ਵਾਰੀ ਸਵਾਲ ਪੈਦਾ ਹੁੰਦਾ ਵੀ ਧਰਤੀ 'ਤੇ ਚੰਗੇ ਲੋਕ ਜ਼ਿਆਦਾ ਨੇ ਜਾਂ ਮਾੜੇ ਲੋਕ ਜ਼ਿਆਦਾ ਨੇ। ਮੰਨ ਲਓ ਕਿਸੇ ਬੰਦੇ ਨਾਲ ਧੋਖਾ ਹੋ ਜਾਂਦਾ ਹੈ, ਕਿਸੇ ਨਾਲ ਕੋਈ ਧੱਕਾ ਹੋ ਜਾਂਦਾ ਹੈ, ਕਿਸੇ ਨਾਲ ਕੋਈ ਠੱਗੀ ਮਾਰ ਜਾਂਦਾ ਹੈ, ਤੇ ਉਹ ਬੰਦਾ ਨਾ ਕਈ ਵਾਰੀ ਇਹ ਸੋਚਣ ਲੱਗ ਪੈਂਦਾ ਵੀ ਸਾਰੀ ਦੁਨੀਆ ਹੀ ਸ਼ਾਇਦ ਇਸੇ ਤਰ੍ਹਾਂ ਦੀ ਹੈ। ਉਹ ਫਿਰ ਕਿਸੇ 'ਤੇ ਵਿਸ਼ਵਾਸ ਨਹੀਂ ਕਰ ਪਾਉਂਦਾ। ਉਹਨੂੰ ਇਹ ਲੱਗਣ ਲੱਗ ਪੈਂਦਾ ਵੀ ਸਾਰੇ ਲੋਕ ਹੀ ਬੁਰੇ ਨੇ, ਸਾਰੀ ਦੁਨੀਆ ਹੀ ਧੋਖੇਬਾਜ਼ ਹੈ, ਸਾਰੇ ਲੋਕ ਹੀ ਮਾੜੇ ਨੇ। ਕਿਉਂਕਿ ਉਹਦੇ ਨਾਲ ਧੋਖਾ ਹੋਇਆ ਹੁੰਦਾ, ਉਹਦੇ ਨਾਲ ਕਿਸੇ ਨੇ ਝੂਠ ਬੋਲਿਆ ਹੁੰਦਾ, ਇਸ ਕਰਕੇ ਉਹਨੂੰ ਸਾਰਿਆਂ 'ਤੇ ਸ਼ੱਕ ਹੋਣ ਲੱਗ ਪੈਂਦਾ। ਤੇ ਜਿਹਦੇ ਨਾਲ ਕੋਈ ਚੰਗਾ ਵਿਵਹਾਰ ਹੁੰਦਾ ਉਹਨੂੰ ਸਾਰੇ ਹੀ ਚੰਗੇ ਚੰਗੇ ਲੱਗਣ ਲੱਗ ਪੈਂਦੇ ਨੇ। ਪਰ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਆਪਣੀਆਂ ਇਹਨਾਂ ਦੋਨਾਂ ਪੌੜੀਆਂ ਦੇ ਵਿੱਚ 17 ਨੰਬਰ ਪੌੜੀ, 18 ਨੰਬਰ ਪੌੜੀ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਇਸ ਧਰਤੀ ਦੇ ਉੱਤੇ ਬੇਅੰਤ ਹੀ ਲੋਕ ਚੰਗੇ ਵੀ ਨੇ, ਜਪੀ ਵੀ ਨੇ, ਤਪੀ ਵੀ ਨੇ, ਭਗਤੀ ਕਰਨ ਵਾਲੇ ਵੀ ਨੇ, ਦਾਨੀ ਵੀ ਨੇ, ਦਿਆਲੂ ਵੀ ਨੇ, ਇਮਾਨਦਾਰ ਵੀ ਨੇ। ਤੇ ਦੂਜੇ ਪਾਸੇ ਜਿਹੜਾ ਸਿੱਕੇ ਦਾ ਦੂਜਾ ਪਹਿਲੂ ਹੈ, ਜੇ ਨੈਗੇਟਿਵ ਪਾਸਾ ਵੇਖਣਾ ਹੋਵੇ ਇਸ ਧਰਤੀ 'ਤੇ ਮਾੜੇ ਲੋਕਾਂ ਦਾ, ਤੇ ਉਹਦਾ ਜ਼ਿਕਰ ਗੁਰੂ ਨਾਨਕ ਦੇਵ ਸਾਹਿਬ ਨੇ 18ਵੀਂ ਪੌੜੀ ਦੇ ਵਿੱਚ ਕੀਤਾ ਹੈ ਕਿ ਇਸ ਧਰਤੀ ਦੇ ਉੱਤੇ ਮਾੜੇ ਤੋਂ ਮਾੜੇ ਲੋਕ ਵੀ ਨੇ, ਉਹਨਾਂ ਦੀ ਵੀ ਗਿਣਤੀ ਨਹੀਂ ਹੋ ਸਕਦੀ। ਅਸੰਖ ਜਪ ਅਸੰਖ ਭਾਉ। ਅਸੰਖ ਦਾ ਭਾਵ ਹੈ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ। ਸਤਿਗੁਰੂ ਜੀ ਫਰਮਾਉਂਦੇ ਨੇ ਵੀ ਇਸ ਤਰ੍ਹਾਂ ਦੇ ਪ੍ਰਮਾਤਮਾ ਦੇ ਨਾਮ ਜਪਣ ਵਾਲੇ ਜਪੀ ਇੰਨੇ ਜ਼ਿਆਦਾ ਨੇ ਧਰਤੀ ਦੇ ਉੱਤੇ, ਜਿਨ੍ਹਾਂ ਨੂੰ ਅਸੀਂ ਗਿਣ ਨਹੀਂ ਸਕਦੇ, ਜਿਨ੍ਹਾਂ ਦੀ ਅਸੀਂ ਗਿਣਤੀ ਵੀ ਨਹੀਂ ਕਰ ਸਕਦੇ। ਫਿਰ ਅੱਜ ਤੱਕ ਕਿੰਨੇ ਹੀ ਆਏ ਨੇ ਪ੍ਰਮਾਤਮਾ ਦੀ ਬੰਦਗੀ ਕਰਨ ਵਾਲੇ ਜਿਹੜੇ ਧਰਤੀ ਤੋਂ ਜਾ ਚੁੱਕੇ ਨੇ, ਔਰ ਅੱਜ ਵੀ ਨੇ। ਕਿੰਨੇ ਹੀ ਤਰ੍ਹਾਂ ਦੇ ਜਿਹੜੇ ਪ੍ਰਮਾਤਮਾ ਦਾ ਨਾਮ ਜਪਣ ਵਾਲੇ ਲੋਕ ਨੇ, ਉਹ ਅਲੱਗ-ਅਲੱਗ ਧਰਮਾਂ ਦੇ ਹੋ ਸਕਦੇ ਨੇ। ਸਤਿਗੁਰੂ ਜੀ ਫਰਮਾਉਂਦੇ ਨੇ ਉਹ ਸੰਖ ਨੇ, ਅਸੰਖ ਜਪ ਅਸੰਖ ਭਾਉ। ਅਸੰਖ ਤਰ੍ਹਾਂ ਦੇ ਜਪ ਵੀ ਨੇ ਉਹਦੇ। ਕੋਈ ਕਿਸ ਤਰੀਕੇ ਨਾਲ ਜਪਦਾ ਹੈ, ਕੋਈ ਕਿਸ ਤਰੀਕੇ ਨਾਲ ਜਪਦਾ ਹੈ, ਸਭ ਦੇ ਆਪੋ ਆਪਣੇ ਤਰੀਕੇ ਨੇ। ਅਸੰਖ ਤਰ੍ਹਾਂ ਦੇ ਪ੍ਰੇਮ ਨੇ ਉਹਨੂੰ ਕਰਨ ਵਾਲੇ, ਔਰ ਸੰਖ ਤਰ੍ਹਾਂ ਦੇ ਹੀ ਪ੍ਰੇਮੀ ਨੇ। ਨੇਕਾਂ ਤਰ੍ਹਾਂ ਦੇ ਤਰੀਕੇ ਨੇ ਉਹਨੂੰ ਪਿਆਰ ਕਰਨ ਦੇ, ਔਰ ਨੇਕਾਂ ਤਰ੍ਹਾਂ ਦੇ ਹੀ ਲੋਕ ਨੇ ਉਹਨੂੰ ਪਿਆਰ ਕਰਨ ਵਾਲੇ,
ਜਿਨ੍ਹਾਂ ਨੂੰ ਅਸੀਂ ਗਿਣਤੀਆਂ 'ਚ ਨਹੀਂ ਲਿਆ ਸਕਦੇ। ਵੈਸੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਪਜੀ ਸਾਹਿਬ ਦੀ ਬਾਣੀ ਵਿੱਚ ਜਿੱਥੇ ਇਹ ਵੀ ਬਖਸ਼ਿਸ਼ ਕੀਤੀ ਹੈ ਨਾ, ਪਤਾਲਾਂ ਪਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ ਵੇਦ ਕਹਿਣ ਇੱਕ ਬਾਤ। ਬਈ ਲੱਖਾਂ ਕਰੋੜਾਂ ਧਰਤੀਆਂ ਨੇ, ਬ੍ਰਹਿਮੰਡ ਵਿੱਚ ਕਿੰਨੇ ਕੁ ਤਾਰੇ ਨੇ, ਸੂਰਜ ਨੇ, ਉਹਨਾਂ ਦਾ ਕੋਈ ਅੰਤ ਨਹੀਂ। ਅੱਗੇ ਅਸੀਂ ਚੱਲ ਕੇ ਵਿਚਾਰਾਂਗੇ 19ਵੀਂ ਪੌੜੀ 'ਚ। ਅਸੰਖ ਨਾਮ ਅਸੰਖ ਥਾਮ, ਅਗੰਮ ਅਗੰਮ ਅਸੰਖ ਲੋ, ਅਸੰਖ ਹੀ ਲੋਕ ਨੇ। ਲੋਕ ਦਾ ਭਾਵ ਵੀ ਕਿੰਨੀਆਂ ਕੁ ਧਰਤੀਆਂ ਨੇ, ਕਿੰਨੇ ਕੁ ਸੂਰਜ ਨੇ, ਕਿੰਨੇ ਕੁ ਚੰਦਰਮਾ ਨੇ, ਔਰ ਇਸ ਤਰ੍ਹਾਂ ਦੀਆਂ ਬੇਅੰਤ ਥਾਵਾਂ ਨੇ ਜਿੱਥੇ ਬੰਦੇ ਦੀ ਅੱਜ ਤੱਕ ਪਹੁੰਚ ਨਹੀਂ ਹੋ ਸਕੀ ਧਰਤੀ 'ਤੇ। ਸੋ ਜਿੱਥੇ ਮਹਾਰਾਜ ਨੇ ਬ੍ਰਹਿਮੰਡ ਦੇ ਅਨੇਕਾਂ ਚੀਜ਼ਾਂ ਦਾ ਜ਼ਿਕਰ ਕੀਤਾ ਵੀ ਉਹ ਸੰਖ ਨੇ, ਉੱਥੇ ਮਨੁੱਖਾਂ ਦੀ ਜੇ ਗੱਲ ਆਈ ਉਹ ਵੀ ਅਸੰਖ ਤਰ੍ਹਾਂ ਦੇ ਨੇ। ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ। ਅਸੰਖ ਹੀ ਨੇ ਪੂਜਾ ਕਰਨ ਵਾਲੇ ਜੋ ਆਪਣੇ ਹੀ ਤਰੀਕੇ ਨਾਲ ਪ੍ਰਮਾਤਮਾ ਦੀ ਪੂਜਾ ਕਰਦੇ ਨੇ। ਅਸੰਖ ਉਹ ਨੇ ਜਿਹੜੇ ਤਪ ਸਾਧਦੇ ਨੇ, ਤਪ ਕਰਦੇ ਨੇ। ਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹਿ ਉਦਾਸ। ਅਸੰਖ ਲੋਕ ਉਹ ਨੇ ਜਿਹੜੇ ਗਿਣਤੀ ਤੋਂ ਰਹਿਤ ਨੇ, ਜਿਨ੍ਹਾਂ ਨੂੰ ਗਿਣਤੀਆਂ ਮਿੰਤੀਆਂ 'ਚ ਨਹੀਂ ਲਿਆਂਦਾ ਜਾ ਸਕਦਾ, ਜਿਹੜੇ ਨੇਕਾਂ ਗ੍ਰੰਥਾਂ ਦੇ ਮੁੱਖ 'ਚੋਂ ਪਾਠ ਕਰਦੇ ਨੇ। ਵੇਦਾਂ ਦਾ ਪਾਠ, ਹੋਰ ਧਾਰਮਿਕ ਜਿਹੜੇ ਅਲੱਗ-ਅਲੱਗ ਧਰਮਾਂ ਦੇ ਗ੍ਰੰਥ ਨੇ ਉਹਨਾਂ ਦਾ ਪਾਠ। ਸੰਖ ਗ੍ਰੰਥ ਮੁੱਖ ਵੇਦ ਪਾਠ। ਗ੍ਰੰਥ ਵੀ ਅਨੇਕਾਂ ਨੇ, ਫਿਰ ਉਹਨਾਂ ਨੂੰ ਪੜ੍ਹਨ ਵਾਲੇ ਵੀ, ਉਹਨਾਂ ਦਾ ਪਾਠ ਕਰਨ ਵਾਲੇ ਵੀ ਅਨੇਕਾਂ ਨੇ। ਅਸੰਖ ਜੋਗ ਮਨ ਰਹਿ ਉਦਾਸ। ਅਸੰਖ ਉਹ ਨੇ ਜਿਹੜੇ ਜੋਗੀ ਬਣ ਗਏ, ਜਿਨ੍ਹਾਂ ਨੇ ਜੋਗ ਧਾਰਨ ਕਰ ਲਿਆ। ਪਾਤਸ਼ਾਹ ਫਰਮਾਉਂਦੇ ਨੇ ਜਿਹੜੇ ਉਦਾਸ ਹੋ ਗਏ ਦੁਨੀਆ ਦੇ ਵੱਲੋਂ, ਉਪਰਾਮ ਹੋ ਗਏ, ਉਹ ਵੀ ਅਸੰਖ ਹਨ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਅਸੰਖ ਉਹ ਨੇ ਜਿਹੜੇ ਪਰਮਾਤਮਾ ਦੀ ਭਗਤੀ ਦੇ ਵਿੱਚ ਹੀ ਡੁੱਬੇ ਰਹਿੰਦੇ ਨੇ। ਇੱਕ ਸਵਾਲ ਇੱਥੇ ਨਾ ਪੈਦਾ ਹੋਏਗਾ, ਤੁਹਾਡੇ ਮਨ ਵਿੱਚ ਵੀ ਇਹ ਸਵਾਲ ਆ ਸਕਦਾ ਹੈ, ਬਈ ਧਰਤੀ ਦੇ ਉੱਤੇ 800 ਕਰੋੜ ਦੇ ਲਗਭਗ ਮਨੁੱਖਾਂ ਦੀ ਆਬਾਦੀ ਹੈ, ਤੇ ਸਤਿਗੁਰੂ ਜੀ ਕਹਿੰਦੇ ਨੇ ਵੀ ਅਸੰਖ। ਨਾਲੇ ਗੁਰੂ ਸਾਹਿਬ ਦੇ ਸਮੇਂ ਤੇ ਆਬਾਦੀ ਬਹੁਤ ਘੱਟ ਸੀਗੀ ਧਰਤੀ ਤੇ। ਅੱਜ ਤੇ ਗੁਰੂ ਸਾਹਿਬ ਜੀ ਦੇ ਸਮੇਂ ਦਾ ਆਪਾਂ ਹਿਸਾਬ ਕਿਤਾਬ ਲਾਈਏ ਤੇ ਕਈ ਗੁਣਾ ਜ਼ਿਆਦਾ ਆਬਾਦੀ ਹੋ ਚੁੱਕੀ ਹੈ। ਗੁਰੂ ਸਾਹਿਬ ਦੇ ਸਮੇਂ ਬਹੁਤ ਘੱਟ ਸੀ। ਕੀ ਫਿਰ ਗਿਣੇ ਨਹੀਂ ਜਾ ਸਕਦੇ ਜਪ ਕਰਨ ਵਾਲੇ, ਤਪ ਕਰਨ ਵਾਲੇ? ਮੰਨ ਲਓ ਹਰ ਦੇਸ਼ ਦੀ ਜਨਸੰਖਿਆ ਦਾ ਪਤਾ ਹੁੰਦਾ ਹੈ, ਅੱਜ ਤੇ ਬੱਚਾ ਜਾਣਦਾ ਵੀ ਇੱਕ ਦੇਸ਼ ਦੀ ਕਿੰਨੀ ਜਨਸੰਖਿਆ ਹੈ, ਇੱਕ ਧਰਮ ਨੂੰ ਮੰਨਣ ਵਾਲੇ ਕਿੰਨੇ ਲੋਕ ਨੇ। ਪਰ ਗੁਰੂ ਸਾਹਿਬ ਜੀ ਕਿਉਂ ਕਹਿੰਦੇ ਨੇ ਵੀ ਅਸੰਖੀ ਜਪੀ ਨੇ, ਅਸੰਖੀ ਤਪੀ ਨੇ, ਅਸੰਖੀ ਪੂਜਾ ਕਰਨ ਵਾਲੇ ਨੇ, ਅਸੰਖੀ ਗ੍ਰੰਥਾਂ ਦਾ ਪਾਠ ਕਰਨ ਵਾਲੇ ਨੇ? ਗੁਰੂ ਸਾਹਿਬ ਨੇ ਨਾ ਜਦੋਂ 19ਵੀਂ ਪੌੜੀ ਦੇ ਵਿੱਚ ਬਚਨ ਕੀਤਾ ਨਾ, ਅਸੰਖ ਨਾਮ ਅਸੰਖ ਥਾਮ, ਅਗੰਮ ਅਗੰਮ ਅਸੰਖ ਲੋ, ਬਈ ਲੱਖਾਂ ਹੀ ਕਰੋੜਾਂ ਹੀ ਧਰਤੀਆਂ ਨੇ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੋ ਸਕਦੀ। ਔਰ ਹੋ ਸਕਦਾ ਪਤਾ ਨਹੀਂ ਕਿਹੜੀਆਂ ਧਰਤੀਆਂ ਦੇ ਉੱਤੇ ਜੀਵਨ ਹੋਵੇ, ਉੱਥੇ ਵੀ ਪਰਮਾਤਮਾ ਨੂੰ ਯਾਦ ਕਰਨ ਵਾਲੇ ਲੋਕ ਹੋਣ, ਉੱਥੇ ਵੀ ਉੱਥੋਂ ਦੇ ਗ੍ਰੰਥਾਂ ਨੂੰ ਪੜ੍ਹਨ ਵਾਲੇ ਲੋਕ ਹੋਣ। ਇਸ ਕਰਕੇ ਗੁਰੂ ਸਾਹਿਬ ਨੇ 19ਵੀਂ ਪੌੜੀ ਦੇ ਵਿੱਚ ਵੀ ਇਹ ਨਾਲ ਜ਼ਿਕਰ ਕਰਤਾ ਬਈ ਅਨੇਕਾਂ ਹੀ ਉਹ ਥਾਵਾਂ ਨੇ, ਅਸੰਖ ਨਾਮ ਅਸੰਖ ਥਾਮ, ਅਗੰਮ ਅਗੰਮ ਅਸੰਖ ਲੋ। ਅਨੇਕਾਂ ਹੀ ਇਸ ਤਰ੍ਹਾਂ ਦੇ ਲੋਕ ਨੇ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਔਰ ਹੋ ਸਕਦਾ ਉੱਥੇ ਵੀ ਕਿੰਨੇ ਹੀ ਤਰ੍ਹਾਂ ਦੇ ਲੋਕ ਆਪਣੇ ਆਪਣੇ ਤਰੀਕੇ ਨਾਲ ਪਰਮਾਤਮਾ ਨੂੰ ਯਾਦ ਕਰਦੇ ਹੋਣ। ਇਸ ਕਰਕੇ ਗੁਰੂ ਸਾਹਿਬ ਜੀ ਹੋ ਸਕਦਾ ਇਕੱਲਾ ਇਸ ਧਰਤੀ ਦਾ ਹੀ ਜ਼ਿਕਰ ਨਹੀਂ ਕਰ ਰਹੇ, ਬ੍ਰਹਿਮੰਡ 'ਚ ਕਿੰਨੇ ਹੀ ਧਰਤੀਆਂ ਦਾ ਜਾਂ ਹੋਰ ਜੀਵਾਂ ਦਾ ਵੀ ਜ਼ਿਕਰ ਕਰ ਰਹੇ ਹੋਣ। ਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਭਗਤ ਗੁਣ ਗਿਆਨ ਵਿਚਾਰ, ਸੰਖ ਸਤੀ ਅਸੰਖ ਦਾਤਾਰ। ਬੇਅੰਤ ਉਹ ਨੇ ਜਿਹੜੇ ਭਗਤੀ 'ਚ ਲੱਗੇ ਰਹਿੰਦੇ ਨੇ ਔਰ ਪ੍ਰਮਾਤਮਾ ਦੇ ਗੁਣਾਂ ਦਾ ਵਿਚਾਰ ਕਰਦੇ ਨੇ, ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੋ ਸਕਦੀ। ਅਸੰਖ ਸਤੀ
ਅਨੇਕਾਂ ਤਰ੍ਹਾਂ ਦੇ ਉਹ ਲੋਕ ਨੇ ਜਿਹੜੇ ਸਖੀ ਨੇ, ਬੜੇ ਦਿਆਲੂ ਨੇ, ਦਾਨੀ ਨੇ, ਜਿਨ੍ਹਾਂ ਨੂੰ ਗਿਣਿਆ ਨਹੀਂ ਜਾ ਸਕਦਾ। ਸੰਖ ਦਾਤਾਰ, ਇਸ ਤਰ੍ਹਾਂ ਦੇ ਬਹੁਤ ਲੋਕ ਨੇ ਜਿਹੜੇ ਪ੍ਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਵੰਡਣ ਵਾਲੇ ਵੀ ਨੇ। ਤੁਸੀਂ ਵੇਖਦੇ ਹੋ ਨਾ, ਧਰਤੀ 'ਤੇ ਸਾਡੇ ਆਲੇ ਦੁਆਲੇ ਬਹੁਤ ਸਾਰੇ ਲੋਕ ਹੁੰਦੇ ਨੇ, ਸਭ ਦੇ ਆਪਣੇ ਆਪਣੇ ਵਿਚਾਰ ਹੁੰਦੇ ਨੇ। ਕਈ ਬੜੇ ਦਿਆਲੂ ਹੁੰਦੇ ਨੇ, ਕਿਸੇ ਦਾ ਦੁੱਖ ਵੇਖ ਕੇ ਜਾਰੀ ਨਹੀਂ ਪਾਉਂਦੇ। ਉਹਨਾਂ ਨੂੰ ਇੰਜ ਲੱਗਦਾ ਵੀ ਕੋਈ ਬੰਦਾ ਦੁਖੀ ਦਿਸ ਜਾਏ ਵੀ ਇਹਦੇ ਤੋਂ ਸਾਰਾ ਕੁਝ ਹੀ ਲਟਾ ਦਈਏ, ਵੀ ਮੈਂ ਵੱਧ ਤੋਂ ਵੱਧ ਇਹਦੀ ਕਿਵੇਂ ਹੈਲਪ ਕਰ ਸਕਾਂ, ਇਹਦੀ ਮਦਦ ਕਰ ਸਕਾਂ ਤਾਂ ਕਿ ਇਹ ਸੁਖੀ ਹੋ ਸਕੇ, ਖੁਸ਼ ਹੋ ਸਕੇ। ਇਸ ਤਰ੍ਹਾਂ ਦੇ ਲੋਕ ਵੀ ਨੇ। ਔਰ ਇਸ ਤਰ੍ਹਾਂ ਦੇ ਵੀ ਬੜੇ ਨੇ ਜਿਹੜੇ ਕਿਸੇ ਦਾ ਦੁੱਖ ਵੇਖ ਕੇ ਬੜੇ ਖੁਸ਼ ਹੁੰਦੇ ਨੇ, ਕਿਸੇ ਦਾ ਸੁੱਖ ਵੇਖ ਕੇ ਦੁਖੀ ਹੁੰਦੇ ਨੇ, ਕਿਸੇ ਦਾ ਦੁੱਖ ਵੇਖ ਕੇ ਖੁਸ਼ ਹੁੰਦੇ ਨੇ। ਉਹਨਾਂ ਨੂੰ ਕਿਸੇ ਦੇ ਦੁੱਖ ਦੇ ਵਿੱਚੋਂ ਹੀ ਆਨੰਦ ਆਉਂਦਾ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਨੇ। ਸੋ ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਅਸੰਖ ਸਤੀ ਅਸੰਖ ਦਾਤਾਰ। ਬੜੇ ਉਹ ਨੇ ਜਿਹੜੇ ਦਾਨੀ ਨੇ, ਜਿਹੜੇ ਦਿਆਲੂ ਨੇ, ਜਿਹੜੇ ਦਾਤਾਂ ਵੰਡਦੇ ਨੇ, ਪ੍ਰਮਾਤਮਾ ਵੱਲੋਂ ਮਿਲੀਆਂ ਹੋਈਆਂ ਨੇ ਜੋ। ਅਸੰਖ ਸੂਰ ਮੋਹ ਭਖ ਸਾਰ, ਅਸੰਖ ਮੋਨ ਲਿਵ ਲਾਏ ਤਾਰ। ਅਸੰਖ ਉਹ ਸੂਰਮੇ ਨੇ ਜਿਹੜੇ ਆਪਣੇ ਮੁੱਖ ਦੇ ਉੱਤੇ ਸ਼ਸਤਰਾਂ ਦੇ ਫੱਟ ਸਹਿਣ ਕਰਦੇ ਨੇ, ਜਿਨ੍ਹਾਂ ਦੇ ਅੰਦਰ ਬਹਾਦਰੀ ਦਾ ਗੁਣ ਜਿਹੜਾ ਉਹ ਕੁੱਟ-ਕੁੱਟ ਕੇ ਭਰਿਆ ਹੁੰਦਾ, ਜਿਹੜੇ ਲੋਕਾਂ ਲਈ ਲੜਦੇ ਨੇ, ਜਿਹੜੇ ਲੋਕਾਂ ਦੇ ਹੱਕਾਂ ਦੇ ਲਈ ਡਟ ਜਾਂਦੇ ਨੇ ਔਰ ਆਪਣੀ ਮੌਤ ਦੀ ਵੀ ਪਰਵਾਹ ਨਹੀਂ ਕਰਦੇ, ਔਰ ਵੱਡੇ ਤੋਂ ਵੱਡੇ ਫੱਟ ਜਿਹੜੇ ਨੇ ਆਪਣੇ ਮੁੱਖ 'ਤੇ ਸਹਾਰਦੇ ਨੇ। ਸਤਿਗੁਰੂ ਜੀ ਫਰਮਾਉਂਦੇ ਨੇ ਇਸ ਤਰ੍ਹਾਂ ਦੇ ਬੜੇ ਸੂਰਮੇ ਨੇ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੋ ਸਕਦੀ। ਅਸੰਖ ਨੇ, ਬਹੁਤ ਨੇ। ਅਸੰਖ ਮੋਨ ਲਿਵ ਲਾਏ ਤਾਰ। ਬੜੇ ਉਹ ਨੇ ਜਿਹੜੇ ਮੌਨ ਹੀ ਰਹਿੰਦੇ ਨੇ, ਸ਼ਾਂਤ ਰਹਿੰਦੇ ਨੇ, ਬਹੁਤ ਘੱਟ ਬੋਲਦੇ ਨੇ। ਵੇਖੋ, ਜਿੱਥੇ ਗੁਰੂ ਸਾਹਿਬ ਜੀ ਨੇ ਇਹ ਕਿਹਾ ਨਾ ਬਈ, ਜਦੋਂ ਅਸੀਂ ਜਪਜੀ ਸਾਹਿਬ ਦੀ ਪਹਿਲੀ ਪੌੜੀ ਦੀ ਵਿਚਾਰ ਸਰਵਣ ਕੀਤੀ ਸੀ ਕਿ ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾਂ ਲਿਵਤਾਰ। ਬਈ ਜਿਹੜਾ ਜੇ ਕੋਈ ਬੰਦਾ ਇਹ ਕਵੇ ਵੀ ਮੈਂ ਬਿਲਕੁਲ ਹੀ ਮੌਨੀ ਬਣ ਜਾਵਾਂ, ਮੈਂ ਤੇ ਬੋਲਦਾ ਹੀ ਨਹੀਂ, ਮੈਨੂੰ ਇਸ ਤਰੀਕੇ ਨਾਲ ਪ੍ਰਮਾਤਮਾ ਮਿਲ ਜਾਏਗਾ, ਤੇ ਗੁਰੂ ਸਾਹਿਬ ਨੇ ਉਹਦਾ ਵੀ ਖੰਡਨ ਕੀਤਾ ਸੀ ਵੀ ਇਸ ਤਰ੍ਹਾਂ ਵੀ ਸਚਿਆਰ ਨਹੀਂ ਬਣਿਆ ਜਾ ਸਕਦਾ। ਇੱਥੇ ਸਤਿਗੁਰੂ ਕਹਿੰਦੇ ਨੇ ਅਸੰਖ ਮੋਨ ਲਿਵ ਲਾਏ ਤਾਰ। ਬੜੇ ਉਹ ਨੇ ਜਿਹੜੇ ਚੁੱਪ ਰਹਿੰਦੇ ਨੇ, ਸ਼ਾਂਤ ਰਹਿੰਦੇ ਨੇ। ਗੁਰੂ ਸਾਹਿਬ ਨੇ ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਇਹ ਵੀ ਬਖਸ਼ਿਸ਼ ਕੀਤੀ ਹੈ, ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਬਈ ਜਿਹੜਾ ਬਹੁਤਾ ਜ਼ਿਆਦਾ ਬੋਲਣਾ ਹੈ ਨਾ, ਵਿਅਰਥ ਵਿੱਚ ਬੋਲਣਾ, ਉਹ ਵੀ ਫਜ਼ੂਲ ਹੀ ਹੈ। ਘੱਟ ਤੋਂ ਘੱਟ ਬੋਲਿਆ ਜਾਏ ਪਰ ਇੱਕ ਇੱਕ ਸ਼ਬਦ ਕੀਮਤੀ ਹੋਵੇ। ਜਿਵੇਂ ਈਰਾਨ ਦੇ ਇੱਕ ਮਹਾਨ ਫਕੀਰ ਸ਼ੇਖ ਸ਼ਾਦੀ ਦਾ ਇਹ ਬਚਨ ਹੈ। ਉਹ ਕਹਿੰਦੇ ਨੇ ਕਿ ਬਹੁਤਾ ਬੋਲ ਬੋਲ ਕੇ ਮਿੱਟੀ ਦਾ ਢੇਰ ਲਾਉਣ ਦੇ ਨਾਲੋਂ ਚੰਗਾ ਹੈ ਬਈ ਤੁਸੀਂ ਰਾਈ ਦੇ ਦਾਣੇ ਜਿੰਨਾ ਇੱਕ ਛੋਟਾ ਜਿਹਾ ਸ਼ਬਦ ਬੋਲੋ, ਪਰ ਉਹਦੇ ਵਿੱਚੋਂ ਕਪੂਰ ਵਰਗੀ ਸੁਗੰਧੀ ਆਵੇ, ਉਹ ਸੁਗੰਧੀ ਨਾਲ ਭਰਿਆ ਹੋਵੇ। ਇੱਕ ਸ਼ਬਦ ਬੋਲੋ ਪਰ ਬੜਾ ਕੀਮਤੀ ਹੋਵੇ। ਇਹ ਨਹੀਂ ਵੀ ਫਾਲਤੂ ਹੀ ਬੋਲੀ ਜਾਣਾ, ਫਜ਼ੂਲ ਹੀ ਬੋਲੀ ਜਾਣਾ। ਕਿਉਂਕਿ ਜਦੋਂ ਅਸੀਂ ਬੋਲਦੇ ਹਾਂ ਨਾ, ਉਦੋਂ ਸਾਡਾ ਧਿਆਨ ਆਪਣੇ ਤੋਂ ਹਟ ਕੇ ਦੂਜੇ 'ਤੇ ਲੱਗ ਜਾਂਦਾ ਹੈ। ਉਦੋਂ ਧਿਆਨ ਨਹੀਂ ਰਹਿੰਦਾ, ਆਪਣੇ 'ਤੇ ਤਾਂ ਰਹਿੰਦਾ ਹੀ ਨਹੀਂ। ਵੀ ਕਈ ਵਾਰੀ ਤਾਂ ਕੁਝ ਲੋਕ ਇਸ ਤਰੀਕੇ ਨਾਲ ਬੋਲਦੇ ਨੇ, ਉਹਨਾਂ ਨੂੰ ਸਮਝ ਹੀ ਨਹੀਂ ਹੁੰਦੀ ਵੀ ਉਹ ਬੋਲ ਕੀ ਰਹੇ ਨੇ, ਜ਼ੁਬਾਨ 'ਚੋਂ ਸ਼ਬਦ ਕਿਹੜੇ ਕੱਢ ਰਹੇ ਨੇ। ਸ਼ਬਦ ਨੂੰ ਨਾਪ ਤੋਲ ਕੇ ਬੋਲੋ, ਚੰਗਾ ਬੋਲੋ, ਸੋਹਣਾ ਬੋਲੋ। ਅਤੇ ਸ਼ੇਖ ਸ਼ਾਦੀ ਕਹਿੰਦੇ ਇਸ ਤਰ੍ਹਾਂ ਦਾ ਬੋਲੋ ਜਿਸ ਬੋਲ ਦੇ ਵਿੱਚੋਂ ਸੁਗੰਧੀ ਆਉਂਦੀ ਰਹੇ। ਕਿਉਂਕਿ ਬੋਲ ਕਦੇ ਮਰਦੇ ਨਹੀਂ, ਸ਼ਬਦ ਕਦੇ ਮਰਦੇ ਨਹੀਂ। ਬੰਦਾ ਧਰਤੀ ਤੋਂ ਤੁਰ ਜਾਂਦਾ, ਸ਼ਬਦ ਸਦਾ ਹੀ ਜਿਉਂਦੇ ਰਹਿੰਦੇ ਨੇ। ਇਸ ਕਰਕੇ ਚੰਗੇ ਸ਼ਬਦ ਵੀ ਜਿਉਂਦੇ ਰਹਿੰਦੇ ਨੇ, ਮਾੜੇ ਸ਼ਬਦ ਵੀ ਜਿਉਂਦੇ ਰਹਿੰਦੇ ਨੇ। ਚੰਗਾ ਬੋਲਿਆ ਸਦਾ ਹੀ ਜਿਉਂਦਾ ਰਹਿੰਦਾ ਹੈ। ਇਸ ਕਰਕੇ ਜ਼ੁਬਾਨ ਦੇ ਵਿੱਚੋਂ ਚੰਗੇ ਸ਼ਬਦ ਹੀ ਕੱਢਣੇ ਚਾਹੀਦੇ ਨੇ। ਹੁਣ ਵੇਖੋ, ਬੋਲਦੀ ਤੇ ਕੋਇਲ ਵੀ ਹੈ ਨਾ। ਕੋਇਲ ਜਦੋਂ ਗੀਤ ਗਾਉਂਦੀ ਹੈ ਕਿਸੇ ਰੁੱਖ ਦੇ ਉੱਤੇ ਬਹਿ ਕੇ, ਤੇ ਸਾਰਿਆਂ ਦਾ ਸੁਣਨ ਨੂੰ ਜੀ ਕਰਦਾ। ਹੋਰ ਵੀ ਛੋਟੇ ਛੋਟੇ ਜੀਵ ਹੁੰਦੇ ਆ, ਛੋਟੀਆਂ ਛੋਟੀਆਂ ਚਿੜੀਆਂ। ਤੁਸੀਂ ਵੇਖਦੇ ਹੋ ਘਰਾਂ ਦੇ ਆਲੇ ਦੁਆਲੇ ਜਿਹੜੇ ਰੁੱਖ ਹੁੰਦੇ ਆ,
ਤੇ ਉਹ ਸਵੇਰੇ ਜਦੋਂ ਆਪਣਾ ਦਿਨ ਚੜ੍ਹਦਾ ਤੇ ਉਹ ਬਹਿ ਜਾਂਦੀਆਂ ਨੇ, ਉਹਨਾਂ ਦੀ ਆਵਾਜ਼ ਕੰਨਾਂ 'ਚ ਪੈਂਦੀ ਹੈ ਤੇ ਉਹ ਕਿੰਨੀ ਚੰਗੀ ਲੱਗਦੀ ਹੈ। ਚਿੜੀਆਂ ਦੀ ਆਵਾਜ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਵੀ ਜ਼ਿਕਰ ਆਇਆ। ਚਿੜੀ ਚੂਕੀ ਪੌ ਫੁੱਟੀ ਵਗਣ ਬਹੁਤ ਤਰੰਗ। ਜਦੋਂ ਅੰਮ੍ਰਿਤ ਵੇਲੇ ਦਾ ਜ਼ਿਕਰ ਕੀਤਾ ਨਾ ਤੇ ਮਹਾਰਾਜ ਜੀ ਨੇ ਚਿੜੀ ਦਾ ਵੀ ਜ਼ਿਕਰ ਕਰਤਾ। ਹੁਣ ਕਾਂ ਵੀ ਬੋਲਦਾ। ਕਈ ਵਾਰੀ ਸਾਡੇ ਘਰਾਂ 'ਚ ਤੁਸੀਂ ਵੇਖਦੇ ਨਾ, ਕਾਂ ਬੋਲਣ ਲੱਗ ਜੇ ਬਨੇਰੇ ਤੇ ਅਸੀਂ ਝੱਟ ਉਡਾ ਦਿੰਦੇ, ਕਿਉਂਕਿ ਉਹਦੀ ਆਵਾਜ਼ ਅਸੀਂ ਸੁਣਨਾ ਹੀ ਨਹੀਂ ਚਾਹੁੰਦੇ। ਉਹਦੀ ਆਵਾਜ਼ ਨੂੰ ਕੋਈ ਪਸੰਦ ਹੀ ਨਹੀਂ ਕਰਦਾ। ਚਿੜੀਆਂ ਦੀ ਆਵਾਜ਼ ਨੂੰ ਹਰ ਕੋਈ ਸੁਣਨਾ ਚਾਹੁੰਦਾ ਹੈ, ਕੋਇਲ ਦੀ ਆਵਾਜ਼ ਨੂੰ ਹਰ ਕੋਈ ਸੁਣਨਾ ਚਾਹੁੰਦਾ ਹੈ। ਇਸ ਕਰਕੇ ਜਿਹੜਾ ਵੀ ਸ਼ਬਦ ਜ਼ੁਬਾਨ ਵਿੱਚੋਂ ਬੋਲੋ, ਚੰਗਾ ਬੋਲੋ, ਮਿੱਠਾ ਬੋਲੋ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਹੀ ਬਚਨ ਹੈ। ਪਾਤਸ਼ਾਹ ਜੀ ਫਰਮਾਉਂਦੇ ਹਨ, ਮਿੱਠਤ ਨੀਵੀ ਨਾਨਕਾ ਗੁਣ ਚੰਗਿਆਈਆਂ ਤਤ। ਇਹ ਵੀ ਪਾਤਸ਼ਾਹ ਜੀ ਦੀ ਬਾਣੀ ਦਾ ਬਚਨ ਹੈ ਕਿ ਬਿਰਖੈ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਅਸਤ ਉਦੋਤ ਭਇਆ ਉੱਠ ਚੱਲੇ, ਜਿਉਂ ਜਿਉਂ ਰਹਿਣ ਵਿਹਾਣੀਆਂ। ਇੱਕ ਰੁੱਖ ਦੇ ਉੱਤੇ ਬਹੁਤ ਸਾਰੇ ਪੰਛੀ ਆ ਕੇ ਇਕੱਠੇ ਹੋ ਗਏ। ਉਹਨਾਂ 'ਚੋਂ ਕੁਝ ਪੰਛੀ ਬੜਾ ਮਿੱਠਾ ਬੋਲਦੇ ਹੈ, ਕੁਝ ਪੰਛੀ ਕਾਂ ਵਾਂਗਰਾਂ ਬੜਾ ਕੌੜਾ ਬੋਲਦੇ ਹੈ। ਗੁਰੂ ਸਾਹਿਬ ਫਰਮਾਉਂਦੇ ਨੇ, ਸ਼ਾਮ ਪੈਣ ਲੱਗੀ, ਸੂਰਜ ਡੁੱਬਣ ਲੱਗਾ, ਸਾਰੇ ਪੰਛੀ ਆਪੋ ਆਪਣੇ ਆਲਣਿਆਂ ਨੂੰ ਚਲੇ ਗਏ। ਕਹਿੰਦੇ ਇਸੇ ਤਰ੍ਹਾਂ ਹੀ ਮਨੁੱਖ ਦਾ ਜੀਵਨ ਹੈ। ਬਹੁਤ ਸਾਰੇ ਮਨੁੱਖ ਧਰਤੀ ਦੇ ਉੱਤੇ ਆਉਂਦੇ ਨੇ, ਕੁਝ ਆਪਣੇ ਜੀਵਨ 'ਚ ਚੰਗਾ ਬੋਲਦੇ ਨੇ, ਵਧੀਆ ਬੋਲਦੇ ਨੇ, ਕੀਮਤੀ ਬਚਨ ਆਪਣੀ ਜ਼ੁਬਾਨ 'ਚੋਂ ਬੋਲਦੇ ਆ। ਕੁਝ ਬੰਦੇ ਉਹ ਹੁੰਦੇ ਆ ਜਿਹੜੇ ਸਾਰੀ ਜ਼ਿੰਦਗੀ ਈਰਖਾਵਸ ਹੋ ਕੇ ਬੋਲਦੇ ਆ, ਮਾੜਾ ਬੋਲਦੇ ਆ, ਖਰਵਾ ਬੋਲਦੇ ਆ, ਕੌੜਾ ਬੋਲਦੇ ਆ, ਤੇ ਇਸੇ ਤਰ੍ਹਾਂ ਹੀ ਉਹਨਾਂ ਦੀ ਸਾਰੀ ਉਮਰ ਲੰਘ ਜਾਂਦੀ ਹੈ ਤੇ ਉਹ ਧਰਤੀ ਦੇ ਉੱਤੋਂ ਚਲੇ ਜਾਂਦੇ ਹੈ। ਸੋ ਇਸ ਕਰਕੇ ਜ਼ੁਬਾਨ 'ਚੋਂ ਚੰਗਾ ਹੀ ਬੋਲਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਅਸੰਖ ਮੂਣ ਲਿਵ ਲਾਏ ਤਾਰ। ਬਹੁਤ ਸਾਰੇ ਉਹ ਹਨ ਜਿਹੜੇ ਸ਼ਾਂਤ ਰਹਿੰਦੇ ਹਨ, ਚੁੱਪ ਰਹਿੰਦੇ ਹਨ, ਘੱਟ ਬੋਲਦੇ ਹਨ। ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਹੁਣ ਇਹ ਜਿਹੜੀਆਂ ਪੰਕਤੀਆਂ ਨੇ ਨਾ ਗੁਰੂ ਨਾਨਕ ਦੇਵ ਸਾਹਿਬ ਜੀ ਦੀਆਂ, ਇਹ ਤੁਸੀਂ ਅੱਗੇ ਬਾਕੀ ਪੌੜੀਆਂ ਦੇ ਵਿੱਚ ਵੀ ਸੁਣੋਗੇ। ਮਹਾਰਾਜ ਜੀ ਨੇ ਬਾਰ-ਬਾਰ ਇਹ ਬਖਸ਼ਿਸ਼ ਕੀਤੀ ਹੈ। ਹੁਣ ਵੇਖੋ, ਸਤਿਗੁਰੂ ਨੇ 17ਵੀਂ ਪੌੜੀ 'ਚ ਪਹਿਲਾਂ ਪੂਰਾ ਵਰਣਨ ਕਰਤਾ ਵੀ ਅਸੰਖ ਹੀ ਜਪੀ ਨੇ, ਅਸੰਖ ਤਪੀ ਨੇ, ਅਸੰਖ ਪੂਜਾ ਕਰਨ ਵਾਲੇ ਨੇ, ਅਸੰਖ ਦਾਨੀ ਨੇ, ਸੂਰਮੇ ਨੇ, ਚੁੱਪ ਰਹਿਣ ਵਾਲੇ ਨੇ, ਭਗਤ ਨੇ, ਗਿਆਨੀ ਨੇ, ਗੁਣਾਂ ਵਾਲੇ ਨੇ, ਦਾਤਾਰ ਨੇ। ਫਿਰ ਕਹਿਣ ਲੱਗੇ, ਕੁਦਰਤ ਕਵਣ ਕਹਾਂ ਵਿਚਾਰ। ਹੇ ਵਾਹਿਗੁਰੂ, ਤੇਰੀ ਕੁਦਰਤ ਬਾਰੇ ਮੈਂ ਕੁਝ ਵੀ ਵਿਚਾਰ ਨਹੀਂ ਕਰ ਸਕਦਾ, ਮੈਂ ਕੁਝ ਵੀ ਬਿਆਨ ਨਹੀਂ ਕਰ ਸਕਦਾ। ਕਿੰਨਾ ਕੁ ਬਿਆਨ ਕਰ ਲਾਂਗਾ। ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਮੈਂ ਤੇਰੇ ਤੋਂ ਇੱਕ ਵਾਰ ਵੀ ਕੁਰਬਾਨ ਨਹੀਂ ਜਾ ਸਕਦਾ। ਤੂੰ ਇੰਨਾ ਦਿਆਲੂ ਹੈ, ਇੰਨਾ ਬੇਅੰਤ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜੋ ਤੈਨੂੰ ਚੰਗਾ ਲੱਗਦਾ ਹੈ, ਜੋ ਤੁਧ ਭਾਵੈ ਸਾਈ ਭਲੀ ਕਾਰ, ਉਹੀ ਕੁਝ ਚੰਗਾ ਹੈ ਜੋ ਤੈਨੂੰ ਚੰਗਾ ਲੱਗਦਾ ਹੈ। ਇਸ ਕਰਕੇ ਤੂੰ ਸਦਾ ਹੀ ਸਲਾਮਤ ਹੈ। ਆਦ ਸੱਚ ਜੁਗਾਦ ਸੱਚ ਹੈ, ਭੀ ਸੱਚ ਨਾਨਕ ਹੋਸੀ ਭੀ ਸੱਚ। ਉਦੋਂ ਵੀ ਸੱਚ ਸੈਂ ਜਦੋਂ ਬ੍ਰਹਿਮੰਡ ਨਹੀਂ ਸੀ ਬਣਿਆ, ਉਦੋਂ ਵੀ ਸੱਚ ਸੈਂ। ਜੁਗਾਂ ਜੁਗਾਂ ਸਾਲ ਪਹਿਲਾਂ ਉਦੋਂ ਵੀ ਸੱਚ ਸੀ, ਅੱਜ ਵੀ ਸੱਚ ਹੈ, ਔਰ ਆਉਣ ਵਾਲੇ ਸਮੇਂ 'ਚ ਵੀ ਸੱਚ ਰਹੇਗਾ। ਇਸ ਕਰਕੇ ਤੂੰ ਸਦਾ ਸਲਾਮਤ, ਸਦਾ ਹੀ ਸਲਾਮਤ ਹੈ। ਇਹ ਨਿਰੰਕਾਰ, ਤੂੰ ਸਦਾ ਰਹਿਣ ਵਾਲਾ ਹੈ। ਬੰਦਾ ਕੋਈ ਸਦਾ ਸਲਾਮਤ ਨਹੀਂ ਹੋ ਸਕਦਾ। ਕਿੰਨਾ ਵੀ ਕੋਈ ਬੰਦਾ ਤਾਕਤਵਰ ਹੋਵੇ, ਕਿੰਨੀ ਕੁ ਉਮਰ ਭੋਗ ਲਏਗਾ, ਕਿੰਨੀ ਕੁ ਉਮਰ ਭੋਗ ਲਏਗਾ। ਕੋਈ ਬੰਦਾ ਸਦਾ ਨਹੀਂ ਰਹਿ ਸਕਦਾ, ਪਰ ਉਹ ਵਾਹਿਗੁਰੂ ਸਦਾ ਸਦਾ ਸਲਾਮਤ ਹੈ। ਹੁਣ ਗੁਰੂ ਨਾਨਕ ਦੇਵ ਸਾਹਿਬ ਨੇ 17ਵੀਂ ਪੌੜੀ ਦੇ ਵਿੱਚ ਇੱਕ ਪੋਜ਼ਿਟਿਵ ਪੱਖ ਜਿਹੜਾ ਉਹ ਧਰਤੀ ਦੇ ਲੋਕਾਂ ਦਾ, ਇੱਕ ਸਿੱਕੇ ਦਾ ਇੱਕ ਪਹਿਲੂ ਜਿਹੜਾ ਉਹਦਾ ਵਰਣਨ ਕੀਤਾ ਹੈ। ਹੁਣ ਅਗਲੀ ਜਿਹੜੀ ਨਾਲ ਲੱਗਦੀ ਪੌੜੀ ਹੈ ਜਪਜੀ ਸਾਹਿਬ ਦੀ 18ਵੀਂ ਪੌੜੀ। ਹੁਣ ਇਹਨੂੰ ਜਰਾ ਗੌਰ ਨਾਲ ਸੁਣਿਓ। ਇਹਦੇ 'ਚ ਮਹਾਰਾਜ ਕੀ ਬਖਸ਼ਿਸ਼ ਕਰਦੇ ਆ, ਬਿਲਕੁਲ ਉਹਦੇ ਉਲਟ।
17ਵੀਂ ਪੌੜੀ ਦੇ ਅੰਦਰ ਜੋ ਕੁਝ ਮਹਾਰਾਜ ਜੀ ਨੇ ਵਰਣਨ ਕੀਤਾ, ਉਹਦੀ ਬਿਲਕੁਲ ਦੂਜੀ ਸਾਈਡ ਜਿਹੜੀ ਆ ਉਹਦਾ ਵਰਣਨ ਗੁਰੂ ਨਾਨਕ ਦੇਵ ਸਾਹਿਬ 18ਵੀਂ ਪੌੜੀ 'ਚ ਕਰ ਰਹੇ ਨੇ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਪਾਤਸ਼ਾਹ ਫਰਮਾਉਂਦੇ ਨੇ ਇਸ ਧਰਤੀ ਦੇ ਉੱਤੇ ਅਸੰਖ ਹੀ ਮੂਰਖ ਲੋਕ ਨੇ। ਹੁਣ ਜਿਹੜਾ ਸਾਡੇ ਮਨ 'ਚ ਕਈ ਵਾਰੀ ਸਵਾਲ ਪੈਦਾ ਹੁੰਦਾ ਨਾ ਵੀ ਧਰਤੀ 'ਤੇ ਚੰਗੇ ਲੋਕ ਜ਼ਿਆਦੇ ਆ ਕਿ ਮਾੜੇ ਜ਼ਿਆਦੇ ਆ, ਸਤਿਗੁਰੂ ਜੀ ਕਹਿੰਦੇ ਆ ਬੈਲੈਂਸ ਹੀ ਹੈ ਬਸ ਪ੍ਰਮਾਤਮਾ ਦਾ ਬਣਾਇਆ ਹੋਇਆ। ਇਹ ਕੁਦਰਤ ਬਰਾਬਰ ਜਿਹਾ ਰੱਖ ਕੇ ਚੱਲਦੀ ਹੈ। ਜਿੱਥੇ ਚੰਗੇ ਬਹੁਤ ਨੇ ਉੱਥੇ ਮਾੜੇ ਵੀ ਬਹੁਤ ਨੇ, ਜਿੱਥੇ ਮਾੜੇ ਬਹੁਤ ਨੇ ਉੱਥੇ ਚੰਗੇ ਵੀ ਬਹੁਤ ਨੇ। ਜਿੱਥੇ ਸਤਿਗੁਰੂ ਨੇ ਕਿਹਾ ਸੀ ਨਾ 17ਵੀਂ ਪੌੜੀ 'ਚ ਵੀ ਸੰਖ ਜਪ ਸੰਖ ਭਾਓ, ਸੰਖ ਪੂਜਾ ਸੰਖ ਤਪ ਤਾਓ, ਸੰਖ ਗ੍ਰੰਥ ਮੁਖ ਵੇਦ ਪਾਠ, ਸੰਖ ਜੋਗ ਮਨ ਰਹਿ ਉਦਾਸ, ਸੰਖ ਭਗਤ ਗੁਣ ਗਿਆਨ ਵਿਚਾਰ, ਸੰਖ ਸਤੀ ਸੰਖ ਦਾਤਾਰ। ਬਈ ਜਿੱਥੇ ਗਿਆਨੀ ਬਹੁਤ ਨੇ, ਗੁਣਾਂ ਵਾਲੇ ਬਹੁਤ ਨੇ, ਭਗਤੀ ਕਰਨ ਵਾਲੇ ਬਹੁਤ ਨੇ, ਜਪੀ ਤਪੀ ਬਹੁਤ ਨੇ, ਸਤਿਗੁਰੂ 18ਵੀਂ ਪੌੜੀ 'ਚ ਕਹਿੰਦੇ ਉੱਥੇ ਮੂਰਖ ਵੀ ਬਹੁਤ ਨੇ। ਅਸੰਖ ਮੂਰਖ ਅੰਧ ਘੋਰ। ਮੂਰਖ ਕੌਣ ਹੁੰਦਾ ਹੈ? ਮੂਰਖ ਦੇ ਵਿਦਵਾਨ ਅਰਥ ਕਰਦੇ ਆ ਜਿਹੜਾ ਹਰ ਥਾਂ 'ਤੇ ਹੀ ਆਪਣਾ ਮੂੰਹ ਅੱਗੇ ਰੱਖਦਾ। ਬੋਲਣ ਲੱਗਿਆਂ ਵੀ ਮੂੰਹ ਅੱਗੇ ਰੱਖ ਲਿਆ, ਖਾਣ ਲੱਗਿਆਂ ਵੀ ਮੂੰਹ ਅੱਗੇ ਰੱਖ ਲਿਆ। ਖਾਣ ਦਾ ਨਹੀਂ ਪਤਾ, ਬੋਲਣ ਦਾ ਨਹੀਂ ਪਤਾ। ਸਤਿਗੁਰੂ ਕਹਿੰਦੇ ਇਸ ਤਰ੍ਹਾਂ ਦੇ ਬੇਅੰਤ ਲੋਕ ਨੇ, ਅਸੰਖੀ ਨੇ, ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੋ ਸਕਦੀ। ਅਸੰਖ ਮੂਰਖ ਅੰਧ ਘੋਰ, ਜਿਹੜੇ ਹਨੇਰੇ 'ਚ ਹੀ ਜਿਉਂ ਰਹੇ ਨੇ। ਇੱਕ ਹਨੇਰਾ ਨਾ ਬਾਹਰ ਦਾ ਹੁੰਦਾ, ਮੰਨ ਲਓ ਰਾਤ ਨੂੰ ਹਨੇਰਾ ਹੋ ਗਿਆ, ਅਸੀਂ ਲਾਈਟ ਜਗਾ ਲੈਂਦੇ ਹਾਂ ਜਾਂ ਟੋਰਚ ਜਗਾ ਲੈਂਦੇ ਹਾਂ। ਮੰਨ ਲਓ ਰਾਹ 'ਤੇ ਜਾ ਰਹੇ ਹੋਈਏ ਅਤੇ ਨਾ ਸਾਨੂੰ ਦਿਸੇ ਅਤੇ ਅਸੀਂ ਚਾਨਣ ਕਰਕੇ ਆਪਣਾ ਰਾਹ ਲੱਭ ਲੈਂਦੇ ਹਾਂ। ਇੱਕ ਹਨੇਰਾ ਅੰਦਰ ਦਾ ਹਨੇਰਾ ਹੈ। ਜਿਹੜਾ ਅੰਦਰ ਦਾ ਹਨੇਰਾ ਹੈ ਇਹਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਨਾ ਬੜੀ ਵਾਰੀ ਜ਼ਿਕਰ ਆਇਆ। ਵੇਖੋ ਜਿਹੜਾ ਬਾਹਰ ਦਾ ਹਨੇਰਾ ਉਹ ਇੰਨਾ ਖਤਰਨਾਕ ਨਹੀਂ, ਪਰ ਜਿਹੜਾ ਅੰਦਰ ਦਾ ਹਨੇਰਾ ਹੈ ਉਹ ਜ਼ਿਆਦਾ ਖਤਰਨਾਕ ਹੈ। ਬਾਹਰ ਦਾ ਹਨੇਰਾ ਤੇ ਛੋਟੇ ਜਿਹੇ ਸਾਧਨ ਨਾਲ ਵੀ ਦੂਰ ਕੀਤਾ ਜਾ ਸਕਦਾ। ਇੱਕ ਬੰਦਾ ਹਨੇਰੇ 'ਚ ਹੈ, ਅਸੀਂ ਲਾਈਟ ਜਗਾ ਦਿਆਂਗੇ, ਕੋਈ ਦੀਵਾ ਜਗਾ ਦਿਆਂਗੇ, ਮੋਮਬੱਤੀ ਜਗਾ ਦਿਆਂਗੇ, ਆਲੇ ਦੁਆਲੇ ਚਾਨਣ ਹੋ ਜਾਣਾ। ਪਰ ਕਿਸੇ ਬੰਦੇ ਦੇ ਅੰਦਰ ਹਨੇਰਾ ਹੈ, ਉਹਨੂੰ ਕਿਵੇਂ ਦੂਰ ਕਰੋਗੇ? ਕਿਉਂਕਿ ਬਾਹਰ ਦੀ ਲਾਈਟ ਤਾਂ ਉੱਥੇ ਕੰਮ ਹੀ ਨਹੀਂ ਕਰੇਗੀ, ਬਾਹਰ ਦਾ ਕੋਈ ਦੀਵਾ ਉੱਥੇ ਕੰਮ ਨਹੀਂ ਕਰੇਗਾ, ਬਾਹਰ ਦਾ ਚਾਨਣ ਪ੍ਰਕਾਸ਼ ਉੱਥੇ ਕੰਮ ਨਹੀਂ ਕਰੇਗਾ। ਹੁਣ ਜਿਹੜਾ ਅੰਦਰ ਦਾ ਹਨੇਰਾ ਹੈ ਉੱਥੇ ਬਾਹਰ ਦਾ ਚਾਨਣ ਨਹੀਂ ਕੰਮ ਕਰ ਸਕਦਾ। ਉਹਨੂੰ ਦੂਰ ਕਰਨ ਲਈ ਚਾਨਣ ਵੀ ਅੰਦਰ ਦਾ ਹੀ ਚਾਹੀਦਾ। ਉਹ ਚਾਨਣ ਕਿਹੜਾ ਹੈ? ਉਹ ਚਾਨਣ ਹੈ ਗਿਆਨ ਦਾ, ਉਹ ਚਾਨਣ ਹੈ ਪ੍ਰਮਾਤਮਾ ਦੇ ਨਾਮ ਦਾ, ਉਹ ਚਾਨਣ ਹੈ ਜਿਹਦੇ 'ਤੇ ਗੁਰੂ ਬਖਸ਼ਿਸ਼ ਕਰਕੇ ਸੋਝੀ ਬਖਸ਼ ਦਿੰਦਾ। ਕਈ ਵਾਰੀ ਬੰਦਾ ਕਹਿੰਦਾ ਨਾ ਵੀ ਮੈਂ ਤੇ ਹਨੇਰੇ 'ਚ ਹੀ ਜਿਉਂ ਰਿਹਾ ਸਾਂ, ਮੇਰੀਆਂ ਅੱਖਾਂ ਖੁੱਲ੍ਹ ਗਈਆਂ, ਵੀ ਮੈਂ ਐਵੇਂ ਇੰਨੇ ਸਾਲ ਭਟਕਦਾ ਰਿਹਾ। ਮੰਨ ਲਓ ਕੋਈ ਬੰਦਾ ਭਟਕ ਰਿਹਾ ਹੋਵੇ, ਮਾੜੇ ਰਾਹ 'ਤੇ ਤੁਰ ਰਿਹਾ ਹੋਵੇ, ਔਰ ਇੱਕਦਮ ਉਹਦੀ ਬੁੱਧ ਬਦਲ ਜਾਏ, ਮੱਤ ਬਦਲ ਜਾਏ, ਗੁਰੂ ਦੀ ਮਿਹਰ ਹੋ ਜਾਏ, ਉਹ ਚੰਗੇ ਰਾਹ 'ਤੇ ਤੁਰ ਪਏ, ਜੀਵਨ ਹੀ ਪਲਟ ਜਾਏ, ਅਤੇ ਉਹ ਕਹਿੰਦਾ ਵੀ ਮੇਰੀਆਂ ਅੱਖਾਂ ਖੁੱਲ੍ਹ ਗਈਆਂ, ਮੈਂ ਹਨੇਰੇ 'ਚ ਹੀ ਟੱਕਰਾਂ ਮਾਰ ਰਿਹਾ ਸੀ, ਹਨੇਰੇ 'ਚ ਹੀ ਭਟਕ ਰਿਹਾ ਸੀ। ਹੁਣ ਕੀ ਹੋਇਆ? ਉਹਦੇ ਅੰਦਰ ਗਿਆਨ ਦਾ ਸੂਰਜ ਚੜ੍ਹ ਗਿਆ, ਉਹਦੇ ਅੰਦਰ ਗਿਆਨ ਪੈਦਾ ਹੋ ਗਿਆ। ਔਰ ਜਿਹੜਾ ਅੰਦਰ ਦਾ ਹਨੇਰਾ ਹੈ ਇਹ ਗੁਰਬਾਣੀ ਹੀ ਦੂਰ ਕਰ ਸਕਦੀ ਹੈ। ਗੁਰਬਾਣੀ ਇਸ ਜਗ ਮਹਿ ਚਾਨਣ ਕਰਮ ਵਸੈ ਮਨ ਆਏ। ਗੁਰੂ ਸਾਹਿਬ ਜੀ ਨੇ ਗੁਰਬਾਣੀ ਨੂੰ ਨਾ ਚਾਨਣ ਆਖਿਆ। ਚਾਨਣ, ਇਹ ਚਾਨਣ ਜਿਹੜੀ ਹੈ ਮਨਾਂ 'ਚ ਚਾਨਣ ਕਰਦੀ ਹੈ, ਮਨਾਂ 'ਚ ਪ੍ਰਕਾਸ਼ ਕਰਦੀ ਹੈ। ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਨ ਲੱਗ ਜਾਂਦੇ ਹਾਂ, ਗੁਰਬਾਣੀ ਨੂੰ ਵਿਚਾਰਨ ਲੱਗ ਜਾਂਦੇ ਹਾਂ, ਜਿਹੜਾ ਸਾਡੇ ਅੰਦਰ ਗਿਆਨ ਦਾ ਦੀਵਾ ਬਲਦਾ ਹੈ ਉਹ ਸਾਰੇ ਮਨ ਦੇ ਹਨੇਰੇ ਦੂਰ ਕਰ ਦਿੰਦਾ। ਮਨ ਦਾ ਹਨੇਰਾ ਕੀ ਹੈ? ਬੰਦਾ ਭੁਲੇਖੇ 'ਚ ਹੀ ਜਿਉਂ ਰਿਹਾ ਹੈ, ਬੰਦਾ ਝੂਠ 'ਚ ਜਿਉਂ ਰਿਹਾ ਹੈ, ਬੰਦਾ ਭਰਮ 'ਚ ਜਿਉਂ ਰਿਹਾ ਹੈ, ਬੰਦੇ ਨੂੰ ਲੱਗਦਾ ਵੀ ਸਾਰੇ ਹੀ ਮੇਰੇ ਆਪਣੇ ਹੈ। ਅਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਜਦੋਂ ਬਚਨ ਪੜ੍ਹਦਾ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਜਦੋਂ ਚੋਟ ਲੱਗੀ, ਇਹ ਭੁਲੇਖਾ ਨਿਕਲ ਗਿਆ ਵੀ ਇੱਥੇ ਸਭ ਮਤਲਬ ਦੇ ਨੇ। ਗੁਰਬਾਣੀ ਦੀ ਪੰਕਤੀ ਨੇ ਚੋਟ ਕਰਤੀ, ਅੰਦਰ ਪ੍ਰਕਾਸ਼ ਹੋ ਗਿਆ, ਅਤੇ ਕੀ ਹੋ ਗਿਆ? ਬੰਦਾ ਹਨੇਰੇ ਤੋਂ ਜਾਗ ਪਿਆ। ਸੱਜਣ ਠੱਗ ਉਹਦੇ ਅੰਦਰ ਹਨੇਰਾ ਹੀ ਸੀ ਨਾ, ਜਿਹੜਾ ਬੇਈਮਾਨੀ ਕਰਦਾ ਸੀ, ਚੋਰੀਆਂ ਕਰਦਾ ਸੀ, ਲੋਕਾਂ ਦੇ ਗਲ ਵੱਢਦਾ ਸੀ, ਲੁੱਟ ਲੈਂਦਾ ਸੀ। ਬਾਹਰੋਂ ਭਾਵੇਂ ਚਿੱਟੇ ਕੱਪੜੇ ਪਾਏ ਹੋਏ ਸਨ, ਪਰ ਅੰਦਰ
ਘੁੱਪ ਹਨੇਰਾ ਸੀ ਤੇ ਗੁਰੂ ਸਾਹਿਬ ਨੇ ਉਹਨੂੰ, ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਰਬਾਬ ਦੇ ਉੱਤੇ ਗੁਰਬਾਣੀ ਦਾ ਸ਼ਬਦ ਸੁਣਾਇਆ, ਉਹਦੇ ਅੰਦਰ ਗਿਆਨ ਦਾ ਸੂਰਜ ਚੜ੍ਹ ਪਿਆ, ਪ੍ਰਕਾਸ਼ ਹੋ ਗਿਆ, ਹਨੇਰੇ ਤੋਂ ਜਾਗ ਪਿਆ। ਹੁਣ ਜਿਹੜਾ 18ਵੀਂ ਪੌੜੀ 'ਚ ਗੁਰੂ ਨਾਨਕ ਦੇਵ ਸਾਹਿਬ ਜੀ ਜ਼ਿਕਰ ਕਰ ਰਹੇ ਨੇ ਨਾ, ਇਹ ਹਨੇਰੇ ਦੇ ਹੀ ਰੂਪ ਨੇ। ਮੰਨ ਲਓ ਕੋਈ ਬੰਦਾ ਝੂਠ ਬੋਲਦਾ, ਕੋਈ ਮੂਰਖ ਹੈ, ਕੋਈ ਕਿਸੇ ਤੇ ਜ਼ੁਲਮ ਕਰ ਰਿਹਾ ਹੈ, ਕੋਈ ਪਾਪ ਕਰ ਰਿਹਾ ਹੈ, ਕੋਈ ਲੋਕਾਂ ਦਾ ਹੱਕ ਹੀ ਖਾਈ ਜਾ ਰਿਹਾ ਹੈ। ਗੁਰੂ ਸਾਹਿਬ ਕਹਿੰਦੇ ਸਭ ਅੰਦਰ ਦਾ ਹਨੇਰਾ ਹੈ, ਬੰਦਾ ਭੁਲੇਖੇ 'ਚ ਹੀ ਜਿਉਂ ਰਿਹਾ, ਭਰਮ 'ਚ ਹੀ ਜਿਉਂ ਰਿਹਾ। ਮੰਨ ਲਓ ਇਹ ਵੀ ਤਾਂ ਇੱਕ ਭਰਮ ਹੀ ਹੈ ਨਾ, ਵੀ ਮੈਂ ਸਦਾ ਹੀ ਧਰਤੀ 'ਤੇ ਰਹਿਣਾ, ਮੈਂ ਸਦਾ ਹੀ ਜਿਉਣਾ, ਜਿੰਨਾ ਵੀ ਹੋ ਸਕੇ ਮੈਂ ਧਨ ਇਕੱਠਾ ਕਰ ਲਾਂ, ਚਾਹੇ ਮੈਨੂੰ ਰਿਸ਼ਵਤ ਖਾਣੀ ਪਵੇ, ਚਾਹੇ ਲੋਕਾਂ 'ਤੇ ਜ਼ੁਲਮ ਕਰਨਾ ਪਵੇ, ਚਾਹੇ ਪਾਪ ਕਰਨਾ ਪਵੇ, ਚਾਹੇ ਕਿਸੇ ਦਾ ਹੱਕ ਖੋਹਣਾ ਪਵੇ, ਵੀ ਵੱਧ ਤੋਂ ਵੱਧ ਧਨ ਇਕੱਠਾ ਕਰ ਲਵਾਂ, ਕਿਉਂਕਿ ਉਹਦੇ ਅੰਦਰ ਇੱਕ ਭੁਲੇਖਾ ਹੈ ਕਿ ਮੈਂ ਸਦਾ ਹੀ ਧਰਤੀ 'ਤੇ ਰਹਿਣਾ। ਤੇ ਜਦੋਂ ਗੁਰਬਾਣੀ ਫਿਰ ਚੋਟ ਕਰਦੀ ਹੈ ਵੀ ਨਾਲ ਕੁਝ ਨਹੀਂ ਜਾਣਾ, ਸਭ ਕੁਝ ਇੱਥੇ ਹੀ ਰਹਿ ਜਾਣਾ, ਫਿਰ ਜਦੋਂ ਮਨੁੱਖ ਜਾਗਦਾ ਹੈ ਹਨੇਰੇ 'ਚੋਂ, ਸਮਝ ਆਉਂਦੀ ਹੈ ਵੀ ਇਹ ਤੇ ਕੂੜ ਰਾਜਾ, ਕੂੜ ਪ੍ਰਜਾ, ਕੂੜ ਸਭ ਸੰਸਾਰ। ਆਸਾ ਜੀ ਦੀ ਵਾਰ ਦਾ ਬਚਨ ਹੈ ਵੀ ਸਾਰਾ ਕੁਝ ਹੀ ਝੂਠ ਹੈ, ਕੂੜ ਸੋਇਨਾ, ਕੂੜ ਰੂਪਾ, ਕੂੜ ਪਹਿਨਣਹਾਰ, ਬਈ ਰਾਜਾ ਵੀ ਝੂਠ ਹੈ, ਦਾ ਤਖਤ ਵੀ ਝੂਠ ਹੈ, ਸੋਇਨਾ ਵੀ ਝੂਠ ਹੈ, ਸੋਨੇ ਨੂੰ ਪਹਿਨਣ ਵਾਲਾ ਵੀ ਝੂਠ ਹੈ। ਝੂਠ ਦਾ ਭਾਵ ਇਹ ਹੈ, ਕੂੜ ਦਾ ਭਾਵ ਇਹ ਹੈ ਵੀ ਇੱਕ ਦਿਨ ਖਤਮ ਹੋ ਜਾਣ ਵਾਲਾ ਹੈ, ਟੈਂਪਰੇਰੀ ਹੈ, ਪਰਮਾਨੈਂਟ ਨਹੀਂ ਕੁਝ ਵੀ। ਸਭ ਕੁਝ ਚਲਾਏਮਾਨ ਹੈ, ਸਭ ਕੁਝ ਛੱਡ ਕੇ ਜਾਣਾ ਪੈਣਾ ਹੈ। ਜਦੋਂ ਇਹਦੇ 'ਚੋਂ ਅੱਖ ਖੁੱਲ੍ਹਦੀ ਹੈ, ਬੰਦੇ ਦੇ ਨੇਤਰ ਖੁੱਲ੍ਹਦੇ ਨੇ ਵੀ ਇੱਕ ਦਿਨ ਜਾਣਾ ਪੈਣਾ ਛੱਡ ਕੇ, ਤੇ ਫਿਰ ਚੋਟ ਲੱਗਦੀ ਹੈ ਤੇ ਬੰਦਾ ਜਾਗਦਾ ਹੈ। ਗੁਰੂ ਸਾਹਿਬ ਫਰਮਾਉਂਦੇ ਨੇ, ਅਸੰਖ ਮੂਰਖ ਅੰਧ ਘੋਰ, ਅਸੰਖ ਹੀ ਮੂਰਖ ਨੇ ਜਿਹੜੇ ਹਨੇਰੇ 'ਚ ਹੀ ਜਿਉਂ ਰਹੇ ਨੇ। ਔਰ ਸਭ ਤੋਂ ਵੱਡੀ ਜਿਹੜੀ ਦਿਲਚਸਪ ਗੱਲ ਇਹ ਹੈ, ਜਿਹੜਾ ਮੂਰਖ ਹੁੰਦਾ ਨਾ, ਉਹਨੂੰ ਕਦੇ ਵੀ ਨਹੀਂ ਲੱਗਦਾ ਵੀ ਮੈਂ ਮੂਰਖ ਹਾਂ, ਕਿਉਂਕਿ ਉਹਨੂੰ ਤਾਂ ਲੱਗਦਾ ਵੀ ਮੈਂ ਬਹੁਤ ਸਿਆਣਾ, ਨਾਲੇ ਮੈਂ ਜਿਹੜੇ ਰਾਹ 'ਤੇ ਤੁਰ ਰਿਹਾ ਉਹ ਬਿਲਕੁਲ ਸਹੀ ਰਾਹ ਹੈ, ਇਹ ਬਿਲਕੁਲ ਸਹੀ ਰਸਤਾ ਹੈ। ਵੇਖੋ, ਜਿੰਨਾ ਚਿਰ ਬੰਦਾ ਐਕਸੈਪਟ ਨਹੀਂ ਨਾ ਕਰਦਾ ਕਿ ਮੇਰਾ ਰਾਹ ਗਲਤ ਹੈ, ਮੈਂ ਗਲਤ ਰਾਹ 'ਤੇ ਜਾ ਰਿਹਾ, ਮੈਂ ਗਲਤ ਕਰ ਰਿਹਾ, ਮੈਂ ਜੀਵਨ 'ਚ ਬਹੁਤ ਗਲਤ ਕੰਮ ਕੀਤੇ ਆ, ਮੈਂ ਪਾਪ ਕੀਤੇ ਆ, ਮੈਂ ਬੁਰੇ ਕਰਮ ਕੀਤੇ ਆ, ਉਨਾ ਚਿਰ ਸੁਧਾਰ ਦੀ ਕੋਈ ਗੁੰਜਾਇਸ਼ ਨਹੀਂ ਹੋ ਸਕਦੀ। ਜਿੱਦਣ ਬੰਦਾ ਮੰਨੇਗਾ ਨਾ ਵੀ ਹਾਂ ਮੈਂ ਮੂਰਖ ਹਾਂ, ਮੈਂ ਗਲਤ ਕਰ ਰਿਹਾ, ਮੈਂ ਗਲਤ ਰਾਹ 'ਤੇ ਤੁਰਿਆ, ਮੇਰਾ ਰਸਤਾ ਗਲਤ ਹੈ, ਸਹੀ ਰਸਤਾ ਹੋਰ ਹੈ, ਜਿਹੜੇ ਰਾਹ 'ਤੇ ਮੈਂ ਜਾ ਰਿਹਾ ਇਹ ਸਹੀ ਰਸਤਾ ਨਹੀਂ, ਉਨਾ ਚਿਰ ਉਹਦੇ ਜੀਵਨ ਦੇ ਵਿੱਚ ਸੁਧਾਰ ਜਿਹੜਾ ਉਹ ਨਹੀਂ ਹੋ ਸਕਦਾ। ਸੁਧਾਰ ਉਦੋਂ ਨਹੀਂ ਹੋਣਾ। ਜਿਵੇਂ ਸ਼ੇਖ ਸ਼ਾਦੀ ਦਾ ਹੀ ਬਚਨ ਹੈ, ਉਹ ਕਹਿੰਦੇ ਵੀ ਜਿਹੜਾ ਮੂਰਖ ਬੰਦਾ ਹੈ ਨਾ, ਪੂਰੀ ਦੁਨੀਆ ਦੇ ਵਿਦਵਾਨ ਵੀ ਜੇ ਉਹਨੂੰ ਆਪਣਾ ਗਿਆਨ ਦੇ ਦੇਣ ਨਾ, ਤੂੰ ਇੰਜ ਹੈ ਵੀ ਜਿਵੇਂ ਛਾਨਣੀ ਦੇ ਵਿੱਚ ਪਾਣੀ ਪਾਣਾ ਹੋਵੇ। ਤੁਸੀਂ ਛਾਨਣੀ ਨਾ, ਜਿਹਦੇ 'ਚ ਬਹੁਤ ਸਾਰੇ ਸਰਾਖ ਹੁੰਦੇ ਨੇ, ਉਹਦੇ 'ਚ ਪਾਣੀ ਪਾਓ, ਉਹ ਉੱਤੋਂ ਤੁਸੀਂ ਪਾਣੀ ਪਾਉਂਦੇ ਰਹੋਗੇ, ਉਹ ਪਾਣੀ ਥੱਲਿਓਂ ਨਿਕਲੀ ਜਾਣਾ, ਉਹਦੇ 'ਚ ਪਾਣੀ ਕਦੇ ਠਹਿਰ ਨਹੀਂ ਸਕਦਾ। ਦੂਜੀ ਉਹਨਾਂ ਨੇ ਉਦਾਹਰਨ ਦਿੱਤੀ, ਕਹਿੰਦੇ ਮੂਰਖ ਬੰਦੇ ਨੂੰ ਸਮਝਾਉਣਾ ਕਈ ਵਾਰੀ ਇੰਜ ਹੁੰਦਾ, ਤੁਸੀਂ ਉਹਨੂੰ ਜਿੰਨਾ ਮਰਜ਼ੀ ਗਿਆਨ ਦੇ ਦਿਓ, ਉਹਨੂੰ ਉਹ ਇੰਜ ਹੈ ਵੀ ਜਿਵੇਂ ਪਿੰਜਰੇ ਦੇ ਵਿੱਚ ਹਵਾ ਨੂੰ ਕੈਦ ਕਰਨਾ ਹੋਏ। ਛਾਨਣੀ 'ਚ ਪਾਣੀ ਟਿਕਾਉਣਾ ਤੇ ਪਿੰਜਰੇ 'ਚ ਹਵਾ ਨੂੰ ਕੈਦ ਕਰਨਾ, ਇਹ ਮੁਮਕਿਨ ਨਹੀਂ ਹੋ ਸਕਦਾ। ਇਸੇ ਤਰ੍ਹਾਂ ਹੀ ਮੂਰਖ ਬੰਦੇ ਨੂੰ ਗਿਆਨ ਦੇਣਾ, ਤੁਸੀਂ ਜਿੰਨਾ ਮਰਜ਼ੀ ਸਮਝਾਉਂਦੇ ਰਹੋ, ਜਿੰਨਾ ਮਰਜ਼ੀ ਗਿਆਨ ਦਿੰਦੇ ਰਹੋ, ਉਹਦੇ ਆਪਣੇ ਹੀ ਤਰਕ ਹੁੰਦੇ ਆ, ਕਿਉਂਕਿ ਉਹ ਸੁਣਨਾ ਹੀ ਉਹ ਚਾਹੁੰਦਾ ਜੋ ਉਹਨੂੰ ਚੰਗਾ ਲੱਗਦਾ ਹੈ। ਕਿਉਂਕਿ ਮਾਈਂਡ ਵੀ ਬਾਇਸ ਹੋ ਜਾਂਦਾ ਨਾ, ਇੱਕ ਰਾਹ ਵੱਲ, ਇੱਕ ਵਿਚਾਰ ਵੱਲ। ਜੋ ਬੰਦਾ ਕਰਨਾ ਚਾਹੁੰਦਾ ਹੈ, ਜੋ ਉਹਨੂੰ ਵਧੀਆ ਲੱਗਦਾ ਹੈ, ਜਿੱਧਰ ਦੇ ਉਹਦੇ ਵਿਚਾਰ ਨੇ, ਜਿਸ ਤਰ੍ਹਾਂ ਦੇ ਉਹਦੇ ਬਲੀਵ ਨੇ, ਉਹ ਸੁਣਨਾ ਵੀ ਉਹ ਚੀਜ਼ਾਂ ਹੀ ਚਾਹੇਗਾ। ਉਹਨੂੰ ਤੁਸੀਂ 1 ਘੰਟਾ ਬੋਲਦੇ ਰਹੋਗੇ ਨਾ, ਜੇ ਉਹਦੇ ਪੱਖ ਦੀ ਗੱਲ ਨਹੀਂ, ਉਹ ਨਹੀਂ ਸੁਣੇਗਾ, ਉਹਦੇ ਖਿਲਾਫ ਉਹਦੇ ਤਰਕ ਹੋਣਗੇ। ਔਰ ਜਦੋਂ ਜਿਹੜਾ ਉਹਦੇ ਪੱਖ ਦੀ ਗੱਲ ਕਰੇਗਾ, ਉਹ ਉਹਨੂੰ ਹੀ ਆਪਣਾ ਅਸਲੀ ਮਿੱਤਰ ਸਮਝੇਗਾ, ਉਹਦੇ ਨਾਲ ਹੀ ਉਹ ਗੱਲ ਕਰਨੀ ਚਾਹੇਗਾ, ਕਿਉਂਕਿ ਉਹਦਾ ਮਾਈਂਡ ਉਸ ਤਰ੍ਹਾਂ ਦੇ ਵਿਚਾਰਾਂ ਵੱਲ ਬਾਇਸ ਹੈ, ਉਹ ਉਹੀ ਸੁਣਨਾ ਚਾਹੁੰਦਾ ਹੈ, ਉੱਧਰ ਹੀ ਤੁਰਨਾ ਚਾਹੁੰਦਾ ਹੈ। ਚੰਗਾ ਵਿਚਾਰ ਉਹ ਸੁਣਨਾ ਹੀ ਨਹੀਂ ਚਾਹੁੰਦਾ, ਲੈਣਾ ਹੀ ਨਹੀਂ ਚਾਹੁੰਦਾ, ਉਹਨੂੰ ਐਕਸੈਪਟ ਹੀ ਨਹੀਂ ਕਰਦਾ ਉਹ, ਕਿਉਂਕਿ ਬੰਦਾ ਸੁਣਦਾ ਵੀ ਉਹ ਹੈ ਜੋ ਬੰਦੇ ਦੇ ਅੰਦਰ ਦਾ ਵਾਤਾਵਰਨ ਹੈ, ਜੋ ਸਾਡੇ ਮਾਈਂਡ ਦਾ ਵਾਤਾਵਰਨ ਹੈ ਨਾ, ਜੋ ਸਾਡੇ ਅੰਦਰ ਦਾ ਵਾਤਾਵਰਨ ਹੈ, ਮਾਹੌਲ ਹੈ, ਅਸੀਂ ਸੁਣਦੇ ਵੀ ਉਹ ਹੀ ਕੁਝ ਹਾਂ। ਬੇਸ਼ੱਕ ਇੱਕੋ ਹੀ ਗੱਲ ਹੋਵੇ ਨਾ, ਉਹਨੂੰ
ਜੇ ਅਸੀਂ 5 ਬੰਦਿਆਂ ਨੂੰ ਸੁਣਾਵਾਂਗੇ ਨਾ, ਉਹਦੇ ਅਰਥ 5 ਬੰਦੇ ਅਲੱਗ-ਅਲੱਗ ਤਰੀਕੇ ਨਾਲ ਕਰਨਗੇ। ਇੱਕ ਜਪਜੀ ਸਾਹਿਬ ਦੀ ਪੰਕਤੀ ਦੀ ਵਿਆਖਿਆ ਜੇ ਅਸੀਂ 10 ਬੰਦਿਆਂ ਨੂੰ ਸੁਣਾਉਂਦੇ ਆ ਨਾ, ਉਹ ਜਦੋਂ ਤੁਸੀਂ ਉਹਨਾਂ ਨੂੰ ਪੁੱਛੋਗੇ ਨਾ ਸੁਣਨ ਤੋਂ ਬਾਅਦ, ਉਹ ਸਭ ਆਪੋ ਆਪਣੇ ਤਰੀਕੇ ਨਾਲ ਹੀ ਉਹਦੇ ਵਿਚਾਰ ਜਿਹੜੇ ਨੇ ਪੇਸ਼ ਕਰਨਗੇ, ਕਿਉਂਕਿ ਗੱਲ ਇੱਕੋ ਹੀ ਕਹੀ ਗਈ ਸੀ, ਵਿਆਖਿਆ ਇੱਕੋ ਤਰੀਕੇ ਨਾਲ ਹੀ ਹੋਈ ਸੀ, ਪਰ ਸੁਣੀ ਜਿਹੜੀ ਹੈ ਸਭ ਨੇ ਆਪੋ ਆਪਣੇ ਅੰਦਰ ਦੇ ਮਾਹੌਲ ਦੇ ਮੁਤਾਬਕ ਹੈ। ਜਿਵੇਂ ਜਿਵੇਂ ਕਿਸੇ ਦੇ ਵਿਚਾਰ ਨੇ, ਜਿਵੇਂ ਜਿਵੇਂ ਕਿਸੇ ਦਾ ਬਲੀਵ ਹੈ ਅੰਦਰ ਦਾ, ਉਹ ਉਸ ਤਰੀਕੇ ਨਾਲ ਹੀ ਉਹਨੂੰ ਸੁਣਦਾ ਹੈ। ਇਸ ਕਰਕੇ ਗੁਰੂ ਸਾਹਿਬ ਫਰਮਾਉਂਦੇ ਨੇ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਹੁਣ ਸੁਣਦੇ ਜਾਇਓ, 18ਵੀਂ ਪੌੜੀ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਨੇ ਕਿੰਨੇ ਹੀ ਲੋਕਾਂ ਦਾ ਜ਼ਿਕਰ ਕੀਤਾ ਹੈ। ਬੁਰੇ ਤੋਂ ਬੁਰੇ ਲੋਕ, ਮਾੜੇ ਤੋਂ ਮਾੜੇ ਕਰਮ, ਅਸੰਖੀ ਮੂਰਖ ਨੇ, ਅਸੰਖੀ ਉਹ ਲੋਕ ਨੇ, ਬੇਅੰਤ ਨੇ, ਜਿਹੜੇ ਹਨੇਰੇ 'ਚ ਹੀ ਜਿਉਂ ਰਹੇ ਨੇ, ਜਿਨ੍ਹਾਂ ਨੂੰ ਹਨੇਰੇ 'ਚ ਹੀ ਜਿਉਣਾ ਚੰਗਾ ਲੱਗਦਾ। ਅਸੀਂ ਲੱਖ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ, ਉਹ ਨਹੀਂ ਸਮਝਣਗੇ, ਨਹੀਂ ਸਮਝਾਇਆ ਜਾ ਸਕਦਾ। ਸਤਿਗੁਰੂ ਜੀ ਫਰਮਾਉਂਦੇ ਨੇ, ਸੰਖ ਚੋਰ ਹਰਾਮ ਖੋਰ। ਇਸ ਤਰ੍ਹਾਂ ਦੇ ਬਹੁਤ ਲੋਕ ਨੇ ਜਿਹੜੇ ਚੋਰੀਆਂ ਕਰਦੇ ਨੇ। ਕਿਸੇ ਨੂੰ ਛੋਟਾ ਮੌਕਾ ਮਿਲ ਗਿਆ, ਉਹਨੇ ਛੋਟੀ ਚੋਰੀ ਕਰ ਲਈ, ਜਿਹਨੂੰ ਵੱਡਾ ਮੌਕਾ ਮਿਲ ਗਿਆ ਉਹਨੇ ਵੱਡੀ ਚੋਰੀ ਕਰ ਲਈ। ਫਿਰ ਚੋਰੀਆਂ ਵੀ ਅਲੱਗ-ਅਲੱਗ ਤਰ੍ਹਾਂ ਦੀਆਂ, ਇਕੱਲੀ ਧਨ ਦੀ ਚੋਰੀ ਥੋੜ੍ਹੀ ਹੁੰਦੀ ਹੈ। ਕੋਈ ਧਨ ਦੀ ਚੋਰੀ ਕਰ ਰਿਹਾ ਹੈ, ਕੋਈ ਵਿਚਾਰਾਂ ਦੀ ਚੋਰੀ ਕਰ ਰਿਹਾ ਹੈ, ਕੋਈ ਇੱਜ਼ਤ ਦੀ ਚੋਰੀ ਕਰ ਰਿਹਾ ਹੈ, ਕੋਈ ਕਿਸੇ ਚੀਜ਼ ਦੀ ਚੋਰੀ ਕਰ ਰਿਹਾ, ਕੋਈ ਕਿਸੇ ਚੀਜ਼ ਦੀ ਚੋਰੀ ਕਰ ਰਿਹਾ। ਅਸੰਖ ਨੇ ਚੋਰੀਆਂ ਕਰਨ ਵਾਲੇ, ਅਸੰਖ ਉਹ ਨੇ ਸਤਿਗੁਰੂ ਕਹਿੰਦੇ ਜਿਹੜੇ ਹਰਾਮ ਖੋਰ ਨੇ, ਜਿਹੜੇ ਪਰਾਇਆ ਧਨ ਹੀ ਖਾ ਰਹੇ ਨੇ, ਜਿਹੜੇ ਪਰਾਏ ਧਨ 'ਤੇ ਹੀ ਹਮੇਸ਼ਾ ਨਜ਼ਰ ਰੱਖਦੇ ਨੇ ਵੀ ਉਹਦਾ ਹੱਕ ਵੀ ਖੋਲਾਂ, ਉਹਦਾ ਹੱਕ ਵੀ ਖੋਲਾਂ, ਉਹਦਾ ਧਨ ਵੀ ਮੇਰੇ ਕੋਲ ਆ ਜਾਏ। ਵੇਖੋ ਗੁਰੂ ਸਾਹਿਬ ਦੇ ਉਹਨਾਂ ਬਾਰੇ ਬੜੇ ਕਰੜੇ ਬਚਨ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ। ਸੰਖ ਮੂਰਖ ਅੰਧ ਘੋਰ, ਸੰਖ ਚੋਰ ਹਰਾਮ ਖੋਰ। ਜਿੱਥੇ 17ਵੀਂ ਪੌੜੀ 'ਚ ਕਿਹਾ ਸੀ ਵੀ ਦਾਨੀ ਵੀ ਬੜੇ ਨੇ, ਦਾਤਾਰ ਵੀ ਬੜੇ ਨੇ ਧਰਤੀ ਤੇ ਦੂਜੇ ਪਾਸੇ 18ਵੀਂ ਪੌੜੀ 'ਚ ਕਹਿੰਦੇ ਸਤਿਗੁਰੂ ਵੀ ਜਿੱਥੇ ਦਾਨੀ ਵੀ ਬਹੁਤ ਨੇ, ਚੰਗੇ ਵੀ ਬਹੁਤ ਨੇ, ਪੋਜ਼ਿਟਿਵ ਪੱਖ ਹੈ, ਪੋਜ਼ਿਟਿਵ ਲੋਕ ਨੇ, ਦੂਜਾ ਇਹ ਵੀ ਪੱਖ ਹੈ, ਨੈਗੇਟਿਵ ਪੱਖ ਵੀ ਹੈਗਾ ਹੈ। ਇਸ ਤਰ੍ਹਾਂ ਵੀ ਬਹੁਤ ਲੋਕ ਨੇ ਜਿਹੜੇ ਹਰਾਮ ਖੋਰ ਨੇ, ਜਿਹੜੇ ਚੋਰੀਆਂ ਕਰਦੇ ਨੇ, ਜਿਨ੍ਹਾਂ ਦਾ ਧਿਆਨ ਹਮੇਸ਼ਾ ਰਿਸ਼ਵਤ ਦੇ ਧਨ ਵੱਲ ਹੀ ਰਹਿੰਦਾ ਹੈ ਵੀ ਕਿਸੇ ਨਾ ਕਿਸੇ ਤਰੀਕੇ ਕਿਸੇ ਦਾ ਗਲਾ ਵੱਢ ਕੇ ਮੈਨੂੰ ਥੋੜ੍ਹਾ ਬਹੁਤਾ ਧਨ ਮਿਲ ਜਾਏ, ਮੈਂ ਹੋਰ ਬਹੁਤ ਸਾਰਾ ਧਨ ਇਕੱਠਾ ਕਰ ਲਵਾਂ। ਸੋ ਗੁਰਮੁਖ ਪਿਆਰਿਓ, ਗੁਰੂ ਸਾਹਿਬ ਦੇ ਉਹਨਾਂ ਬਾਰੇ ਵੀ ਬਹੁਤ ਕਰੜੇ ਬਚਨ ਹੈ, ਔਰ ਕਦੇ ਵੀ ਸਾਨੂੰ ਇਸ ਤਰ੍ਹਾਂ ਦੇ ਧਨ ਵੱਲ ਧਿਆਨ ਨਹੀਂ ਰੱਖਣਾ ਚਾਹੀਦਾ, ਕਿਉਂਕਿ ਕੁਦਰਤ ਦਾ ਇਹ ਨਿਯਮ ਹੈ। ਅੱਗੇ ਜ਼ਿਕਰ ਕਰਨਗੇ ਗੁਰੂ ਨਾਨਕ ਦੇਵ ਸਾਹਿਬ ਆਪਣੀ 19ਵੀਂ ਪੌੜੀ ਦੇ ਵਿੱਚ, ਬਈ ਜੋ ਕੁਝ ਵੀ ਅਸੀਂ ਬੀਜਦੇ ਹਾਂ ਨਾ ਉਹ ਸਾਨੂੰ ਵੱਢਣਾ ਪੈਂਦਾ ਹੈ। ਇੱਥੇ ਹਰ ਇੱਕ ਚੀਜ਼ ਗੋਲ ਸਰਕਲ ਵਾਂਗ ਚੱਲ ਰਹੀ ਹੈ। ਮੰਨ ਲਓ ਇੱਕ ਜਗ੍ਹਾ ਤੋਂ ਚੀਜ਼ ਸ਼ੁਰੂ ਹੁੰਦੀ ਹੈ, ਘੁੰਮ ਕੇ ਦੁਬਾਰਾ ਫਿਰ ਉੱਥੇ ਹੀ ਆ ਜਾਂਦੀ ਹੈ। ਅਸੀਂ ਜੋ ਕੁਝ ਵੀ ਬੀਜਦੇ ਹਾਂ, ਕਿਸੇ ਨਾਲ ਕਿਵੇਂ ਦਾ ਵਿਵਹਾਰ ਕਰਦੇ ਹਾਂ, ਕਿਵੇਂ ਦੇ ਕਰਮ ਕਰ ਰਹੇ ਹਾਂ ਆਪਣੇ ਜੀਵਨ ਦੇ ਵਿੱਚ, ਉਹੀ ਚੀਜ਼ਾਂ ਘੁੰਮ ਫਿਰ ਕੇ ਇੱਕ ਦਿਨ ਸਾਡੇ ਕੋਲ ਦੁਬਾਰਾ ਵਾਪਸ ਆ ਜਾਣਗੀਆਂ। ਜੇ ਅਸੀਂ ਕਿਸੇ ਨਾਲ ਜ਼ੁਲਮ ਕਰਦੇ ਹਾਂ, ਕਿਸੇ ਨਾਲ ਧੱਕਾ ਕਰਦੇ ਹਾਂ, ਕਿਸੇ ਦਾ ਹੱਕ ਖੋਹਦੇ ਹਾਂ, ਉਹ ਇੱਕ ਦਿਨ ਸਾਨੂੰ ਵੱਢਣਾ ਪੈਣਾ ਹੈ। ਉਹ ਚੀਜ਼ਾਂ ਇੱਕ ਦਿਨ ਸਾਡੇ ਕੋਲ ਵਾਪਸ ਮੁੜ ਕੇ ਆਉਣਗੀਆਂ, ਔਰ ਕਦੇ ਵੀ ਇਹਨਾਂ 'ਚੋਂ ਸ਼ਾਂਤੀ ਨਹੀਂ ਮਿਲ ਸਕਦੀ। ਹੋ ਸਕਦਾ ਹੈ ਉਹਦਾ ਅਸਰ ਕੱਲ੍ਹ ਨੂੰ ਸਾਡੀ ਹੈਲਥ 'ਤੇ ਪੈ ਜਾਏ, ਹੋ ਸਕਦਾ ਉਹਦਾ ਅਸਰ ਸਾਡੀ ਔਲਾਦ 'ਤੇ ਪੈ ਜਾਏ, ਜਾਂ ਜੀਵਨ ਦੇ ਕਿਸੇ ਹੋਰ ਪੱਖ 'ਤੇ ਪੈ ਜਾਏ। ਸਤਿਗੁਰੂ ਜੀ ਫਰਮਾਉਂਦੇ ਨੇ ਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਨੇ। ਅਸੰਖ ਅਮਰ ਕਰ ਜਾਹੇ ਜੋਰ। ਅਸੰਖ ਉਹ ਨੇ, ਅਮਰ ਦਾ ਇੱਥੇ ਭਾਵ ਹੈ ਹੁਕਮ, ਜਿਹੜੇ ਹੁਕਮ ਚਲਾ ਕੇ ਧਰਤੀ ਤੋਂ ਚਲੇ ਜਾਂਦੇ ਨੇ। ਹੁਕਮ ਜਿੱਥੋਂ ਤੱਕ ਕਿਸੇ ਬੰਦੇ ਦਾ ਚੱਲਦਾ ਉਹ ਚਲਾਉਂਦਾ ਹੀ ਹੈ। ਕਿਸੇ ਦਾ ਹੁਕਮ ਦੁਨੀਆ 'ਤੇ ਚੱਲਦਾ, ਕਿਸੇ ਦਾ ਦੇਸ਼ 'ਚ ਚੱਲਦਾ, ਕਿਸੇ ਦਾ ਪਿੰਡ 'ਚ ਚੱਲਦਾ, ਕਿਸੇ ਦਾ ਘਰ 'ਚ ਚੱਲਦਾ। ਜਿੱਥੇ ਜਿੱਥੇ ਕਿਸੇ ਦਾ ਹੁਕਮ ਚੱਲਦਾ ਹੈ, ਜੇ ਉਹਦੇ ਤੋਂ ਕੋਈ ਮਾੜਾ ਹੈ, ਕੋਈ ਥੱਲੇ ਹੈ, ਕੋਈ ਨਿਮਾਣਾ ਹੈ, ਕਮਜ਼ੋਰ ਹੈ, ਉਹਦੇ 'ਤੇ ਬੰਦਾ ਹੁਕਮ ਚਲਾਉਂਦਾ ਹੀ ਹੈ। ਸਤਿਗੁਰੂ ਕਹਿੰਦੇ ਬੜੇ ਉਹ ਲੋਕ ਨੇ ਜਿਹੜੇ ਧਰਤੀ ਦੇ ਹੁਕਮ ਚਲਾ ਕੇ ਹੀ ਚਲੇ ਜਾਂਦੇ ਨੇ। ਬਹੁਤ ਤਰ੍ਹਾਂ ਦੇ ਆਏ ਹੁਕਮ ਚਲਾਉਣ ਵਾਲੇ ਤੇ ਧਰਤੀ ਤੋਂ ਚਲੇ ਗਏ।
ਅਸੰਖ ਗਲ ਵੱਡ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਬੇਅੰਤ ਉਹ ਨੇ ਜਿਨ੍ਹਾਂ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਸੰਖ ਨੇ ਜਿਹੜੇ ਹੱਤਿਆ, ਜਿਹੜੇ ਲੋਕਾਂ ਦੇ ਗਲ ਵੱਢ ਵੱਢ ਕੇ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਪਿੱਛੇ ਕਿਸੇ ਦੀ ਹੱਤਿਆ ਕਰ ਦਿੰਦੇ ਨੇ, ਥੋੜ੍ਹੀ ਜਿਹੀ ਜ਼ਮੀਨ ਦੇ ਪਿੱਛੇ ਕਿਸੇ ਦਾ ਕਤਲ ਕਰ ਦਿੰਦੇ ਨੇ। ਸਤਿਗੁਰੂ ਫਰਮਾਉਂਦੇ ਨੇ ਬਹੁਤ ਤਰ੍ਹਾਂ ਦੇ ਇਸ ਤਰ੍ਹਾਂ ਦੇ ਲੋਕ ਨੇ, ਅਸੰਖ ਨੇ, ਜਿਹੜੇ ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਅਸੰਖ ਹੀ ਤਰ੍ਹਾਂ ਦੇ ਪਾਪੀ ਨੇ ਜਿਹੜੇ ਅਨੇਕਾਂ ਤਰ੍ਹਾਂ ਦੇ ਪਾਪ ਕਰਦੇ ਨੇ ਧਰਤੀ ਦੇ ਉੱਤੇ। ਔਰ ਕਿੰਨੇ ਤਰ੍ਹਾਂ ਦੇ ਪਾਪ ਸਾਡੇ ਕੋਲੋਂ ਵੀ ਸਾਡੇ ਜੀਵਨ 'ਚ ਹੋ ਜਾਂਦੇ ਆ, ਹਰ ਰੋਜ਼ ਹੁੰਦੇ ਆ, ਜਿਹਦੀ ਕੋਈ ਗਿਣਤੀ ਨਹੀਂ ਹੋ ਸਕਦੀ। ਔਰ ਕੋਈ ਦਾਅਵਾ ਨਹੀਂ ਹੋ ਸਕਦਾ ਵੀ ਮੈਂ ਜੀਵਨ 'ਚ ਕੋਈ ਪਾਪ ਨਹੀਂ ਕਰਦਾ ਜਾਂ ਮੈਂ ਅੱਜ ਕੋਈ ਪਾਪ ਨਹੀਂ ਕੀਤਾ। ਕਿੰਨੇ ਤਰ੍ਹਾਂ ਦੇ ਪਾਪ ਹੋ ਸਕਦੇ ਆ। ਕਈ ਵਾਰੀ ਬੰਦਾ ਚਲੋ ਹੱਥੀਂ ਪਾਪ ਨਹੀਂ ਕਰਦਾ, ਸਰੀਰ ਕਰਕੇ ਨਹੀਂ ਕਰਦਾ, ਮਨ ਵਿੱਚ ਹੀ ਕੋਈ ਬੁਰਾ ਵਿਚਾਰ ਕਿਸੇ ਬਾਰੇ ਆ ਜਾਂਦਾ ਹੈ, ਈਰਖਾ ਆ ਜਾਂਦੀ ਹੈ, ਨਫ਼ਰਤ ਆ ਜਾਂਦੀ ਹੈ, ਕਿਸੇ ਬਾਰੇ ਬੰਦਾ ਬੁਰਾ ਸੋਚ ਲੈਂਦਾ, ਜ਼ੁਬਾਨ ਤੋਂ ਕੋਈ ਮਾੜਾ ਸ਼ਬਦ ਕੱਢ ਦਿੰਦਾ ਹੈ। ਇਸ ਕਰਕੇ ਪਾਤਸ਼ਾਹ ਫਰਮਾਉਂਦੇ ਨੇ ਇਸ ਤਰ੍ਹਾਂ ਦੇ ਲੋਕਾਂ ਦੀ ਵੀ ਕੋਈ ਗਿਣਤੀ ਨਹੀਂ ਹੋ ਸਕਦੀ। ਅਸੰਖ ਕੂੜਿਆਰ ਕੂੜੇ ਫਿਰਾਹੇ, ਅਨੇਕਾਂ ਤਰ੍ਹਾਂ ਦੇ ਉਹ ਲੋਕ ਨੇ, ਅਸੰਖ ਨੇ, ਜਿਹੜੇ ਝੂਠ ਦੇ ਵਿੱਚ ਹੀ ਜਿਉਂ ਰਹੇ ਨੇ, ਜਿਨ੍ਹਾਂ ਦਾ ਕੰਮ ਹੀ ਇਹ ਹੈ ਵੀ ਸਾਰਾ ਦਿਨ ਝੂਠ ਬੋਲਣਾ। ਤੁਸੀਂ ਵੀ ਵੇਖਦੇ ਹੋ ਨਾ, ਬਹੁਤ ਸਾਰੇ ਬੰਦੇ ਲੋਕ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਗੱਲ ਤੇ ਹੀ ਝੂਠ ਬੋਲਦੇ ਆ, ਥੋੜ੍ਹੇ ਥੋੜ੍ਹੇ ਪੈਸਿਆਂ ਪਿੱਛੇ ਝੂਠ ਬੋਲਦੇ ਆ, ਆਪਣੇ ਆਪ ਨੂੰ ਵੱਡਾ ਵਿਖਾਉਣ ਲਈ ਝੂਠ ਬੋਲਦੇ ਆ, ਆਪਣੇ ਆਪ ਨੂੰ ਅਮੀਰ ਵਿਖਾਉਣ ਲਈ ਝੂਠ ਬੋਲਦੇ ਆ, ਕਿਸੇ ਦੀ ਇੱਜ਼ਤ ਘਟਾਉਣ ਲਈ ਝੂਠ ਬੋਲਦੇ ਆ। ਪਾਤਸ਼ਾਹ ਫਰਮਾਉਂਦੇ ਅਸੰਖ ਨੇ ਇਸ ਤਰ੍ਹਾਂ ਦੇ ਲੋਕ ਜਿਨ੍ਹਾਂ ਦਾ ਜੀਵਨ ਹੀ ਝੂਠ ਬਣ ਚੁੱਕਿਆ। ਔਰ ਇੱਕ ਝੂਠ ਬੋਲੋਗੇ ਫਿਰ ਉਹਨੂੰ ਛੁਪਾਉਣ ਲਈ ਤੁਹਾਨੂੰ ਅਨੇਕਾਂ ਝੂਠ ਬੋਲਣੇ ਪੈਣਗੇ। ਇੱਕ ਝੂਠ ਬੋਲਣ ਵਾਸਤੇ ਪਹਿਲਾਂ ਉਹਦੀ ਪੂਰੀ ਪਲਾਨਿੰਗ ਕਰਨੀ ਪੈਂਦੀ ਹੈ, ਫਿਰ ਉਹਨੂੰ ਯਾਦ ਵੀ ਰੱਖਣਾ ਪੈਂਦਾ ਹੈ। ਜਿਹੜਾ ਸੱਚ ਹੁੰਦਾ ਨਾ ਉਹ ਤਾਂ ਸੱਚ ਹੁੰਦਾ ਹੈ, ਉਹਨੂੰ ਤਿਆਰ ਨਹੀਂ ਕੀਤਾ ਜਾ ਸਕਦਾ, ਉਹਨੂੰ ਫਿਰ ਯਾਦ ਰੱਖਣ ਦੀ ਵੀ ਲੋੜ ਨਹੀਂ। ਜਿਹੜਾ ਤੁਸੀਂ ਸੱਚ ਅੱਜ ਬੋਲਤਾ ਉਹ 50 ਸਾਲ ਬਾਅਦ ਵੀ ਸੱਚ ਹੀ ਰਹੇਗਾ। ਝੂਠ ਤੇ ਬੰਦਾ ਭੁੱਲ ਜਾਂਦਾ ਹੈ, ਕਿਉਂਕਿ ਝੂਠ ਨੂੰ ਯਾਦ ਰੱਖਣਾ ਪੈਂਦਾ ਵੀ ਕਿਹੜੇ ਬੰਦੇ ਨੂੰ ਕੀ ਆਖਿਆ ਸੀ, ਕਿੰਨਾ ਕੁ ਕਿਹਾ ਸੀ ਔਰ ਕੀ ਕੁਝ ਕਿਹਾ ਸੀ। ਸੱਚ ਤੇ ਸੱਚ ਹੈ, ਉਹ ਨਾ ਬਣਾਇਆ ਜਾ ਸਕਦਾ ਹੈ, ਨਾ ਮਿਟਾਇਆ ਜਾ ਸਕਦਾ ਹੈ। ਉਹ ਅੱਜ ਵੀ ਸੱਚ ਹੈ, ਉਹ 50 ਸਾਲ 100 ਸਾਲ ਬਾਅਦ ਵੀ ਸੱਚ ਰਹੇਗਾ, ਸਦੀਆਂ ਤੱਕ ਸੱਚ ਰਹੇਗਾ। ਇਸ ਕਰਕੇ ਉਹ ਕਦੇ ਵੀ ਝੂਠ ਨਹੀਂ ਹੋ ਸਕਦਾ। ਝੂਠ ਕਦੇ ਵੀ ਸੱਚ ਦੀ ਬਰਾਬਰੀ ਨਹੀਂ ਕਰ ਸਕਦਾ। ਝੂਠ ਜਿਹੜਾ ਥੋੜ੍ਹੇ ਸਮੇਂ ਲਈ ਬੜਾ ਚਮਕਦਾਰ ਲੱਗ ਸਕਦਾ ਹੈ, ਬੜਾ ਸੋਹਣਾ ਲੱਗ ਸਕਦਾ ਹੈ, ਪਰ ਉਹ ਸੱਚ ਜਿਹੜਾ ਉਹ ਸੱਚ ਦੇ ਬਰਾਬਰ ਕਦੇ ਨਹੀਂ ਹੋ ਸਕਦਾ, ਕਿਉਂਕਿ ਲੰਬੇ ਸਮੇਂ ਬਾਅਦ ਝੂਠ ਜਿਹੜਾ ਉਹ ਫਿੱਕਾ ਪੈ ਜਾਂਦਾ ਹੈ, ਉਹ ਝੂਠਾ ਸਾਬਤ ਹੋ ਜਾਂਦਾ ਹੈ। ਸੱਚ ਜਿਹੜਾ ਉਹ ਸੱਚ ਰਹਿੰਦਾ ਹੈ। ਸਤਿਗੁਰੂ ਜੀ ਅੱਗੇ ਫਰਮਾਉਂਦੇ ਨੇ ਅਸੰਖ ਮਲੇਸ਼ ਮਲ ਭਖ ਖਾਹੇ। ਅਸੰਖ ਉਹ ਨੇ ਮਲੇਸ਼ ਮਾੜੀ ਬੁੱਧੀ ਵਾਲੇ ਜਿਹੜੇ ਮਾੜਾ ਹੀ ਖਾਂਦੇ ਨੇ। ਕਿਸੇ ਦਾ ਧਨ ਖੋਹ ਲੈਣਾ ਖਾ ਲੈਣਾ ਉਹ ਵੀ ਤੇ ਮਾੜਾ ਖਾਣਾ ਹੀ ਹੈ ਨਾ, ਕਿਸੇ ਦਾ ਹੱਕ ਖਾ ਲੈਣਾ ਉਹ ਵੀ ਤੇ ਮਾੜਾ ਖਾਣਾ ਹੀ ਹੈ ਨਾ। ਸਤਿਗੁਰੂ ਕਹਿੰਦੇ ਇਸ ਤਰ੍ਹਾਂ ਦੇ ਵੀ ਬਹੁਤ ਸਾਰੇ ਲੋਕ ਨੇ। ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹਿ ਵਿਚਾਰ। ਸਤਿਗੁਰੂ ਜੀ ਫਰਮਾਉਂਦੇ ਨੇ ਅਸੰਖ ਉਹ ਨੇ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੋ ਸਕਦੀ, ਜਿਹੜੇ ਸਾਰਾ ਦਿਨ ਦੂਜਿਆਂ ਦੀ ਨਿੰਦਿਆ ਕਰ ਕੇ ਆਪਣੇ ਸਿਰ 'ਤੇ ਭਾਰ ਚੁੱਕੀ ਜਾਂਦੇ ਨੇ। ਫਲਾਣਾ ਬੰਦਾ ਮਾੜਾ, ਉਹ ਵੀ ਮਾੜਾ, ਉਹ ਵੀ ਮਾੜਾ, ਬਸ ਮੈਂ ਹੀ ਚੰਗਾ। ਇਹ ਕੀ ਹੈ? ਇਹ ਨਿੰਦਿਆ ਹੀ ਹੈ। ਨਿੰਦਿਆ ਕੀ ਹੈ? ਤੁਸੀਂ ਫੁੱਲ ਨੂੰ ਕੰਡਾ ਕਹਿ ਰਹੇ ਹੋ, ਇਹ ਨਿੰਦਿਆ, ਅਤੇ ਕੰਡੇ ਨੂੰ ਫੁੱਲ ਕਹਿ ਰਹੇ ਹੋ, ਇਹ ਉਸਤਤ ਹੈ। ਕਿਸੇ ਗੱਲ ਨੂੰ ਘਟਾ ਕੇ ਪੇਸ਼ ਕਰਨਾ ਨਿੰਦਿਆ ਹੈ, ਕਿਸੇ ਘੱਟ ਨੂੰ ਵਧਾ ਕੇ ਪੇਸ਼ ਕਰਨਾ ਇਹ ਉਸਤਤ ਹੈ। ਇਹ ਦੋਵੇਂ ਚੀਜ਼ਾਂ ਹੀ ਮਾੜੀਆਂ ਨੇ। ਉਸਤਤ ਨਿੰਦਿਆ ਦੋ ਤਿਆਗੈ, ਖੋਜੈ ਪਦ ਨਿਰਬਾਨਾ। ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਹੈ। ਜਿਹੜਾ ਰੱਬ ਦਾ ਪਿਆਰਾ ਹੈ ਉਹ ਨਾ ਨਿੰਦਿਆ 'ਚ ਪੈਂਦਾ ਹੈ, ਨਾ ਉਸਤਤ ਵਿੱਚ ਪੈਂਦਾ ਹੈ। ਉਹ ਦੋਨਾਂ ਚੀਜ਼ਾਂ ਤੋਂ ਹੀ ਮੁਕਤ ਰਹਿੰਦਾ ਹੈ। ਇਸ ਕਰਕੇ ਨਿੰਦਿਆ ਕੀ ਹੈ? ਕੰਡੇ ਨੂੰ
ਫੁੱਲ ਨੂੰ ਕੰਡਾ ਕਹਿਣਾ ਇਹ ਨਿੰਦਿਆ ਹੈ, ਤੇ ਕੰਡੇ ਨੂੰ ਫੁੱਲ ਕਹਿਣਾ ਇਹ ਉਸਤਤ ਹੈ। ਔਰ ਦੁਨੀਆ 'ਚ ਇਸ ਤਰ੍ਹਾਂ ਬਹੁਤ ਜ਼ਿਆਦਾ ਚੱਲਦਾ ਹੈ। ਬਹੁਤ ਸਾਰੇ ਲੋਕ ਇਸ ਤਰ੍ਹਾਂ ਕਰਦੇ ਨੇ। ਗੁਰੂ ਨਾਨਕ ਦੇਵ ਸਾਹਿਬ ਜੀ ਫਰਮਾਉਂਦੇ ਨੇ ਅਸੰਖ ਨੇ। ਹੁਣ ਇੱਕ ਪਾਸੇ ਉਹ ਨੇ ਅਸੰਖ ਮੋਣ ਦੇ ਲਾਏ ਤਾਰ, ਜਿਹੜੇ ਚੁੱਪ ਹੀ ਰਹਿੰਦੇ ਨੇ, ਜਿਹੜੇ ਨਾ ਕਿਸੇ ਦੀ ਉਸਤਤ ਕਰਦੇ ਨੇ ਨਾ ਕਿਸੇ ਦੀ ਨਿੰਦਿਆ ਕਰਦੇ ਨੇ, ਬਸ ਰੱਬ ਦੀ ਭਗਤੀ 'ਚ ਮਸਤ। ਵੀ ਆਪਣੀ ਜ਼ੁਬਾਨ ਤੋਂ ਕਿਸੇ ਬਾਰੇ ਮਾੜਾ ਕਿਉਂ ਬੋਲਣਾ, ਮਾੜਾ ਸ਼ਬਦ ਕਿਉਂ ਕੱਢਣਾ। ਕਈਆਂ ਦੀ ਇਹ ਸੋਚ ਹੈ, ਬਹੁਤ ਸਾਰੇ ਲੋਕ ਨੇ। ਪਰ ਸਤਿਗੁਰੂ ਕਹਿੰਦੇ ਇਹਦੇ ਬਿਲਕੁਲ ਓਪੋਜਿਟ ਉਹ ਲੋਕ ਵੀ ਬਹੁਤ ਹਨ ਜਿਹੜੇ ਅਸੰਖ ਨਿੰਦਕ ਸਿਰ ਕਰੈ ਭਾਰ। ਹੁਣ ਇਹ ਦੋਵੇਂ ਪੰਕਤੀਆਂ ਨੂੰ ਤੁਸੀਂ ਮਿਲਾ ਕੇ ਵੇਖੋ, 17ਵੀਂ ਪੌੜੀ ਤੇ 18ਵੀਂ ਪੌੜੀ। 17ਵੀਂ ਪੌੜੀ 'ਚ ਮਹਾਰਾਜ ਕਹਿੰਦੇ ਨੇ ਅਸੰਖ ਮੋਣ ਦੇ ਲਾਏ ਤਾਰ, ਚੁੱਪ ਰਹਿਣ ਵਾਲੇ, ਤੇ ਦੂਜੇ ਪਾਸੇ ਅਸੰਖ ਨਿੰਦਕ ਸਿਰ ਕਰੈ ਭਾਰ, ਜਿਹੜੇ ਸਾਰਾ ਦਿਨ ਚੁੱਪ ਹੀ ਨਹੀਂ ਕਰਦੇ, ਸਾਰਾ ਦਿਨ ਹੀ ਜ਼ੁਬਾਨ 'ਚੋਂ ਬੋਲਦੇ ਰਹਿੰਦੇ ਨੇ, ਨਿੰਦਿਆ ਕਰਦੇ ਰਹਿੰਦੇ ਨੇ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਭਗਤ ਕਬੀਰ ਸਾਹਿਬ ਕਹਿੰਦੇ ਨੇ ਲੋਕੋ ਮੇਰੀ ਨਿੰਦਿਆ ਕਰੋ, ਮੈਨੂੰ ਚੰਗਾ ਲੱਗਦਾ ਹੈ, ਮੈਨੂੰ ਵਧੀਆ ਲੱਗਦਾ ਕੋਈ ਮੇਰੀ ਨਿੰਦਿਆ ਕਰੇ। ਇੱਕ ਮਹਾਂਪੁਰਸ਼ ਨੇ ਬਚਨ ਕਹੇ ਸਨ ਵੀ ਜਿਹੜਾ ਨਿੰਦਕ ਹੈ ਨਾ, ਨਿੰਦਿਆ ਕਰਨ ਵਾਲਾ, ਉਹ ਕਹਿੰਦੇ ਮੈਂ ਤੇ ਉਹਨੂੰ ਆਪਣੇ ਮਾਂ ਪਿਓ ਤੋਂ ਵੀ ਉੱਚਾ ਸਮਝਦਾ। ਤੇ ਕਿਸੇ ਨੇ ਪੁੱਛਿਆ ਉਹਨਾਂ ਤੋਂ ਵੀ ਕਿਉਂ, ਤੇ ਉਹਨਾਂ ਕਿਹਾ ਜਿਹੜਾ ਮਾਂ ਪਿਓ ਹੁੰਦਾ, ਮਾਤਾ ਪਿਤਾ ਹੁੰਦਾ ਹੈ, ਉਹ ਤੇ ਛੋਟਿਆਂ ਹੁੰਦਿਆਂ ਬੱਚੇ ਦੀ ਕੱਲੀ ਮਲ ਮੂਤਰ ਹੀ ਧੋਂਦਾ ਨਾ। ਮਾਂ ਬੱਚੇ ਦੇ ਕੱਪੜੇ ਸਾਫ਼ ਕਰਦੀ ਹੈ, ਉਹਦਾ ਮਲ ਮੂਤਰ ਸਾਫ਼ ਕਰਦੀ ਹੈ। ਤੇ ਜਿਹੜਾ ਨਿੰਦਕ ਹੁੰਦਾ ਹੈ ਉਹ ਹੱਥਾਂ ਨਾਲ ਨਹੀਂ, ਜ਼ੁਬਾਨ ਦੇ ਨਾਲ ਕਿਸੇ ਦੇ ਪਾਪਾਂ ਨੂੰ, ਕਿਸੇ ਦੇ ਅਵਗੁਣਾਂ ਨੂੰ ਜ਼ੁਬਾਨ ਦੇ ਨਾਲ ਸਾਫ਼, ਜੀਭ ਨਾਲ ਸਾਫ਼ ਕਰ ਰਿਹਾ ਹੁੰਦਾ ਹੈ। ਇਸ ਕਰਕੇ ਉਹ ਕਹਿੰਦੇ ਮੈਂ ਤੇ ਉਹਨੂੰ ਮਾਂ ਪਿਓ ਤੋਂ ਵੀ ਉੱਚਾ ਸਮਝਦਾ। ਉਹ ਕੱਲਾ ਹੱਥਾਂ ਨਾਲ ਹੀ ਨਹੀਂ ਸਾਫ਼ ਕਰਦਾ, ਉਹ ਜੀਭ ਦੇ ਨਾਲ ਕਿਸੇ ਦੇ ਅਵਗੁਣਾਂ ਨੂੰ, ਕਿਸੇ ਦੀ ਮੈਲ ਨੂੰ ਜਿਹੜਾ ਉਹ ਸਾਫ਼ ਕਰ ਰਿਹਾ ਹੁੰਦਾ ਹੈ। ਸੋ ਇਸ ਕਰਕੇ ਇਹਦੇ ਤੋਂ ਬਚਣਾ ਚਾਹੀਦਾ ਹੈ। ਵੈਸੇ ਕਈ ਵਾਰੀ ਚਲੋ ਬੰਦਾ ਜ਼ੁਬਾਨ ਤੋਂ ਵੀ ਬੋਲਦਾ ਹੈ, ਕਿਸੇ ਦੀ ਨਿੰਦਿਆ ਕਰਦਾ ਹੈ, ਤੇ ਬੰਦਾ ਆਪਣੀ એનર્ਜੀ ਵੀ ਵੇਸਟ ਕਰਦਾ ਹੈ, ਨਾਲੇ ਕਿਸੇ ਦੀ ਨਿੰਦਿਆ ਕਰਕੇ ਐਵੇਂ ਫਾਲਤੂ ਕਿਸੇ ਦਾ ਭਾਰ ਆਪਣੇ ਸਿਰ ਤੇ ਚੁੱਕਦਾ ਹੈ। ਤੇ ਦੂਜਾ ਕਈ ਵਾਰੀ ਜੇ ਬੰਦਾ ਮਨ 'ਚ ਵੀ ਕਿਸੇ ਬਾਰੇ ਸੋਚ ਰਿਹਾ ਹੁੰਦਾ ਹੈ, ਉਹ ਵੀ ਤੇ ਟਾਈਮ ਵੇਸਟ ਹੀ ਹੈ ਨਾ, ਆਪਣੀ એનર્ਜੀ ਹੀ ਵੇਸਟ ਕਰ ਰਿਹਾ ਹੁੰਦਾ ਹੈ। ਜੇ ਅਸੀਂ ਮਨ ਵਿੱਚ ਵੀ ਕਿਸੇ ਬਾਰੇ ਸੜ ਰਹੇ ਹਾਂ, ਬੁਰੇ ਵਿਚਾਰ ਸਾਡੇ ਅੰਦਰ ਆ ਰਹੇ ਨੇ, ਈਰਖਾ ਵਾਲੇ ਵਿਚਾਰ ਅੰਦਰ ਆ ਰਹੇ ਨੇ, ਤੇ ਕੀ ਹੈ ਅਸੀਂ ਸਾਰਾ ਦਿਨ ਆਪਣਾ ਸਮਾਂ ਹੀ ਵਿਅਰਥ ਕਰ ਰਹੇ ਹਾਂ। ਉਹ ਸਮਾਂ ਜੇ ਪ੍ਰਮਾਤਮਾ ਦੇ ਨਾਮ 'ਚ ਲਾਇਆ ਜਾਏ, ਜੇ ਉਹ ਸਮਾਂ ਵਾਹਿਗੁਰੂ ਵਾਹਿਗੁਰੂ ਜਪਿਆ ਜਾਏ, ਜੇ ਮੰਨ ਲਓ ਅਸੀਂ ਅੰਦਰ ਹੀ ਕਿਸੇ ਬਾਰੇ ਬੁਰਾ ਸੋਚ ਰਹੇ ਹਾਂ, ਤੇ ਉਹਨਾਂ ਸਮਾਂ ਅਸੀਂ ਆਪਣੇ ਅੰਦਰ ਵਾਹਿਗੁਰੂ ਵਾਹਿਗੁਰੂ ਜਪ ਲਈਏ, ਤੇ ਅਸੀਂ ਧਰਮ ਦੇ ਰਾਹ 'ਤੇ ਕਿੰਨੇ ਕਦਮ ਅੱਗੇ ਵੱਧ ਸਕਦੇ ਹਾਂ। ਪਰ ਜਿਹੜੀਆਂ ਇਹ ਚੀਜ਼ਾਂ ਨੇ ਸਾਨੂੰ ਹੋਰ ਵੀ ਥੱਲੇ ਖਿੱਚ ਕੇ ਲੈ ਜਾਂਦੀਆਂ, ਹੋਰ ਵੀ ਪਿੱਛੇ ਖਿੱਚ ਲੈਂਦੀਆਂ ਨੇ। ਸੰਖ ਨਿੰਦਕ ਸਿਰ ਕਰੈ ਭਾਰ, ਨਾਨਕ ਨੀਚ ਕਹਿ ਵਿਚਾਰ। ਬੜੀ ਨਿਮਰਤਾ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਫਰਮਾਉਂਦੇ ਨੇ ਨਾਨਕ ਨਿਮਾਣਾ ਇਹਨਾਂ ਲੋਕਾਂ ਬਾਰੇ ਵਿਚਾਰ ਕਰਦਾ। ਹੁਣ ਜਿਹੜੀ ਪੰਕਤੀ ਹੈ ਨਾ, ਨਾਨਕ ਨੀਚ ਕਹਿ ਵਿਚਾਰ, ਇਹ ਗੁਰੂ ਨਾਨਕ ਦੇਵ ਸਾਹਿਬ ਨੇ ਕਿਉਂ ਇਹ ਬਖਸ਼ਿਸ਼ ਕੀਤੀ? ਤੁਸੀਂ ਇਹ ਸਾਰੀ ਪੌੜੀ ਤੋਂ 18ਵੀਂ ਪੜ੍ਹੋਗੇ ਨਾ, ਅਸੰਖ ਮੂਰਖਾਂ ਘੋਰ, ਅਸੰਖ ਚੋਰ ਹਰਾਮ ਖੋਰ, ਸਾਰੀ ਪੌੜੀ ਬਈ ਮੂਰਖ ਵੀ ਬੜੇ ਨੇ, ਪਾਪੀ ਵੀ ਬੜੇ ਨੇ, ਬੁਰੇ ਲੋਕ ਵੀ ਬਹੁਤ ਨੇ, ਝੂਠ ਬੋਲਣ ਵਾਲੇ ਵੀ ਬੜੇ ਐ, ਨਿੰਦਿਆ ਕਰਨ ਵਾਲੇ ਵੀ ਬੜੇ ਐ। ਸਤਿਗੁਰੂ ਜੀ ਇੱਥੇ ਦੱਸਣਾ ਚਾਹੁੰਦੇ ਆ ਵੀ ਅਸੀਂ ਆਪਣੇ ਆਪ ਨੂੰ ਕੋਈ ਵੱਡਾ ਨਹੀਂ ਸਮਝ ਰਹੇ, ਬਈ ਕਿਤੇ ਨਾ ਸੋਚੇ ਕੋਈ ਬਈ ਅਸੀਂ ਆਪਣੇ ਆਪ ਨੂੰ ਬੜਾ ਉੱਚਾ ਸਮਝ ਰਹੇ ਹਾਂ ਤੇ ਦੂਜਿਆਂ ਨੂੰ ਨੀਵਾਂ ਕਹਿ ਰਹੇ ਹਾਂ ਵੀ ਧਰਤੀ 'ਤੇ ਬੜੇ ਪਾਪੀ ਲੋਕ ਨੇ, ਮੂਰਖ ਬੜੇ ਨੇ, ਝੂਠ ਬੋਲਣ ਵਾਲੇ ਬੜੇ ਨੇ, ਨਿੰਦਿਆ ਕਰਨ ਵਾਲੇ ਬੜੇ ਨੇ। ਨਹੀਂ ਨਹੀਂ, ਨਾਨਕ ਨੀਚ ਕਹਿ ਵਿਚਾਰ। ਇਹ ਨਿਮਾਣਾ ਨਾਨਕ ਉਹਨਾਂ ਲੋਕਾਂ ਦੇ ਬਾਰੇ ਸਤਿਗੁਰੂ ਜੀ ਫਰਮਾਉਂਦੇ ਨੇ, ਇਹ ਬਚਨ ਕਰ ਰਹੇ ਹਨ। ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਹੁਣ ਇੱਥੇ ਨਾ ਇੱਕ ਪੰਕਤੀ ਜਿਹੜੀ 17ਵੀਂ ਪੌੜੀ 'ਚ ਆਈ ਸੀ, ਕੁਦਰਤ ਕਵਣ ਕਹਾਂ ਵਿਚਾਰ, ਉਹ ਨਹੀਂ, ਉਹਦੇ ਜਗ੍ਹਾ 'ਤੇ ਸਤਿਗੁਰੂ ਜੀ ਨੇ ਨਾਨਕ ਨੀਚ ਕਹਿ ਵਿਚਾਰ ਉਚਾਰਨ ਕੀਤਾ, ਬਖਸ਼ਿਸ਼ ਕੀਤੀ। ਗੌਰ ਨਾਲ ਕਦੇ ਪੜ੍ਹਿਓ 17ਵੀਂ ਪੌੜੀ ਦੀ ਉਹ ਪੰਕਤੀ, ਕੁਦਰਤ ਕਵਣ ਕਹਾਂ ਵਿਚਾਰ, ਉਹ 18ਵੀਂ ਪੌੜੀ 'ਚ ਨਹੀਂ ਆਈ, ਉਹਦੀ ਜਗ੍ਹਾ 'ਤੇ ਨਾਨਕ ਨੀਚ ਕਹਿ ਵਿਚਾਰ ਆ ਗਿਆ। ਕਿਉਂਕਿ ਇੱਥੇ ਸਤਿਗੁਰੂ ਨੇ ਜਦੋਂ 17ਵੀਂ ਪੌੜੀ ਦੀ ਬਖਸ਼ਿਸ਼ ਕੀਤੀ, ਉੱਥੇ ਕਿਹਾ ਵੀ ਤੇਰੀ ਕੁਦਰਤ ਦਾ ਅੰਤ ਨਹੀਂ ਪਾਇਆ ਜਾ ਸਕਦਾ, ਵੀ ਇੱਥੇ ਜਪੀ ਤਪੀ ਦਾਨੀ ਭਗਤ ਸੂਰਮੇ ਬੇਅੰਤ ਨੇ,
ਜਦੋਂ ਮਾੜਿਆਂ ਦੀ ਗੱਲ ਆਈ ਤੇ ਫਿਰ ਉੱਥੇ ਕੁਦਰਤ ਕਵਣ ਕਹਾਂ ਵਿਚਾਰ ਨਹੀਂ ਕਿਹਾ, ਉੱਥੇ ਇਹ ਕਿਹਾ ਨਾਨਕ ਨੀਚ ਕਹਿ ਵਿਚਾਰ। ਤੇ ਅੱਗੇ ਫਿਰ ਕਹਿੰਦੇ ਨੇ ਵਾਰਿਆ ਨਾ ਜਾਵਾਂ ਇੱਕ ਵਾਰ, ਤੇਰੇ ਤੋਂ ਮੈਂ ਇੱਕ ਵਾਰ ਵੀ ਕੁਰਬਾਨ ਨਹੀਂ ਹੋ ਸਕਦਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੈਨੂੰ ਚੰਗਾ ਲੱਗਦਾ ਵਾਹਿਗੁਰੂ ਜੀ ਉਹੀ ਹੁੰਦਾ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਤੂੰ ਸਦਾ ਹੀ ਸਲਾਮਤ ਹੈ, ਸਦਾ ਹੀ ਰਹਿਣ ਵਾਲਾ ਹੈ। ਅਸੰਖ ਨਾਮ ਅਸੰਖ ਥਾਮ, ਅਗੰਮ ਆਗੰਮ ਅਸੰਖ ਲੋ। ਅਸੰਖ ਨਾਮ ਅਸੰਖ ਥਾਮ, ਅਗੰਮ ਅਗੰਮ ਅਸੰਖ ਲੋ। ਸਤਿਗੁਰੂ ਜੀ ਫਰਮਾਉਂਦੇ ਨੇ ਇਸ ਧਰਤੀ ਦੇ ਉੱਤੇ ਵਾਹਿਗੁਰੂ ਨੇ ਜਿਹੜੇ ਜੀਵ ਜੰਤੂ ਪੈਦਾ ਕੀਤੇ ਹਨ ਜਾਂ ਵਨਸਪਤੀ ਪੈਦਾ ਕੀਤੀ ਹੈ, ਉਹਨਾਂ ਦੇ ਨਾਮ ਵੀ ਅਸੰਖ ਨੇ। ਇੰਨੇ ਤਰ੍ਹਾਂ ਦੇ ਨਾਮ ਨੇ ਜਿਨ੍ਹਾਂ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਵੇਖੋ, ਕੋਈ ਵੀ ਚੀਜ਼ ਕੁਦਰਤ ਨੇ ਪਹਿਲਾਂ ਪੈਦਾ ਕੀਤੀ ਹੈ, ਨਾਮ ਉਹਨੂੰ ਬਾਅਦ ਵਿੱਚ ਮਿਲਿਆ। ਇਹ ਨਹੀਂ ਕਦੇ ਵੀ ਹੋਇਆ ਬਈ ਨਾਂ ਪਹਿਲਾਂ ਰੱਖ ਦਿੱਤਾ ਜਾਏ ਤੇ ਉਹ ਚੀਜ਼ ਬਾਅਦ ਵਿੱਚ ਬਣੀ ਹੋਏ। ਵਾਹਿਗੁਰੂ ਦੀਆਂ ਜਿੰਨੀਆਂ ਬਣਾਈਆਂ ਚੀਜ਼ਾਂ ਨੇ, ਨਾਮ ਉਹਨਾਂ ਨੂੰ ਬੰਦੇ ਨਹੀਂ ਦਿੱਤਾ ਨਾ। ਸ਼ੇਰ ਨੂੰ ਨਾਮ ਸ਼ੇਰ ਦਾ ਬੰਦੇ ਨਹੀਂ ਦਿੱਤਾ। ਫਿਰ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ, ਅਲੱਗ-ਅਲੱਗ ਦੇਸ਼ਾਂ ਦੇ ਵਿੱਚ, ਧਰਤੀ ਦੇ ਅਲੱਗ-ਅਲੱਗ ਥਾਵਾਂ ਦੇ ਲੋਕਾਂ ਨੇ ਨਾਮ ਵੀ ਆਪਣੀ ਭਾਸ਼ਾ 'ਚ ਹੀ ਦਿੱਤੇ। ਫਿਰ ਸਤਿਗੁਰੂ ਜੀ ਫਰਮਾਉਂਦੇ ਨੇ ਕਿੰਨੇ ਹੀ ਤਰ੍ਹਾਂ ਦੇ ਜੀਵ ਜੰਤੂ ਨੇ, ਉਹਨਾਂ ਦੇ ਕਿੰਨੇ ਹੀ ਤਰ੍ਹਾਂ ਦੇ ਨਾਮ ਨੇ। ਫਿਰ ਅਲੱਗ ਭਾਸ਼ਾ 'ਚ ਅਲੱਗ ਨਾਮ, ਅਲੱਗ ਜਗ੍ਹਾ 'ਤੇ ਜਾ ਕੇ ਅਲੱਗ ਨਾਮ, ਉਹਦਾ ਵੀ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਸੰਖ ਨਾਮ ਸੰਖ ਥਾਮ। ਫਿਰ ਇਹਨਾਂ ਜੀਵ ਜੰਤੂਆਂ ਦੀਆਂ ਕਿੰਨੀਆਂ ਕੁ ਥਾਵਾਂ ਨੇ, ਔਰ ਇਸ ਧਰਤੀ ਦੇ ਉੱਤੇ ਹੀ ਇਸ ਤਰ੍ਹਾਂ ਦੀਆਂ ਬੇਅੰਤ ਥਾਵਾਂ ਨੇ ਜਿਨ੍ਹਾਂ ਦਾ ਕੋਈ ਅੰਤ ਨਹੀਂ ਪੈ ਸਕਦਾ। ਜੇ ਅਸੀਂ ਸੋਚੀਏ ਨਾ ਵੀ ਬੰਦੇ ਨੇ ਧਰਤੀ ਦੀ ਬਹੁਤ ਜ਼ਿਆਦਾ ਖੋਜ ਕਰ ਲਈ ਹੈ ਤੇ ਅਸੀਂ ਭੁਲੇਖੇ ਦੇ ਵਿੱਚ ਹੋਵਾਂਗੇ। ਜਿਹੜੀ ਸਾਡੀ ਧਰਤੀ ਦੀ ਮੋਟਾਈ ਹੈ ਨਾ, ਧਰਤੀ ਦੀ ਮੋਟਾਈ ਉਹ 13,000 ਕਿਲੋਮੀਟਰ ਹੈ ਤੇ ਕਹਿੰਦੇ ਮਨੁੱਖ ਸਿਰਫ ਹਾਲੇ 12-13 ਕਿਲੋਮੀਟਰ ਤੱਕ ਹੀ ਇਹਨੂੰ ਅੰਦਰ ਤੋਂ ਖੋਜ ਸਕਿਆ। ਮੰਨ ਲਓ ਜਿਵੇਂ ਇੱਕ ਫਲ ਹੋਵੇ ਨਾ, ਮੰਨ ਲਓ ਇੱਕ ਸੇਬ ਦਾ ਫਲ ਹੀ ਹੈ, ਉਹਦੀ ਮੋਟਾਈ ਹੁੰਦੀ ਹੈ, ਉਹਦੇ ਉੱਤੇ ਇੱਕ ਬਰੀਕ ਜਿਹਾ ਛਿਲਕਾ ਹੁੰਦਾ ਹੈ। ਅੱਜ ਤੱਕ ਮਨੁੱਖ ਨੇ ਉਹ ਧਰਤੀ ਦਾ ਛਿਲਕਾ ਵੀ ਪਾਰ ਨਹੀਂ ਕੀਤਾ। ਔਰ ਸਤਿਗੁਰੂ ਜੀ ਫਰਮਾਉਂਦੇ ਨੇ ਅਸੰਖ ਨਾਮ ਅਸੰਖ ਥਾਮ, ਅਗੰਮ ਅਗੰਮ ਅਸੰਖ ਲੋ। ਅਸੰਖੀ ਭਵਨ ਨੇ, ਅਸੰਖੀ ਇਸ ਤਰ੍ਹਾਂ ਦੀਆਂ ਥਾਵਾਂ ਨੇ। ਬ੍ਰਹਿਮੰਡ ਦੀ ਤਾਂ ਗੱਲ ਦੂਰ ਦੀ ਰਹੀ, ਅੱਜ ਤੱਕ ਪੂਰੀ ਧਰਤੀ ਨੂੰ ਵੀ ਨਹੀਂ ਖੋਜਿਆ ਜਾ ਸਕਿਆ। ਔਰ ਧਰਤੀ ਦੇ ਅੰਦਰ ਇੰਨੀ ਜ਼ਿਆਦਾ ਗਰਮੀ ਹੈ, ਜਿੰਨਾ ਤੁਸੀਂ ਅੰਦਰ ਗਹਿਰਾਈ 'ਚ ਜਾਂਦੇ ਜਾਓਗੇ ਜਿਹੜਾ ਟੈਂਪਰੇਚਰ ਹੈ ਉਹ ਹਜ਼ਾਰਾਂ ਡਿਗਰੀਆਂ 'ਤੇ ਪਹੁੰਚ ਜਾਂਦਾ ਹੈ। ਉੱਥੇ ਮਨੁੱਖ ਦੇ ਬਣਾਏ ਔਜ਼ਾਰ ਵੀ ਜਿਹੜੇ ਆ ਉਹ ਫੇਲ ਹੋ ਜਾਂਦੇ ਆ। ਸੋ ਸਤਿਗੁਰੂ ਜੀ ਫਰਮਾਉਂਦੇ ਹਨ ਅਸੰਖ ਨਾਮ ਅਸੰਖ ਥਾਮ, ਅਗੰਮ ਅਗੰਮ ਅਸੰਖ ਲੋ। ਅਗੰਮ ਦਾ ਭਾਵ ਹੈ ਜਿੱਥੇ ਬੰਦੇ ਦੀ ਪਹੁੰਚ ਜਿਹੜੀ ਹੈ ਉਹ ਨਹੀਂ ਹੋ ਸਕਦੀ। ਉਹ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਥਾਵਾਂ ਨੇ ਜਿਹੜੀਆਂ ਬੰਦੇ ਦੀ ਪਹੁੰਚ ਤੋਂ ਵੀ ਬਾਹਰ ਦੀ ਗੱਲ ਹੈ। ਤੇ ਜੇ ਅਸੀਂ ਬ੍ਰਹਿਮੰਡ ਦੀ ਗੱਲ ਕਰ ਲਈਏ ਤੇ ਉਹਦਾ ਅੰਤ ਹੀ ਨਹੀਂ ਪਾਇਆ ਜਾ ਸਕਦਾ। ਨਾਸਾ ਨੇ 1977 ਦੇ ਵਿੱਚ ਭੇਜਿਆ ਸੀ ਨਾ ਵਾਈਜ਼ਰ 1, ਫਿਰ ਵਾਈਜ਼ਰ 2 ਭੇਜਿਆ, ਵਾਈਜ਼ਰ 1 ਭੇਜਿਆ। ਤੇ ਜਿਹੜੇ ਕਹਿੰਦੇ ਆ ਵੀ ਮਈ 2025 ਦੇ ਵਿੱਚ ਉਹ ਧਰਤੀ ਤੋਂ ਕੋਈ 25 ਅਰਬ ਕਿਲੋਮੀਟਰ ਦੂਰ ਸੀ, ਔਰ ਜਿਹਦੀ ਰਫ਼ਤਾਰ ਜਿਹੜੀ ਉਹ 1 ਘੰਟੇ ਵਿੱਚ ਉਹ 61,000 ਕਿਲੋਮੀਟਰ ਦਾ ਸਫ਼ਰ ਤੈਅ ਕਰਦਾ ਹੈ। ਇੱਕ ਲਾਈਟ ਈਅਰ ਨੂੰ ਪੂਰਾ, ਲਾਈਟ ਈਅਰ ਦਾ ਜਿਹੜਾ, ਕਿਉਂਕਿ ਸਪੇਸ ਦੇ ਵਿੱਚ ਜਿਹੜੀ ਦੂਰੀ ਹੈ ਨਾ ਉਹ ਪ੍ਰਕਾਸ਼ ਦੀ ਕਿਰਨ ਤੋਂ ਮਾਪੀ ਜਾਂਦੀ ਹੈ ਵੀ ਪ੍ਰਕਾਸ਼ ਦੀ ਕਿਰਨ 1 ਸਾਲ ਵਿੱਚ ਕਿੰਨਾ ਸਫ਼ਰ ਤੈਅ ਕਰੇਗੀ। ਇੱਕ ਲਾਈਟ ਈਅਰ ਪੂਰਾ ਕਰਨ ਦੇ ਵਿੱਚ ਉਹਨੂੰ 17,000 ਸਾਲ ਲੱਗ ਜਾਣਗੇ। ਤੇ ਜਿਹੜੀ ਸਾਡੀ ਇਕੱਲੀ ਗਲੈਕਸੀ ਹੈ ਮਿਲਕੀ ਵੇ, ਉਹ 1 ਲੱਖ ਲਾਈਟ ਈਅਰ ਵਿੱਚ ਫੈਲੀ ਹੋਈ ਹੈ। ਮਤਲਬ ਸਾਡੀ ਇੱਕ ਗਲੈਕਸੀ ਨੂੰ ਪਾਰ ਕਰਨਾ ਹੀ ਔਖਾ ਹੈ। ਫਿਰ ਇੱਕ ਜਿਹੜਾ ਸਾਡਾ ਸੂਰਜ ਹੈ ਉਹਦੇ ਵਿੱਚ ਜਿਹੜੀਆਂ ਸਾਡੀ ਧਰਤੀ ਹੈ 13 ਲੱਖ ਧਰਤੀਆਂ ਇਕੱਲੇ ਸੂਰਜ ਵਿੱਚ ਸਮਾ ਸਕਦੀਆਂ ਨੇ। ਤੇ ਇਸ ਤਰ੍ਹਾਂ ਦੇ ਵੀ ਵੱਡੇ ਵੱਡੇ ਤਾਰੇ ਖੋਜੇ ਜਾ ਚੁੱਕੇ ਹਨ ਜਿਨ੍ਹਾਂ ਦੇ ਵਿੱਚ ਕਰੋੜਾਂ ਕਰੋੜਾਂ ਇਸ ਤਰ੍ਹਾਂ ਦੇ ਸੂਰਜ ਸਮਾ ਸਕਦੇ ਆ। ਇੱਕ ਤਾਰੇ ਦੀ ਖੋਜ ਹੋਈ ਰੀਗਲ, ਜਿਹਦਾ ਨਾਮ ਹੈ, ਉਹਦੇ 'ਚ ਕਹਿੰਦੇ 5 ਲੱਖ ਸੂਰਜ, ਜਿਹੜਾ ਸਾਡਾ ਸੂਰਜ ਹੈ 5 ਲੱਖ ਇਸ ਤਰ੍ਹਾਂ ਦੇ ਸੂਰਜ ਸਮਾ ਸਕਦੇ ਨੇ। ਤੇ ਜੇ ਧਰਤੀ ਦੀ ਗੱਲ ਆਵੇ
ਤੇ 65,000 ਕਰੋੜ ਧਰਤੀਆਂ ਇਸ ਤਰ੍ਹਾਂ ਦੀਆਂ ਉਹ ਇਕੱਲੇ ਤਾਰੇ 'ਚ ਸਮਾ ਸਕਦੀਆਂ ਨੇ। 65,000 ਕਰੋੜ। ਇਹ ਸਾਡੇ ਹੰਕਾਰ ਤੇ ਸਿੱਧੀ ਸੱਟ ਹੈ। ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਵੀ ਅਸੰਖ ਸ਼ਬਦ ਬਾਰ-ਬਾਰ ਵਰਤਦੇ ਨੇ, ਉਹ ਸਿੱਧੀ ਹੰਕਾਰ ਤੇ ਹੀ ਚੋਟ ਹੈ। ਜੇ ਤੁਸੀਂ 17ਵੀਂ ਪੌੜੀ ਦੀ ਵਿਆਖਿਆ ਨੂੰ ਗਹਿਰਾਈ ਨਾਲ ਸਮਝੋਗੇ ਤੇ ਸਾਨੂੰ ਇਹ ਕੁਝ ਉਹਦੇ ਚੋਂ ਸਿੱਖਣ ਵਾਸਤੇ ਮਿਲਦਾ ਹੈ ਕਿ ਅਸੀਂ ਕੁਝ ਵੀ ਨਹੀਂ, ਅਸੀਂ ਭਾਵੇਂ ਜਿੰਨਾ ਮਰਜ਼ੀ ਆਪਣੇ ਆਪ ਨੂੰ ਸਮਝੀਏ ਵੀ ਮੈਂ ਬਹੁਤ ਸਿਆਣਾ, ਮੈਂ ਬਹੁਤ ਵਿਦਵਾਨ ਹਾਂ, ਮੈਂ ਬਹੁਤ ਧਨਵਾਨ ਹਾਂ, ਪਰ ਸਤਿਗੁਰੂ ਜਦੋਂ ਅਸੰਖ ਸ਼ਬਦ ਬਾਰ-ਬਾਰ ਰਿਪੀਟ ਕਰਦੇ ਹੈ ਤੇ ਉਹਦਾ ਇਹ ਵੀ ਭਾਵ ਹੈ ਕਿ ਉਹ ਬੰਦੇ ਦੇ ਹੰਕਾਰ ਤੇ ਵੀ ਸਿੱਧੀ ਚੋਟ ਕਰ ਰਹੇ ਹੈ। ਬਈ ਇਸ ਤਰ੍ਹਾਂ ਦੇ ਤਾਰੇ ਵੀ ਹਨ ਜਿੱਥੇ ਹਜ਼ਾਰਾਂ ਕਰੋੜ ਧਰਤੀਆਂ ਸਮਾ ਸਕਦੀਆਂ ਨੇ। ਤੇ ਫਿਰ ਜੇ ਮੇਰੇ ਵਰਗਾ ਕੋਈ ਮਨੁੱਖ ਕਿਸੇ ਚੀਜ਼ ਦਾ ਹੰਕਾਰ ਕਰੇ, ਘਰ ਦਾ ਹੰਕਾਰ ਕਰੇ, ਛੋਟੇ ਜਿਹੇ ਜ਼ਮੀਨ ਦੇ ਟੁਕੜੇ ਦਾ ਹੰਕਾਰ ਕਰੇ, ਸੁੰਦਰਤਾ ਦਾ ਹੰਕਾਰ ਕਰੇ, ਪਦਵੀ ਦਾ ਹੰਕਾਰ ਕਰੇ, ਵਡਿਆਈ ਦਾ ਹੰਕਾਰ ਕਰੇ, ਪਰ ਇਸ ਵਿਸ਼ਾਲ ਬ੍ਰਹਿਮੰਡ ਦੇ ਸਾਹਮਣੇ ਉਹ ਕੁਛ ਵੀ ਨਹੀਂ, ਜਿੱਥੇ ਧਰਤੀ ਵੀ ਬਹੁਤ ਛੋਟੀ ਰਹਿ ਜਾਂਦੀ ਹੈ। ਮਤਲਬ ਏਡੇ ਏਡੇ ਤਾਰੇ ਹੈ ਜਿਹਦੇ ਸਾਹਮਣੇ ਧਰਤੀ ਵੀ ਆਪਣੇ ਆਪ ਵਿੱਚ ਕੋਈ ਅਰਥ ਨਹੀਂ ਰੱਖਦੀ। ਤੇ ਉੱਥੇ ਸਾਡੇ ਵਰਗਾ ਮਨੁੱਖ ਜੇ ਕੋਈ ਬਹੁਤ ਹੰਕਾਰ ਵਿੱਚ ਫੁੱਲਿਆ ਫਿਰਦਾ ਹੈ, ਉਹਦੀ ਔਕਾਤ ਤੇ ਇੱਕ ਰੇਗਿਸਤਾਨ 'ਚ ਪਏ ਹੋਏ ਰੇਤ ਦੇ ਕਣ ਜਿੰਨੀ ਵੀ ਨਹੀਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹੀ ਕਹਿੰਦੇ ਆ, ਸੰਖ ਨਾਮ ਅਸੰਖ ਥਾਮ, ਅਗੰਮ ਅਗੰਮ ਅਸੰਖ ਲੋ। ਅਸੰਖ ਹੀ ਇਸ ਤਰ੍ਹਾਂ ਦੇ ਭਵਨ ਨੇ ਜਿਨ੍ਹਾਂ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਫਿਰ ਸਾਇੰਸ ਨੇ ਜਿਹੜੇ ਹੋਰ ਅੱਗੇ ਨਵੇਂ ਤਾਰੇ ਲੱਭੇ ਹੈ, ਜਿਹੜੇ ਲੇਟੈਸਟ ਜਿਨ੍ਹਾਂ ਬਾਰੇ ਪਤਾ ਲੱਗਾ, ਜਿਨ੍ਹਾਂ ਦੇ ਵਿੱਚ UY ਸਕੂਟੀ ਇੱਕ ਤਾਰੇ ਦਾ ਨਾਮ ਹੈ, ਜਿਹਦੇ 'ਚ 500 ਕਰੋੜ ਸੂਰਜ ਸਮਾ ਸਕਦਾ, ਇੰਨਾ ਵੱਡਾ ਹੈ। ਇੱਕ ਹੋਰ ਤਾਰਾ ਸਟੀਫਨਸਨ 218, ਜਿਹਦੇ ਵਿੱਚ ਸਾਡਾ ਸੂਰਜ ਹੈ 1000 ਕਰੋੜ ਸੂਰਜ ਇਸ ਤਰ੍ਹਾਂ ਦੇ ਸਮਾ ਸਕਦੇ ਹੈ। ਤੇ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ, ਜੇ ਇੱਕ ਸੂਰਜ ਵਿੱਚ 13 ਲੱਖ ਧਰਤੀਆਂ ਸਮਾ ਜਾਂਦੀਆਂ ਨੇ, ਤੇ ਜਿਹੜੇ ਏਡੇ ਏਡੇ ਤਾਰੇ ਹੈ ਬ੍ਰਹਿਮੰਡ ਵਿੱਚ ਜਿਹਦੇ 'ਚ ਕਰੋੜਾਂ ਸੂਰਜ ਸਮਾ ਸਕਦੇ, ਉੱਥੇ ਧਰਤੀ ਦੀ ਤੇ ਕੋਈ ਔਕਾਤ ਨਹੀਂ ਰਹਿ ਜਾਂਦੀ। ਫਿਰ ਅੱਗੇ ਮੰਨ ਲਓ ਜਿਹੜੀ ਸਾਡੀ ਗਲੈਕਸੀ ਹੈ ਮਿਲਕੀ ਵੇ, ਕਹਿੰਦੇ ਇਹਦੇ 'ਚ 400 ਅਰਬ ਲਗਭਗ ਜਿਹੜੇ ਨੇ ਤਾਰੇ ਨੇ। ਫਿਰ ਏਡੀਆਂ ਗਲੈਕਸੀਜ਼ ਹੋਰ ਨੇ ਇਸ ਬ੍ਰਹਿਮੰਡ ਦੇ ਵਿੱਚ, ਜਿਹਦੇ ਅੰਦਰ ਜਿਹੜੀ ਸਾਡੀ ਇੱਕ ਗਲੈਕਸੀ ਹੈ ਮਿਲਕੀ ਵੇ, ਜਿਹਦੇ 'ਚ ਹਜ਼ਾਰਾਂ ਕਰੋੜ ਤਾਰੇ ਨੇ, ਸੂਰਜ ਨੇ, ਤੇ ਏਡੀਆਂ ਗਲੈਕਸੀਆਂ ਨੇ ਜਿਹਦੇ ਅੰਦਰ 40 ਲੱਖ ਤੱਕ ਜਿਹੜੀਆਂ ਨੇ ਇਸ ਤਰ੍ਹਾਂ ਦੀਆਂ ਗਲੈਕਸੀਆਂ ਸਮਾ ਸਕਦੀਆਂ ਨੇ। ਔਰ ਜਦੋਂ ਤੁਸੀਂ ਬ੍ਰਹਿਮੰਡ ਦੇ ਵਿਸਥਾਰ ਦੀ ਗੱਲ ਕਰੋਗੇ ਤੇ ਮਨੁੱਖ ਦੀਆਂ ਬਣਾਈਆਂ ਹੋਈਆਂ ਗਿਣਤੀਆਂ ਮਿਣਤੀਆਂ ਬੜੀਆਂ ਛੋਟੀਆਂ ਰਹਿ ਜਾਂਦੀਆਂ ਨੇ। ਇਸ ਕਰਕੇ ਸਤਿਗੁਰੂ ਜੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਪਜੀ ਸਾਹਿਬ ਦੀ ਬਾਣੀ ਵਿੱਚ ਬ੍ਰਹਿਮੰਡ ਦੇ ਬੜੇ ਗੁੱਝੇ ਭੇਦ ਜਿਹੜੇ ਆ ਉਹ ਜਿਹੜੇ ਖੋਲ੍ਹੇ ਹੈ। ਤੇ ਸਤਿਗੁਰੂ ਜੀ ਨੇ ਬੜੇ ਕਮਾਲ ਦੇ ਬਚਨ ਕੀਤੇ ਹੈ, ਸੰਖ ਨਾਮ ਅਸੰਖ ਥਾਮ, ਅਗੰਮ ਅਗੰਮ ਅਸੰਖ ਲੋ। ਇਸ ਤਰ੍ਹਾਂ ਦੀਆਂ ਅਨੇਕਾਂ ਥਾਵਾਂ ਹਨ ਜਿਨ੍ਹਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਜਿਹੜੀਆਂ ਬੰਦੇ ਦੀ ਪਹੁੰਚ ਤੋਂ ਵੀ ਬਾਹਰ ਨੇ, ਅਗੰਮ ਨੇ, ਜਿੱਥੋਂ ਤੱਕ ਬੰਦੇ ਦੀ ਪਹੁੰਚ ਵੀ ਜਿਹੜੀ ਹੈ ਉਹ ਨਹੀਂ ਹੋ ਸਕਦੀ। ਅਖਰੀ ਨਾਮ ਅਖਰੀ ਸਾਲਹ, ਅਖਰੀ ਗਿਆਨ ਗੀਤ ਗੁਣ ਗਾਹਾ। ਅੱਖਰਾਂ ਦੇ ਵਿੱਚ ਹੀ ਅਖਰੀ ਨਾਮ ਅਖਰੀ ਸਾਲਹ, ਅੱਖਰਾਂ ਦੇ ਵਿੱਚ ਹੀ ਪ੍ਰਮਾਤਮਾ ਦੇ ਨਾਮ ਦੀ ਸਿਫਤ ਹੋ ਸਕਦੀ ਹੈ। ਜਿੰਨੇ ਵੀ ਪ੍ਰਮਾਤਮਾ ਦੇ ਨਾਮ ਨੇ ਉਹ ਵੀ ਅੱਖਰਾਂ ਦੇ ਵਿੱਚ ਹੀ ਨੇ। ਹੁਣ ਇੱਥੇ ਸਤਿਗੁਰੂ ਜੀ ਅੱਖਰਾਂ ਦੀ ਗੱਲ ਕਰ ਰਹੇ ਆ, ਗੁਰਬਾਣੀ ਵੀ ਤੇ ਸਾਰੀ ਅੱਖਰਾਂ 'ਚ ਲਿਖੀ ਹੋਈ ਹੈ ਨਾ। ਤੇ ਸਤਿਗੁਰੂ ਜੀ ਕਹਿੰਦੇ ਆ ਅਖਰੀ ਨਾਮ ਅਖਰੀ ਸਾਲਹ, ਪਰਮਾਤਮਾ ਦਾ ਨਾਮ ਵੀ ਅੱਖਰਾਂ ਦੇ ਵਿੱਚ ਹੈ। ਉਹ ਚਾਹੇ ਅਸੀਂ ਵਾਹਿਗੁਰੂ ਕਹਿੰਦੇ ਆ, ਚਾਹੇ ਅੱਲਾ ਕਹਿੰਦੇ ਆ, ਚਾਹੇ ਪਰਮੇਸ਼ਵਰ ਕਹਿੰਦੇ ਆ, ਚਾਹੇ ਰਾਮ ਕਹਿੰਦੇ ਆ, ਰਹੀਮ ਕਹਿੰਦੇ ਆ, ਗੋਡ ਕਹਿੰਦੇ ਆ, ਸਾਰੇ ਨਾਮ ਵੀ ਤੇ ਉਹਦੇ ਅੱਖਰਾਂ ਦੇ ਵਿੱਚ ਹੀ ਨੇ ਨਾ। ਅਖਰੀ ਨਾਮ ਅਖਰੀ ਸਾਲਹ, ਅੱਖਰਾਂ ਦੇ ਵਿੱਚ ਹੀ ਉਹਦੀ ਸਿਫਤ ਸਲਾਹ ਹੁੰਦੀ ਹੈ। ਅਖਰੀ ਗਿਆਨ ਗੀਤ ਗੁਣ ਗਾਹਾ, ਅੱਖਰਾਂ ਦੇ ਵਿੱਚ ਹੀ ਉਹਦੇ ਗਿਆਨ ਦੀ ਵਿਚਾਰ ਹੁੰਦੀ ਹੈ ਔਰ ਉਹਦੇ ਗੁਣਾਂ ਨੂੰ ਗਾਇਆ ਜਾ ਸਕਦਾ ਹੈ। ਅਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਨ। ਅਖਰੀ ਲਿਖਣ ਬੋਲਣ ਬਾਣ, ਅੱਖਰਾਂ ਦੇ ਵਿੱਚ ਹੀ ਅਸੀਂ ਲਿਖਦੇ ਹਾਂ, ਅੱਖਰਾਂ ਦੇ ਵਿੱਚ ਹੀ ਬੋਲਦੇ ਹਾਂ, ਅੱਖਰਾਂ ਸਿਰ ਸੰਜੋਗ ਵਖਾਣ।
ਸੰਜੋਗ ਵਿਜੋਗ ਦੋਏ ਕਾਰ ਚਲਾਵੈ। ਜਿਹੜਾ ਸੰਜੋਗ ਤੇ ਵਿਜੋਗ ਹੈ, ਮਿਲਣਾ ਤੇ ਵਿਛੜਨਾ, ਪਾਤਸ਼ਾਹ ਫਰਮਾਉਂਦੇ ਇਹ ਵੀ ਅੱਖਰਾਂ ਦੇ ਵਿੱਚ ਹੀ ਹੈ। ਜਿਨ ਇਹ ਲਿਖੇ ਤਿਸ ਸਿਰ ਨਾਹੇ, ਜਿਵ ਫੁਰਮਾਏ ਤਿਵ ਤਿਵ ਪਾਹੇ। ਜਿਨਨੇ ਇਹ ਅੱਖਰ ਲਿਖੇ ਨੇ ਨਾ, ਉਹਦੇ ਆਪਣੇ ਮਸਤਕ ਤੇ ਕੋਈ ਅੱਖਰ ਨਹੀਂ। ਪਰ ਪਾਤਸ਼ਾਹ ਫਰਮਾਉਂਦੇ ਨੇ ਜਿਹੜਾ ਪ੍ਰਮਾਤਮਾ ਹੈ ਉਹ ਅੱਖਰਾਂ ਦੇ ਅਧੀਨ ਨਹੀਂ, ਉਹ ਅੱਖਰਾਂ ਤੋਂ ਮੁਕਤ ਹੈ। ਜਿਨ ਇਹ ਲਿਖੇ, ਜਿਨਨੇ ਇਹ ਅੱਖਰ ਲਿਖੇ ਨੇ, ਸੰਜੋਗ ਵਾਲੇ ਅੱਖਰ ਜੋ ਮਸਤਕ ਤੇ ਲਿਖੇ ਨੇ, ਪਰ ਉਹ ਪ੍ਰਮਾਤਮਾ ਦੇ ਮਸਤਕ ਤੇ ਨਹੀਂ। ਜਿਵ ਫੁਰਮਾਏ ਤਿਵ ਤਿਵ ਪਾਹੇ, ਜਿਵੇਂ ਜਿਵੇਂ ਉਹਦਾ ਹੁਕਮ ਹੁੰਦਾ ਹੈ ਉਵੇਂ ਉਵੇਂ ਉਹਦੀਆਂ ਬਖਸ਼ਿਸ਼ਾਂ ਜਿਹੜੀਆਂ ਨੇ ਉਹ ਮਿਲਦੀਆਂ ਨੇ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਜਿੰਨਾ ਵੀ ਤੂੰ ਬ੍ਰਹਿਮੰਡ ਪੈਦਾ ਕੀਤਾ ਹੈ, ਜਿੰਨੀ ਇਹ ਸਾਰੀ ਰਚਨਾ ਰਚੀ ਹੋਈ ਹੈ, ਜੇਤਾ ਕੀਤਾ ਤੇਤਾ ਨਾਉ, ਸਭ ਵਿੱਚ ਤੇਰਾ ਨਾਮ ਹੀ ਵਸਿਆ ਹੋਇਆ ਹੈ। ਵਿਣ ਨਾਮੈ ਨਾਹੀ ਕੋ ਥਾਉ। ਹੇ ਵਾਹਿਗੁਰੂ ਜੀ, ਤੇਰੇ ਨਾਮ ਤੋਂ ਬਿਨਾਂ ਕੋਈ ਥਾਂ ਖਾਲੀ ਨਹੀਂ, ਸਭ ਜਗ੍ਹਾ ਤੇਰਾ ਹੀ ਨਾਮ ਹੈ। ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਕੁਦਰਤ ਕਵਣ ਕਹਾਂ ਵਿਚਾਰ, ਮੈਂ ਤੇਰੀ ਕੁਦਰਤ ਦਾ ਕੋਈ ਅੰਤ ਨਹੀਂ ਪਾ ਸਕਦਾ। ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਇੱਕ ਵਾਰ ਵੀ ਤੇਰੀ ਕੁਦਰਤ ਤੋਂ, ਤੇਰੇ ਤੋਂ ਕੁਰਬਾਨ ਨਹੀਂ ਹੋ ਸਕਦਾ। ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਹੇ ਵਾਹਿਗੁਰੂ ਜੀ, ਜੋ ਤੈਨੂੰ ਚੰਗਾ ਲੱਗਦਾ ਹੋਣਾ ਉਹੀ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ, ਉਹੀ ਚੰਗਾ, ਉਹੀ ਭਲਾ ਹੈ ਜੋ ਤੈਨੂੰ ਚੰਗਾ ਲੱਗਦਾ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਤੂੰ ਸਦਾ ਹੀ ਸਲਾਮਤ ਰਹਿਣ ਵਾਲਾ ਹੈ, ਸਦਾ ਹੀ ਇਸੇ ਤਰ੍ਹਾਂ ਨਿਰੰਤਰ ਇਸ ਬ੍ਰਹਿਮੰਡ ਦੇ ਵਿੱਚ ਵਸਣ ਵਾਲਾ ਤੇ ਇਹਨੂੰ ਚਲਾਉਣ ਵਾਲਾ ਹੈ। ਅੱਗੇ ਜਿਹੜੀ 20ਵੀਂ ਪੌੜੀ ਹੈ, ਉਹਦੇ 'ਚ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਵੀ ਬੜੇ ਪਿਆਰੇ ਬਚਨ ਕੀਤੇ ਹਨ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਹੈ ਉਤਰ ਸਖੇ। ਭਰੀਐ ਹੱਥ ਪੈਰ ਤਨ ਦੇ, ਸਾਡੇ ਜੀਵਨ ਦੀ ਨਾ ਇੱਕ ਰੋਜ਼ ਦੀ ਉਦਾਹਰਨ ਉਹ ਤਾਂ ਵਰਣਨ ਕਰਦੇ ਨੇ ਗੁਰੂ ਨਾਨਕ ਦੇਵ ਸਾਹਿਬ ਜੀ। ਭਰੀਐ ਹੱਥ ਪੈਰ ਤਨ ਦੇਹ, ਮਿੱਟੀ ਨਾਲ ਸਾਡੇ ਹੱਥ ਪੈਰ ਭਰ ਜਾਂਦੇ ਆ, ਸਰੀਰ ਭਰ ਜਾਂਦਾ ਹੈ। ਸਾਰਾ ਦਿਨ ਵਿਚਰਦਿਆਂ ਹੋਇਆਂ ਸਰੀਰ ਤੇ ਕੱਪੜਿਆਂ ਤੇ ਵਸਤਰਾਂ ਤੇ ਬੜੀ ਧੂੜ ਪੈ ਜਾਂਦੀ ਹੈ। ਭਰੀਐ ਹੱਥ ਪੈਰ ਤਨ ਦੇ, ਪਾਣੀ ਧੋਤਾ ਉਤਰ ਸਖੇ। ਅਸੀਂ ਕੀ ਕਰਦੇ ਹਾਂ ਜੀ, ਇਸ਼ਨਾਨ ਕਰਦੇ ਹਾਂ, ਹੱਥ ਪੈਰ ਧੋਂਦੇ ਹਾਂ, ਉਹਦੇ ਨਾਲ ਜਿਹੜੀ ਧੂੜ ਹੈ ਉਹ ਸਾਰੀ ਲਹਿ ਜਾਂਦੀ ਹੈ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਪਾਤਸ਼ਾਹ ਕਹਿੰਦੇ ਜੇ ਮਲ ਮੂਤਰ ਨਾਲ ਵਸਤਰ ਵੀ ਖਰਾਬ, ਮਲ ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਇਕੱਲਾ ਸਰੀਰ ਨਹੀਂ, ਜਿਹੜੇ ਸਾਡੇ ਵਸਤਰ ਹੁੰਦੇ ਨੇ ਉਹ ਵੀ ਅਸੀਂ ਸਾਬਣ ਦੇ ਨਾਲ, ਪਾਣੀ ਦੇ ਨਾਲ ਉਹਨਾਂ ਨੂੰ ਸਾਫ਼ ਕਰਦੇ ਹਾਂ। ਇਹ ਤੇ ਸਰੀਰ ਦੀ ਗੱਲ ਹੋ ਗਈ, ਇਹ ਤੇ ਸਾਡੇ ਵਸਤਰਾਂ ਦੀ ਗੱਲ ਹੋ ਗਈ। ਹੁਣ ਅੱਗੇ ਪਾਤਸ਼ਾਹ ਜੀ ਸਾਡੀ ਮੱਤ ਦੀ ਗੱਲ ਕਰਨਗੇ, ਸਾਡੇ ਮਨ ਦੀ ਗੱਲ ਕਰਨਗੇ। ਭਰੀਐ ਮਤ ਪਾਪਾਂ ਕਹਿ ਸੰਗ, ਉਹ ਧੋਪੈ ਨਾਮੈ ਕੈ ਰੰਗ। ਜਿਵੇਂ ਸਾਡਾ ਸਰੀਰ ਬਾਹਰੋਂ ਧੂੜ ਮਿੱਟੀ ਨਾਲ ਭਰ ਜਾਂਦਾ ਹੈ, ਇਸੇ ਤਰ੍ਹਾਂ ਸਾਡੀ ਮੱਤ ਦੇ ਉੱਤੇ ਵੀ ਬੜੀ ਧੂੜ ਪੈਂਦੀ ਹੈ ਸਾਰਾ ਦਿਨ। ਕਿਸੇ ਦੀ ਕੋਈ ਗੱਲ ਸੁਣ ਲਈ, ਨਿੰਦਿਆ ਸੁਣ ਲਈ, ਉਹ ਧੂੜ ਸਾਡੇ ਮੱਤ ਦੇ ਮਨ ਦੇ ਉੱਤੇ ਪੈ ਗਈ। ਕਿਸੇ ਬਾਰੇ ਕੋਈ ਮਾੜਾ ਬੋਲ ਕਹਿਤਾ, ਉਹ ਵੀ ਅਸੀਂ ਧੂੜ ਆਪਣੇ ਮਨ ਉੱਤੇ ਪਾ ਲਈ। ਅਸੀਂ ਇਕੱਠੇ ਕਰਦੇ ਰਹਿੰਦੇ ਹਾਂ ਇਸ ਤਰ੍ਹਾਂ ਦੇ ਮਾੜੇ ਔਗਣ, ਜਿਨ੍ਹਾਂ ਦੀ ਧੂੜ ਹੌਲੀ ਹੌਲੀ ਸਾਡੇ ਮਨ ਦੇ ਉੱਤੇ ਜੰਮਦੀ ਜਾਂਦੀ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸ਼ਾਹ। ਖੰਡਲੀ ਧੋਤੀ ਉਜਲੀ ਨਾ ਹੋਵਈ, ਜੇ 100 ਧੋਵਣ ਪਾਹਾ। ਇੱਕ ਕੱਪੜਾ ਰੱਖਿਆ ਹੁੰਦਾ ਨਾ ਕੋਲੂ ਤੇ, ਜਿਹਦੇ ਨਾਲ ਕੋਲੂ ਜਿਹੜਾ ਚਲਾਉਂਦਾ, ਜਿਹੜਾ ਮਾਲਕ ਹੁੰਦਾ ਉਹਦਾ,
ਜਾਂ ਉੱਥੇ ਜਿਹੜਾ ਕੰਮ ਕਰਨ ਵਾਲਾ ਬੰਦਾ ਹੁੰਦਾ ਹੈ ਉਹਦੇ ਨਾਲ ਉਹ ਕੋਲੂ ਨੂੰ ਸਾਫ਼ ਕਰਦਾ ਹੈ। ਕਿਸ ਤਰ੍ਹਾਂ ਦਾ ਕੱਪੜਾ ਹੁੰਦਾ ਜਿਹਨੂੰ ਰੋਜ਼-ਰੋਜ਼ ਵਰਤ ਕੇ ਉਹ ਬਿਲਕੁਲ ਹੀ ਕਾਲਾ ਹੋ ਜਾਂਦਾ, ਉਹਦੇ 'ਚ ਮਿੱਟੀ ਧੂੜ ਫਸ ਕੇ ਉਹ ਬਹੁਤ ਜ਼ਿਆਦਾ ਉਹਦੀ ਕੱਲੀ ਇੱਕ ਤੰਦ ਦੇ ਵਿੱਚ ਮਿੱਟੀ ਰਚ ਜਾਂਦੀ ਆ, ਫਸ ਜਾਂਦੀ ਹੈ। ਪਾਤਸ਼ਾਹ ਕਹਿੰਦੇ ਜਿਹੜਾ ਸਾਡਾ ਮਨ ਹੈ ਨਾ, ਇਹ ਵੀ ਉਸ ਕੋਲੂ 'ਚ ਪਏ ਹੋਏ ਮੈਲੇ ਕੱਪੜੇ ਵਰਗਾ ਹੈ ਜਿਹੜਾ ਭਰਿਆ ਹੋਇਆ ਪਾਪਾਂ ਨਾਲ, ਔਰ ਇਕੱਲੇ ਇੱਕ ਜਨਮ ਦੀ ਮੈਲ ਨਹੀਂ ਲੱਗੀ। ਜਿਹੜੇ ਅਸੀਂ ਕਰਮ ਕਰਦੇ ਜਾਂਦੇ ਆ ਨਾ, ਉਹ ਹੌਲੀ ਆਦਤ ਬਣਦੀ ਜਾਂਦੀ ਹੈ, ਫਿਰ ਸੰਸਕਾਰ ਬਣਦੇ ਜਾਂਦੇ ਨੇ। ਉਹਦਾ ਜਿਹੜਾ ਬੀਜ ਆ ਉਹ ਹੌਲੀ ਸਾਡੇ ਮਨ ਵਿੱਚ ਵਸਦਾ ਜਾਂਦਾ ਹੈ, ਔਰ ਫਿਰ ਜਨਮਾਂ ਦੀ ਮੈਲ ਜਿਹੜੀ ਇਸ ਮਨ ਨੂੰ ਲੱਗੀ ਹੋਈ ਹੈ, ਉਹ ਮਰਨ ਤੋਂ ਬਾਅਦ ਵੀ ਉਹ ਮੈਲ ਨਾਲ ਹੀ ਚਿੰਬੜੀ ਰਹਿੰਦੀ ਹੈ। ਪਾਤਸ਼ਾਹ ਕਹਿੰਦੇ ਨੇ ਉਹ ਮੈਲ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਨਹੀਂ ਉਤਰ ਸਕਦੀ। ਬਾਹਰੋਂ ਅਸੀਂ ਸਰੀਰ ਨੂੰ ਸਾਫ਼ ਕਰ ਸਕਦੇ ਹਾਂ, ਬਾਹਰੋਂ ਅਸੀਂ ਕੱਪੜਿਆਂ ਨੂੰ ਧੋ ਸਕਦੇ ਹਾਂ, ਪਰ ਜਿਹੜਾ ਮਨ ਹੈ, ਜਿਹੜੀ ਮੱਤ ਹੈ, ਉਹ ਪ੍ਰਮਾਤਮਾ ਦੇ ਨਾਮ ਨਾਲ ਹੀ ਧੁੱਪ ਸਕਦੀ ਹੈ। ਬਾਹਰ ਦਾ ਪਾਣੀ ਜਿਹੜਾ ਉਹ ਅੰਦਰ ਦੀ ਮੈਲ ਨੂੰ ਨਹੀਂ ਧੋ ਸਕਦਾ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਪ੍ਰਮਾਤਮਾ ਦੇ ਨਾਮ ਦਾ ਰੰਗ ਜਿਹੜਾ ਨਾ, ਉਹ ਹੀ ਇਸ ਮੈਲ ਨੂੰ ਲਾ ਸਕਦਾ। ਇੱਕ ਨਾ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਹੋਰ ਵੀ ਇੱਕ ਬੜੀ ਪਿਆਰੀ ਉਦਾਹਰਨ ਆਪਣੀ ਗੁਰਬਾਣੀ ਦੇ ਵਿੱਚ ਦਿੱਤੀ ਹੈ। ਮਾਰੂ ਰਾਗ ਦਾ ਉਹ ਬਚਨ ਹੈ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਕਿ ਕਾਇਆ ਆਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਕੋਇਲੇ ਪਾਪ ਪੜੇ ਤਿਸ ਉੱਪਰ, ਮਨ ਜਲਿਆ ਸੰਨੀ ਚਿੰਤ ਪਈ। ਇੱਕ ਨਾ ਲੋਹਾਰ ਦੀ ਦੁਕਾਨ ਦੀ ਉਦਾਹਰਨ ਪਾਤਸ਼ਾਹ ਦਿੰਦੇ ਆ ਉਸ ਸ਼ਬਦ ਦੇ ਵਿੱਚ, ਵੀ ਜਿਵੇਂ ਲੋਹਾਰ ਦੀ ਦੁਕਾਨ ਹੁੰਦੀ ਹੈ, ਉੱਥੇ ਇੱਕ ਭੱਠੀ ਹੁੰਦੀ ਹੈ, ਭੱਠੀ 'ਚ ਅੱਗ ਬਲ ਰਹੀ ਹੁੰਦੀ ਹੈ, ਉਹਦੇ 'ਚ ਬਹੁਤ ਸਾਰੇ ਕੋਲੇ ਪਏ ਹੁੰਦੇ ਨੇ, ਉਹਦੇ 'ਚ ਇੱਕ ਲੋਹੇ ਦਾ ਟੁਕੜਾ ਰੱਖਿਆ ਜਾਂਦਾ ਹੈ, ਇੱਕ ਸੰਨੀ ਹੁੰਦੀ ਆ ਉਹਦੇ ਹੱਥ ਵਿੱਚ, ਜਿਹੜੀ ਲੋਹੇ ਦੇ ਟੁਕੜੇ ਨੂੰ ਕਦੇ ਉਲਟਾ ਕਰ ਦਿੰਦੀ ਆ, ਕਦੇ ਸਿੱਧਾ ਕਰ ਦਿੰਦੀ ਹੈ, ਕਦੇ ਠੋਕਰ ਮਾਰ ਕੇ ਉਹਨੂੰ ਹੋਰ ਅੱਗੇ ਕਰ ਦਿੰਦੀ ਹੈ, ਅਤੇ ਉਹ ਜਿਹੜਾ ਲੋਹੇ ਦਾ ਟੁਕੜਾ ਹੁੰਦਾ ਉਹ ਸੜ ਰਿਹਾ ਹੁੰਦਾ ਉਸ ਭੱਠੀ ਦੇ ਵਿੱਚ। ਪਾਤਸ਼ਾਹ ਜੀ ਨੇ ਇਹ ਬਚਨ ਆਪਣੀ ਬਾਣੀ ਵਿੱਚ ਕਹੇ ਆ, ਕਾਇਆ ਆਰਨ ਮਨ ਵਿੱਚ ਲੋਹਾ। ਸਰੀਰ ਰੂਪੀ ਭੱਠੀ ਵਿੱਚ ਜਿਹੜਾ ਮਨ ਹੈ ਉਹ ਸਾਡਾ ਲੋਹੇ ਦਾ ਟੁਕੜਾ ਹੈ। ਪੰਜ ਵਿਕਾਰਾਂ ਦੀ ਅੱਗ ਇਸ ਭੱਠੀ 'ਚ ਲੱਗੀ ਹੋਈ ਹੈ। ਜਿਹੜੇ ਪਾਪ ਅਸੀਂ ਕਰਦੇ ਹਾਂ ਉਹ ਕੋਲੇ ਵਾਂਗਰਾਂ ਵਿੱਚ ਬਲ ਰਹੇ ਹੈ, ਅਤੇ ਜਿਹੜੀ ਚਿੰਤਾ ਹੈ, ਜਿਹੜੀ ਚਿੰਤਾ ਅਸੀਂ ਦਿਨ ਰਾਤ ਕਰਦੇ ਹਾਂ, ਉਹ ਸੰਨੀ ਦਾ ਕੰਮ ਕਰਦੀ ਹੈ। ਉਹ ਕਦੇ ਮਨ ਨੂੰ ਸੱਜੇ ਠੋਕਰ ਮਾਰਦੀ ਹੈ, ਕਦੇ ਖੱਬੇ ਠੋਕਰ ਮਾਰਦੀ ਹੈ, ਕਦੇ ਉਹਦਾ ਸੱਜਾ ਪਾਸਾ ਅੱਗ ਵੱਲ ਕਰ ਦਿੰਦੀ ਹੈ, ਕਦੇ ਖੱਬਾ ਪਾਸਾ ਅੱਗ ਵੱਲ ਕਰ ਦਿੰਦੀ ਹੈ। ਅਤੇ ਮਨ ਸਾਡਾ ਉਹਦੇ 'ਚ ਸੜ ਕੇ ਮਨੂਰ ਬਣ ਚੁੱਕਿਆ। ਮਨੂਰ ਜਿਹੜਾ ਇੱਕ ਗਲਿਆ ਸੜਿਆ ਲੋਹੇ ਦਾ ਟੁਕੜਾ ਹੁੰਦਾ, ਉਹਨੂੰ ਕਹਿੰਦੇ ਨੇ ਮਨੂਰ। ਭਇਆ ਮਨੂਰ ਕੰਚਨ ਫਿਰ ਹੋਵੇ, ਜੇ ਗੁਰ ਮਿਲੈ ਤਿਨੇਹਾ। ਏਕ ਨਾਮ ਅੰਮ੍ਰਿਤ ਉਹ ਦੇਵੈ, ਤੋਂ ਨਾਨਕ ਤ੍ਰਿਸ਼ਟ ਸਦੇਹਾ। ਪਾਤਸ਼ਾਹ ਕਹਿੰਦੇ ਨਿਰਾਸ਼ ਹੋਣ ਵਾਲੀ ਗੱਲ ਨਹੀਂ। ਜੇ ਮਨ ਮਨੂਰ ਵਰਗਾ ਬਣ ਗਿਆ ਨਾ, ਬਿਲਕੁਲ ਸੜ ਬਲ ਗਿਆ ਹੈ, ਸਤਿਗੁਰੂ ਫਰਮਾਉਂਦੇ ਹੈ ਫਿਕਰ ਨਾ ਕਰੋ। ਜੇ ਪੂਰਾ ਗੁਰੂ ਮਿਲ ਜਾਏ ਤੇ ਉਹ ਸੜਿਆ ਹੋਇਆ ਮਨੂਰ ਜਿਹੜਾ ਉਹ ਕੰਚਨ ਹੋ ਸਕਦਾ ਹੈ। ਏਕ ਨਾਮ ਅੰਮ੍ਰਿਤ ਉਹ ਦੇਵੈ, ਤੋਂ ਨਾਨਕ ਤ੍ਰਿਸ਼ਟ ਸਦੇਹਾ। ਇੱਕ ਨਾਮ ਰੂਪੀ ਅੰਮ੍ਰਿਤ ਰੂਪੀ ਨਾਮ ਦੀ ਬੂੰਦ ਦੇ ਦੇਵੇ, ਜਿਹਦੇ ਨਾਲ ਇਹ ਦੇਹ ਵੀ ਪਵਿੱਤਰ ਹੋ ਸਕਦੀ ਹੈ। ਇਹ ਮਨ ਜੋ ਸੜ ਬਲ ਚੁੱਕਿਆ ਚਿੰਤਾ ਨਾਲ, ਵਿਕਾਰਾਂ ਨਾਲ, ਇਹ ਵੀ ਸੋਨੇ ਵਰਗਾ ਬਣ ਸਕਦਾ ਹੈ। ਸੋ ਇਹ ਹੀ ਬਖਸ਼ਿਸ਼ ਗੁਰੂ ਨਾਨਕ ਦੇਵ ਸਾਹਿਬ ਜੀ ਕਰਦੇ ਹੈ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਸਾਡੇ ਮਨ 'ਤੇ ਬੜੀ ਮੈਲ ਲੱਗੀ ਹੋਈ ਹੈ, ਔਰ ਸਾਰਾ ਦਿਨ ਲੱਗਦੀ ਰਹਿੰਦੀ ਹੈ। ਸਾਰਾ ਦਿਨ ਅਸੀਂ ਵਿਚਰਦੇ ਰਹਿੰਦੇ ਹਾਂ, ਜਿਵੇਂ ਸਾਡੇ ਕੱਪੜਿਆਂ 'ਤੇ ਧੂੜ ਪੈਂਦੀ ਹੈ, ਸਰੀਰ 'ਤੇ ਧੂੜ ਪੈਂਦੀ ਹੈ। ਇਸ਼ਨਾਨ ਕਰਦੇ ਹਾਂ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰ ਲੈਂਦੇ ਹਾਂ। ਇਸ ਕਰਕੇ ਗੁਰੂ ਸਾਹਿਬ ਨੇ ਮਰਿਆਦਾ ਦਿੱਤੀ ਵੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ। ਪਹਿਲਾਂ ਇਸ਼ਨਾਨ ਤੋਂ ਬਾਅਦ, ਸਰੀਰ ਦੀ ਸੁਚਮਤਾ ਤੋਂ ਬਾਅਦ ਜਿਹੜਾ ਮਨ ਸਾਫ਼ ਕਰਨਾ ਹੈ, ਉਹ ਗੁਰਬਾਣੀ ਦਾ ਇਸ਼ਨਾਨ। ਤਨ ਦਾ ਜਿਹੜਾ ਇਸ਼ਨਾਨ ਹੈ ਉਹ ਪਾਣੀ ਦਾ, ਅਤੇ ਮਨ ਦਾ ਇਸ਼ਨਾਨ ਗੁਰਬਾਣੀ ਦਾ। ਗੁਰਬਾਣੀ ਜਿਹੜੀ ਆ ਉਹ ਮਨ ਨੂੰ ਧੋਂਦੀ ਹੈ, ਮਨ ਦੀ ਕਾਲਖ ਲਾਂਹਦੀ ਹੈ। ਜਦੋਂ ਅਸੀਂ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਹਾਂ, ਪਰ ਗੁਰਬਾਣੀ ਨੂੰ ਸਮਝਦੇ ਹਾਂ, ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਦੇ ਹਾਂ ਪਿਆਰਿਓ, ਜਦੋਂ ਨਾਮ ਜਪਦੇ ਹਾਂ, ਅਤੇ ਜਦੋਂ ਨੇਤਰ ਬੰਦ ਕਰਕੇ ਚੌਂਕੜਾ ਮਾਰ ਕੇ ਕੋਈ ਗੁਰਮੁਖ ਪਿਆਰਾ ਜਪਦਾ ਨਾ, ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਦੋਂ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਇਸ ਤਰ੍ਹਾਂ ਵਾਹਿਗੁਰੂ ਦੇ ਨਾਮ ਵਿੱਚ ਜੁੜਦੇ ਹਾਂ ਤੇ ਜਿਹੜਾ ਮਨ ਹੈ ਉਹਦੀ ਮੈਲ ਲੈਣੀ ਸ਼ੁਰੂ ਹੋ ਜਾਂਦੀ ਹੈ। ਜਿਹੜੀ ਮਨ ਦੇ ਉੱਤੇ ਧੂੜ ਜੰਮੀ ਹੋਈ ਹੈ, ਮਿੱਟੀ ਜੰਮੀ ਹੋਈ ਹੈ ਪਾਪਾਂ ਦੀ, ਬੁਰੇ ਕਰਮਾਂ ਦੀ, ਬੁਰੇ ਸੰਸਕਾਰਾਂ ਦੀ, ਸਤਿਗੁਰੂ ਕਹਿੰਦੇ ਹੌਲੀ ਹੌਲੀ ਉਹ ਖੁਰ ਕੇ ਲੈ ਜਾਂਦੀ ਹੈ, ਮਿਟ ਜਾਂਦੀ ਹੈ। ਪਰ ਲਏਗੀ ਉਹਦੇ ਨਾਮ ਨਾਲ, ਹੋਰ ਕੋਈ ਤਰੀਕਾ ਨਹੀਂ ਕੰਮ ਆਉਣਾ। ਜਿਹੜੇ ਬਾਹਰੀ ਸਾਧਨ ਨੇ ਉਹ ਬਾਹਰੋਂ ਸਰੀਰ ਨੂੰ ਧੋ ਸਕਦੇ ਹੈ, ਬਾਹਰੋਂ ਕੱਪੜਿਆਂ ਨੂੰ ਸਾਫ਼ ਕਰ ਸਕਦੇ ਹੈ, ਪਰ ਜਿਹੜਾ ਮਨ ਹੈ ਅੰਦਰੋਂ ਇਹ ਤੇ ਪ੍ਰਮਾਤਮਾ ਦੇ ਨਾਮ ਦੇ ਰੰਗ ਨਾਲ ਹੀ ਸਾਫ਼ ਹੋਏਗਾ। ਅੱਗੇ ਪਾਤਸ਼ਾਹ ਜੀ ਫਰਮਾਉਂਦੇ ਹਨ, ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਹੋ। ਪਾਤਸ਼ਾਹ ਜੀ ਫਰਮਾਉਂਦੇ ਨੇ, ਪੁੰਨੀ ਪਾਪੀ ਆਖਣ ਨਾਹੇ। ਪੁੰਨ ਤੇ ਪਾਪ ਕੱਲਾ ਕਹਿਣ ਵਾਲੀ ਗੱਲ ਹੀ ਨਹੀਂ ਵੀ ਅਸੀਂ ਕਹਿ ਦਿੰਦੇ ਹਾਂ ਵੀ ਫਲਾਣਾ ਬੰਦਾ ਬੜੇ ਪੁੰਨ ਕਰਦਾ ਹੈ, ਫਲਾਣਾ ਬੰਦਾ ਬੜੇ ਪਾਪ ਕਰਦਾ, ਜਾਂ ਮੇਰੇ ਕੋਲੋਂ ਆ ਪਾਪ ਹੋ ਗਿਆ, ਜਾਂ ਮੈਂ ਇਹ ਪੁੰਨ ਕਰਦਾ। ਪਾਤਸ਼ਾਹ ਫਰਮਾਉਂਦੇ ਕੱਲੀ ਕਹਿਣ ਵਾਲੀ ਗੱਲ ਨਹੀਂ, ਕਰ ਕਰ ਕਰਨਾ ਲਿਖ ਲੈ ਜਾਹੋ। ਜਿਹੜੇ ਤੁਸੀਂ ਆ ਕਰਮ ਕਰਦੇ ਹੋ, ਚਾਹੇ ਪੁੰਨ ਕਰਦੇ ਹੋ ਚਾਹੇ ਪਾਪ ਕਰਦੇ ਹੋ, ਇਹ ਸੰਸਕਾਰ ਬਣ ਬਣ ਕੇ ਹੌਲੀ ਹੌਲੀ ਸਾਡੇ ਅੰਦਰ ਜੰਮ ਰਹੇ ਨੇ, ਜਮ੍ਹਾਂ ਹੋ ਰਹੇ ਨੇ ਤੇ ਸਾਡੇ ਨਾਲ ਹੀ ਜਾਣਗੇ ਜਦੋਂ ਮੌਤ ਹੋ ਜਾਏਗੀ। ਕਰ ਕਰ ਕਰਨਾ ਲਿਖ ਲੈ ਜਾਹੋ। ਇਹ ਜਿਹੜੀ ਸੰਪਦਾ ਅਸੀਂ ਦੌਲਤ ਇਕੱਠੀ ਕਰ ਰਹੇ ਹਾਂ, ਇੱਕ ਦਿਨ ਸਾਡੇ ਨਾਲ ਹੀ ਜਾਣੀ ਹੈ। ਉਹ ਚਾਹੇ ਮਾੜੀ ਹੈ ਚਾਹੇ ਚੰਗੀ ਹੈ, ਔਰ ਜੇ ਮਾੜੀ ਹੈ ਤੇ ਸਾਨੂੰ ਮਾੜਾ ਭੋਗਣਾ ਪੈਣਾ, ਜੇ ਚੰਗੀ ਹੈ ਤੇ ਫਿਰ ਚੰਗਾ ਭੋਗ ਲਾਂਗੇ। ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਆਪੇ ਬੀਜ ਆਪੇ ਹੀ ਖਾਹੋ। ਕੋਈ ਵੀ ਅਸੀਂ ਕਰਮ ਕਰਦੇ ਹਾਂ ਨਾ, ਉਹ ਇੱਕ ਬੀਜ ਹੈ, ਤੇ ਜਿਹੜਾ ਬੀਜ ਹੈ ਉਹ ਹੌਲੀ ਹੌਲੀ ਜਦੋਂ ਉਹਨੂੰ ਮਿੱਟੀ 'ਚ ਬੀਜ ਦਿੱਤਾ ਜਾਂਦਾ ਹੈ ਤੇ ਉਹਦੇ ਵਿੱਚੋਂ ਫਿਰ ਕਿੱਡਾ ਵੱਡਾ ਰੁੱਖ ਨਿਕਲਦਾ ਹੈ। ਬੀਜ ਤੇ ਲਗਭਗ ਬਰਾਬਰ ਹੀ ਹੁੰਦਾ ਹੈ। ਮੰਨ ਲਓ ਇੱਕ ਬੋਹੜ ਦੇ ਰੁੱਖ ਦਾ ਵੀ ਜੇ ਬੀਜ ਹੈ ਤੇ ਉਹ ਕੋਈ ਬਹੁਤਾ ਵੱਡਾ ਨਹੀਂ ਹੁੰਦਾ, ਛੋਟਾ ਜਿਹਾ ਹੀ ਹੁੰਦਾ। ਤੇ ਜੇ ਤੁਸੀਂ ਉਹਦੇ ਬਰਾਬਰ ਕਿਸੇ ਹੋਰ ਛੋਟੇ ਮੋਟੇ ਰੁੱਖ ਦਾ ਜਾਂ ਫੁੱਲ ਛੋਟਾ ਜਿਹਾ ਕੋਈ ਹੋਵੇ, ਉਹਦਾ ਬੀਜ ਵੇਖੋਗੇ ਤੇ ਉਹ ਵੀ ਓਡਾ ਕੀ ਹੁੰਦਾ। ਬੀਜ ਤੇ ਲਗਭਗ ਹੀ ਬਰਾਬਰ ਹੁੰਦੇ ਆ, ਵੇਖਣ 'ਚ ਵੀ ਕੋਈ ਬਹੁਤਾ ਫਰਕ ਨਹੀਂ ਲੱਗਦਾ, ਪਰ ਉਹਦੇ ਵਿੱਚ ਹੀ ਕਿੱਡਾ ਵੱਡਾ ਦਰਖਤ ਛੁਪਿਆ ਹੁੰਦਾ ਹੈ। ਜਦੋਂ ਉਹ ਬੀਜ ਮਿੱਟੀ 'ਚ ਮਿਲ ਜਾਂਦਾ ਹੈ ਤੇ ਹੌਲੀ ਹੌਲੀ ਫਿਰ ਉਹਦੇ 'ਚੋਂ ਇੱਕ ਵੱਡਾ ਦਰਖਤ ਜਿਹੜਾ ਉਹ ਪੈਦਾ ਹੋ ਜਾਂਦਾ ਹੈ। ਕੋਈ ਵੀ ਅਸੀਂ ਕਰਮ ਕਰਦੇ ਹਾਂ, ਅੱਜ ਸਾਨੂੰ ਲੱਗ ਸਕਦਾ ਹੈ ਵੀ ਇਹ ਮੈਂ ਕਰਮ ਕਰਤਾ, ਕੋਈ ਮਾੜਾ ਕਰਮ ਕਰਤਾ ਜਾਣ ਬੁੱਝ ਕੇ, ਤੇ ਅਸੀਂ ਸੋਚਦੇ ਹਾਂ ਵੀ ਚਲੋ ਕੀ ਹੋ ਗਿਆ, ਕਿਹੜਾ ਕੋਈ ਵਿੰਦ ਹੈ, ਕਿਹੜਾ ਕਿਸੇ ਨੂੰ ਪਤਾ ਲੱਗਿਆ। ਪਰ ਪਿਆਰਿਓ, ਉਹ ਸੰਸਕਾਰ ਬਣ ਗਿਆ, ਉਹ ਅਸੀਂ ਬੀਜ ਤਾਂ ਆਪਣੇ ਅੰਦਰ, ਉਹ ਕਰਮਾਂ ਦਾ ਬੀਜ ਬੀਜਿਆ ਗਿਆ, ਉਹ ਸਾਡੇ ਨਾਲ ਹੀ ਜਾਏਗਾ ਔਰ ਇੱਕ ਦਿਨ ਉਹਦਾ ਬਹੁਤ ਵੱਡਾ ਰੁੱਖ ਬਣ ਜਾਣਾ। ਉਹ ਛੋਟੇ ਜਿਹੇ ਬੀਜ ਵਿੱਚੋਂ ਹੌਲੀ ਹੌਲੀ ਬਹੁਤ ਵੱਡਾ ਰੁੱਖ ਬਣ ਜਾਣਾ। ਫਿਰ ਉਹਦੇ 'ਤੇ ਨੇਕਾਂ ਟਾਹਣੀਆਂ ਲੱਗ ਜਾਣੀਆਂ ਨੇ, ਫਿਰ ਉਹਦੇ 'ਚ ਹੋਰ ਅੱਗੇ ਟਹਿਣੀਆਂ ਨਿਕਲ ਆਉਣੀਆਂ ਨੇ, ਫਿਰ ਨੇਕਾਂ ਪੱਤੇ ਲੱਗ ਜਾਣੇ ਆ ਉਹਦੇ 'ਤੇ। ਇੱਕ ਮਾੜਾ ਕਰਮ ਹੌਲੀ ਹੌਲੀ ਇੱਕ ਬਹੁਤ ਵੱਡੇ ਦੁੱਖਾਂ ਦੇ ਰੁੱਖ ਨੂੰ ਜਨਮ ਦੇ ਦਿੰਦਾ ਹੈ। ਫਿਰ ਉਹਦੇ 'ਚ ਹੋਰ ਕਿੰਨੇ ਹੀ ਜਿਹੜੇ ਦੁੱਖ ਨੇ ਉਹ ਜਨਮ ਲੈ ਲੈਂਦੇ ਨੇ। ਪਾਤਸ਼ਾਹ ਫਰਮਾਉਂਦੇ ਨੇ, ਆਪੇ ਬੀਜ ਆਪੇ ਹੀ ਖਾਹੋ। ਇਸ ਕਰਕੇ ਜਦੋਂ ਅਸੀਂ ਮੰਨ ਲਓ ਖੇਤੀ ਵੀ ਕਰਦੇ ਹਾਂ ਤੇ ਸੋਚ ਇਹੀ ਹੁੰਦੀ ਆ ਵੀ ਕੋਈ ਚੰਗਾ ਬੀਜ ਲਿਆ ਕੇ ਬੀਜੀਏ, ਕੋਈ ਵਧੀਆ ਬੀਜ ਬੀਜੀਏ। ਮੰਨ ਲਓ ਕਣਕ ਬੀਜਣੀ ਹੈ ਤੇ ਜ਼ਿਮੀਂਦਾਰ ਕੋਸ਼ਿਸ਼ ਕਰਦਾ ਵੀ ਚੰਗਾ ਬੀਜ ਹੀ ਬੀਜਿਆ ਜਾਏ। ਜੇ ਜੀਰੀ ਲਾਉਂਦੇ ਹਾਂ, ਝੋਨਾ ਲਾਉਂਦੇ ਹਾਂ ਤੇ ਚੰਗੇ ਬੀਜ ਦੀ ਹੀ ਪਨੀਰੀ ਬੀਜੀਏ। ਕੋਈ ਘਰ ਵਿੱਚ ਫੁੱਲ ਲਾਉਂਦੇ ਹਾਂ, ਕੋਈ ਫਲਦਾਇਕ ਰੁੱਖ ਲਾਉਂਦੇ ਹਾਂ ਤੇ ਕੀ ਸੋਚਦੇ ਹਾਂ ਆਪਾਂ ਵੀ ਚੰਗੀ ਵੈਰਾਈਟੀ ਦਾ ਹੀ ਜਿਹੜਾ ਰੁੱਖ ਹੈ, ਪੌਦਾ ਹੈ ਜਿਹੜਾ ਉਹ ਲਾਇਆ ਜਾਏ।
ਪਰ ਕਦੀ ਅਸੀਂ ਆਪਣੇ ਕਰਮਾਂ ਬਾਰੇ ਸੋਚਿਆ ਵੀ ਜਿਹੜਾ ਅਸੀਂ ਕਰਮਾਂ ਦਾ ਬੀਜ ਬੀਜ ਰਹੇ ਹਾਂ ਕਿ ਉਹ ਚੰਗਾ ਜਾਂ ਮਾੜਾ ਹੈ? ਉਹਦੇ ਵੱਲ ਵੀ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਚੰਗਾ ਕਰਮ ਕਰਨਾ ਇੱਕ ਚੰਗਾ ਬੀਜ ਬੀਜਣਾ ਹੈ, ਮਾੜਾ ਕਰਮ ਕਰਨਾ ਉਹ ਇੱਕ ਮਾੜਾ ਬੀਜ ਬੀਜਣਾ ਹੈ। ਉਹ ਬੰਦੇ ਨੂੰ ਆਪ ਤੇ ਉਹਦਾ ਫਲ ਖਾਣਾ ਹੀ ਪੈਂਦਾ। ਕਈ ਵਾਰੀ ਬੱਚੇ ਵੀ ਵਿਚਾਰੇ ਭੁਗਤਦੇ ਆ ਨਾਲ ਹੀ। ਸਤਿਗੁਰੂ ਜੀ ਫਰਮਾਉਂਦੇ ਐ, ਆਪੇ ਬੀਜ ਆਪੇ ਹੀ ਖਾਹੋ, ਜੋ ਕੁਝ ਬੀਜੇਗਾ ਤੈਨੂੰ ਖਾਣਾ ਪੈਣਾ ਹੈ, ਤੈਨੂੰ ਵੱਢਣਾ ਪੈਣਾ ਹੈ, ਖਹਿੜਾ ਨਹੀਂ ਛੁੱਟਣਾ। ਜੋ ਤੂੰ ਬੀਜੇਗਾ ਉਹ ਤੈਨੂੰ ਹੀ ਵੱਢਣਾ ਪੈਣਾ ਹੈ। ਇਸ ਕਰਕੇ ਇਹ ਤੈਨੂੰ ਧਿਆਨ ਦੇਣਾ ਚਾਹੀਦਾ ਹੈ। ਨਾਨਕ ਹੁਕਮੀ ਆਵੋ ਜਾਹੋ, ਹੈ ਨਾਨਕ ਪਰਮਾਤਮਾ ਦੇ ਹੁਕਮ ਤੋਂ ਬਾਹਰ ਨਹੀਂ ਹੋਇਆ ਜਾ ਸਕਦਾ। ਹੁਕਮ ਦੇ ਵਿੱਚ ਹੀ ਰਹਿਣਾ ਪੈਂਦਾ। ਹੁਕਮ ਦੇ ਵਿੱਚ ਹੀ ਜਨਮ ਮਰਨ ਦਾ ਇਹ ਚੱਕਰ ਚੱਲਦਾ ਹੈ। ਜਨਮ ਮਰਨ ਦਾ ਗੇੜ ਇਹ ਹੁਕਮ ਦੇ ਵਿੱਚ ਹੀ ਹੈ। ਹੁਣ ਇਹਨਾਂ ਪੰਕਤੀਆਂ ਵਿੱਚ ਨਾ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਿਹੜੀ ਆ 20ਵੀਂ ਪੌੜੀ ਹੈ, ਇਹਦੇ ਵਿੱਚ ਪਾਪਾਂ ਦਾ, ਪੁੰਨਾਂ ਦਾ, ਕਰਮਾਂ ਦਾ ਜ਼ਿਕਰ ਕੀਤਾ। ਜੋ ਅਸੀਂ ਕਰਦੇ ਹਾਂ ਕਿਵੇਂ ਉਹ ਇੱਕ ਬੀਜ ਬਣਦਾ ਹੈ, ਕਿਵੇਂ ਸੰਸਕਾਰ ਬਣ ਜਾਂਦਾ, ਕਿਵੇਂ ਫਿਰ ਉਹ ਸਾਨੂੰ ਬੀਜਿਆ ਆਪ ਹੀ ਵੱਢਣਾ ਪੈਂਦਾ ਅਤੇ ਜਨਮਾਂ ਜਨਮਾਂ ਤੱਕ ਉਹ ਨਾਲ ਚੱਲਦਾ ਰਹਿੰਦਾ ਹੈ। ਸੋ 20ਵੀਂ ਪੌੜੀ ਤੱਕ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੀ ਵਿਆਖਿਆ ਤੁਸੀਂ ਸਰਵਣ ਕੀਤੀ ਹੈ। ਪਿੱਛੇ ਹੋਰ ਵੀ ਆਪਾਂ 2 ਵੀਡੀਓ ਉਹ ਚੈਨਲ ਦੇ ਉੱਤੇ ਹੀ ਨੇ, ਉਹ ਵੀ ਤੁਸੀਂ ਜਾ ਕੇ ਸਰਵਣ ਕਰ ਸਕਦੇ ਹੋ। ਜਿਹੜੀਆਂ ਬਾਕੀ ਪੌੜੀਆਂ ਨੇ 16 ਪੌੜੀਆਂ ਜਪਜੀ ਸਾਹਿਬ ਦੀਆਂ। ਵੇਖੋ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਅਗਾਧ ਬੋਧ ਹੈ, ਬੇਅੰਤ ਹੈ, ਇਹਦਾ ਅੰਤ ਨਹੀਂ ਪਾਇਆ ਜਾ ਸਕਦਾ। ਇਹ ਕੋਈ ਦਾਅਵਾ ਨਹੀਂ ਵੀ ਅਸੀਂ ਜੋ ਅਰਥ ਕਰ ਰਹੇ ਹਾਂ, ਵਿਆਖਿਆ ਕਰ ਰਹੇ ਹਾਂ, ਬਈ ਇਹ ਕੋਈ ਬਹੁਤ ਵਿਸ਼ੇਸ਼ ਨੇ ਜਾਂ ਅਸੀਂ ਕੋਈ ਬਹੁਤ ਵੱਡੀ ਖੋਜ ਕਰ ਲਈ ਹੈ। ਨਹੀਂ ਪਿਆਰਿਓ, ਗੁਰਬਾਣੀ ਦੇ ਅੱਜ ਤੱਕ ਨੇਕਾਂ ਤਰ੍ਹਾਂ ਦੇ ਟੀਕੇ ਹੋ ਚੁੱਕੇ ਹੈ। ਜਪਜੀ ਸਾਹਿਬ ਦੀ ਪਤਾ ਨਹੀਂ ਕਿੰਨੇ ਕਿੰਨੇ ਵੱਡੇ ਵਿਦਵਾਨਾਂ ਨੇ ਵਿਆਖਿਆ ਹੁਣ ਤੱਕ ਕੀਤੀ ਹੈ, ਅਰਥ ਕੀਤੇ ਹੈ। ਗੁਰਬਾਣੀ ਦਾ ਕੋਈ ਅੰਤ ਨਹੀਂ। ਜਿਵੇਂ ਜਿਵੇਂ ਦੀ ਕਿਸੇ ਦੀ ਮੱਤ ਹੁੰਦੀ ਹੈ, ਬੁੱਧ ਹੁੰਦੀ ਹੈ, ਉਸ ਤਰੀਕੇ ਨਾਲ ਹੀ ਉਹਦੀ ਵਿਚਾਰ ਕਰਦਾ ਹੈ। ਸੋ ਸਾਡੇ ਵੱਲੋਂ ਵੀ ਇੱਕ ਨਿਮਾਣੀ ਜੀ ਕੋਸ਼ਿਸ਼ ਹੈ। ਗੁਰਬਾਣੀ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਬਸ ਅਸੀਂ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਕੇ ਜਿੰਨੀ ਕੁ ਮਹਾਰਾਜ ਨੇ ਸਾਨੂੰ ਮੱਤ ਦਿੱਤੀ ਹੈ, ਬੁੱਧ ਦਿੱਤੀ ਹੈ, ਉਨੀ ਕੀ ਵਿਚਾਰ ਹੀ ਅਸੀਂ ਤੁਹਾਡੇ ਸੰਗਤ ਦੇ ਸਾਹਮਣੇ ਜਿਹੜੀ ਆ ਉਹ ਅਰਜ਼ ਕਰ ਸਕਦੇ ਹਾਂ। ਔਰ ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਕਰਵਾਉਂਦੇ ਹੈ ਔਰ ਵਿਆਖਿਆ ਕਰਦੇ ਹਾਂ, ਬਹੁਤ ਸਾਰੀਆਂ ਭੁੱਲਾਂ ਗਲਤੀਆਂ ਵੀ ਜਿਹੜੀਆਂ ਨੇ ਉਹ ਹੋ ਜਾਂਦੀਆਂ ਨੇ। ਸੋ ਆਪ ਸੰਗਤ ਬਖਸ਼ਣਯੋਗ ਹੋ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣ ਹਾਰ ਹਨ, ਕਿਉਂਕਿ ਅਸੀਂ ਤੇ ਬਹੁਤ ਨਿਮਾਣੇ ਔਰ ਇੱਕ ਆਮ ਜਿਹੇ ਜੀਵ ਹਾਂ, ਪਰ ਸਤਿਗੁਰੂ ਜੀ ਸਮਰੱਥ ਹਨ, ਆਪ ਹੀ ਬਖਸ਼ਿਸ਼ ਕਰਦੇ ਹਨ। ਸੋ ਜੇ ਇਹ ਵਿਚਾਰ ਤੁਹਾਨੂੰ ਚੰਗੀ ਲੱਗੀ ਤਾਂ ਆਪਣੇ ਮਿੱਤਰਾਂ ਸੱਜਣਾਂ ਨਾਲ, ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਨਾਲ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਗੁਰਬਾਣੀ ਦੀ ਵਿਚਾਰ ਨੂੰ ਸ਼ੇਅਰ ਕਰਨਾ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸੇਵਾ ਹੈ, ਤਾਂ ਕਿ ਗੁਰਬਾਣੀ ਦਾ ਪ੍ਰਚਾਰ ਵੱਧ ਤੋਂ ਵੱਧ ਹੋ ਸਕੇ। ਜਿਹੜੀ ਗੁਰਬਾਣੀ ਅਸੀਂ ਰੋਜ਼ ਪੜ੍ਹਦੇ ਹਾਂ, ਜਪਜੀ ਸਾਹਿਬ ਦੀ ਬਾਣੀ, ਉਹਦੀ ਵਿਚਾਰ ਦਾ, ਉਹਦੀ ਵਿਆਖਿਆ ਦਾ ਵੀ ਸਾਨੂੰ ਪਤਾ ਹੋਣਾ ਚਾਹੀਦਾ ਹੈ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਵਿੱਚ ਸਾਂਝ ਪਾਓ ਜੀ, ਬੁਲਾਓ ਜੀ, ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।